हाँ जी पल्ला साहब शुरू करिए आप। जी सर। हाँ जी। सो गुरु रूप प्यारी साध संगत जी, वाहिगुरु जी का खालसा, वाहिगुरु जी की फतेह। इस वेले पूरा विश्व है जिहड़ा वह साहिब श्री गुरु तेग बहादुर जी के 400 साल प्रकाश पुरब नूं समर्पित अपनी श्रद्धा जिहड़ी आ पेट कर रहा किसी ना किसी रूप दे विच, वख-वख समागमां राही हो रही आ। पंजाब सरकार वालों भी पहला 29, 30 ते 1 मई नूं वड़े वड्डे पद्धर दे प्रोग्राम जिहड़े ओह लीके गए सी, लेकिन इस वेले जिहड़ी स्थिति चल रही है कोविड की उहनूं ध्यान विच रखते हुए पंजाब सरकार ने भी यह फैसला किया कि उन्हां समागमां नूं अगे जा के कर लिया जाएगा, लेकिन यह जिहड़े समागम लीके आ इन्हां नूं जां तां वर्चुअल रूप दे विच कर लिया जावे ते जां फिर अगे पा दिता जावे। इसे संदर्भ दे विच जगत गुरु नानक देव पंजाब स्टेट ओपन यूनिवर्सिटी दे वाइस चांसलर प्रोफेसर करमजीत सिंह होरां ते उन्हां दी पूरी टीम ने यह फैसला लिया कि यूनिवर्सिटी वालों एक ऑनलाइन प्रोग्राम है जिहड़ा वह जरूर किया जाए, क्योंकि यह यूनिवर्सिटी जिहड़ी आ इह साडे पंजाब दे जां देश दे नौजवानां नूं किरत दे नाल जोड़न दे उस उपराले दा एक हिस्सा है जिहड़ा गुरु साहब ने भी संदेश सानूं दित्ता। इस करके इस तों पहलां वी कोई समागम है जिहड़े वह जगत गुरु नानक देव पंजाब स्टेट ओपन यूनिवर्सिटी वालों प्रोफेसर करमजीत सिंह होरां दी अगवाई दे विच कीते गए। यह उपराला भी बहुत खूबसूरत है कि असी किसी ना किसी तरीके साहिब श्री गुरु तेग बहादुर जी नूं अज दे दिन याद करिए, उन्हां दी बाणी, उन्हां दे जीवन, उन्हां दी कुरबानी, उन्हां दी फलासफी नूं असी किसी ना किसी तरीके अपने जीवन दे विच ग्रहण करिए। सो तुसीं सारे इस वैबीनार दे नाल जुड़े हां, मैं तुहानूं यूनिवर्सिटी वल्लों हार्दिक जी आया आखदा। अज दा इह वैबीनार जिथे साहिब श्री गुरु तेग बहादुर जी दे जीवन ते फलसफे उत्ते चानना पाएगा, उत्थे मैं समझदा कि मौजूदा स्थिति दे उपर भी बहुत ही कम दीआं गल्लां होणगीआं, क्योंकि इस समागम दे विच जां इस वैबीनार दे विच मुख मेहमान दे रूप दे विच डॉक्टर बलकार सिंह किसी जाण पहचान दे मुथाज नहीं, बहुत ही उगे चिंतक, सिख विद्वान, वर्ल्ड पंजाबी सेंटर दे डायरैक्टर, और उन्हां दा एक तजर्बा कि उन्होंने धार्मिक सिक्ख्या दे विच बहुत सारे अहुदिआं ते सेवा निभाई आ, बहुत सारे खोज कार्ज उन्होंने किए आ। इस तरह ही अज का कुंजीवत भाषण है जिहड़ा वह साढ़े उगे चिंतक लेखक अमरजीत गरेवाल जी, सरदार अमरजीत सिंह गरेवाल वह मुख भाषण देंगे, और इस तरह ही पंजाबी यूनिवर्सिटी पटियाला तो डॉक्टर सरबजिंदर सिंह प्रोफेसर ने उस चेयर दे जिहड़ी गुरु ग्रंथ साहब जी के उपर विद्या खोज दे कार्ज कर रही है। डॉक्टर अश्विनी पल्ला बेशक पेशे वजो कॉमर्स दे प्रोफेसर ने, लेकिन साहित दे नाल चिंतन दे नाल जुड़ी हुई लिटरेरी शख्सियत ने। पिछले इस लॉकडाउन पीरियड दे दौरान उन्होंने वख-वख समागम किए, वह भी अज इस समागम दे विच मुख बुलारे दे तौर ते तुहाडे नाल विचार सांझे करनगे। और मैनू इस गल की खुशी है कि इस वैबीनार दे विच जगत गुरु नानक देव पंजाब स्टेट ओपन यूनिवर्सिटी दे रजिस्ट्रार डॉक्टर धर्म सिंह संधु, डीन अकैडमिक डॉक्टर अनीता गिल और यूनिवर्सिटी के होर अधिकारी ते कर्मचारी परिवारक मैंबर जुड़े आ। पंजाब यूनिवर्सिटी, पंजाबी यूनिवर्सिटी ते गुरु नानक देव यूनिवर्सिटी के बहुत सारे कॉलेजों के प्रोफेसर साहबान, प्रिंसीपल साहबान इस वैबीनार दे विच जुड़े आ, और मैनू ज़्यादा खुशी इस करके आ कि साडे बहुत सारे विद्यार्थी आ जिहड़े वह भी उन्हों का भी कल फोन आया कि असी इस वैबीनार नूं अटेंड करना, तो मैं उन्होंने लिंक भेजे। सो दोस्तों असी ये महसूस करते हैं जां साडी पीढ़ी कि असी सुभागे हाँ कि सानू साहिब श्री गुरु तेग बहादुर जी का 400 साल प्रकाश पुरब मनाउण का मौका मिलिया, साडे समयां दे विच आया। जदों असी सुणदे हां कि
ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 300 ਸਾਲਾ ਪ੍ਰਕਾਸ਼ ਪੁਰਬ ਸੀ ਤਾਂ ਇਸ ਤਰ੍ਹਾਂ ਮਨਾਇਆ ਗਿਆ ਸੀ, ਜਾਂ ਇਸ ਗੁਰੂ ਸਾਹਿਬਾਨ ਦਾ ਆਹ ਜਿਹੜਾ ਦਿਵਸ ਸੀਗਾ ਇਸ ਤਰ੍ਹਾਂ ਮਨਾਇਆ ਗਿਆ ਸੀ, ਤਾਂ ਅਸੀਂ ਅਚੰਭਤ ਹੋ ਕੇ ਸੋਚਦੇ ਹਾਂ ਕਿ ਉਦੋਂ ਅਸੀਂ ਉਹ ਅਲੌਕਿਕ ਨਜ਼ਾਰੇ ਨਹੀਂ ਦੇਖ ਸਕੇ। ਇਸ ਵੇਲੇ ਕੋਵਿਡ ਦੀ ਮਾਰ ਕਰਕੇ ਉਸ ਤਰ੍ਹਾਂ ਦੇ ਅਲੌਕਿਕ ਨਜ਼ਾਰੇ ਅਸੀਂ ਨਹੀਂ ਬਣਾ ਸਕੇ, ਲੇਕਿਨ ਸਾਡੇ ਮਨ ਦੇ ਵਿੱਚ ਉਹ ਅਲੌਕਿਕਤਾ ਜਿਹੜੀ ਹੈਗੀ ਆ ਉਸੇ ਤਰ੍ਹਾਂ ਕਾਇਮ ਹੈ। ਜਿਵੇਂ ਪ੍ਰੋਫੈਸਰ ਕਰਮਜੀਤ ਸਿੰਘ ਕਹਿੰਦੇ ਹੁੰਦੇ, ਉਹਨਾਂ ਦਾ ਸੰਦੇਸ਼ ਮੈਂ ਸਵੇਰੇ ਪੜ੍ਹਿਆ ਕਿ ਉਹਨਾਂ ਨੇ ਸਾਰਿਆਂ ਨੂੰ ਪਾਇਆ ਅੱਜ ਗੁਰੂ ਤੇਗ ਬਹਾਦਰ ਜੀ ਦੇ ਇਸ ਜਨਮ ਦਿਨ ਤੇ, ਕਿਉਂਕਿ ਪ੍ਰੋਫੈਸਰ ਕਰਮਜੀਤ ਸਿੰਘ ਜਿਹੜੇ ਉਹ ਪੇਸ਼ੇ ਵਜੋਂ ਜਾਂ ਸਬਜੈਕਟ ਵਜੋਂ ਉਹ ਕਮਰਸ ਦੇ ਬਿਜ਼ਨਸ ਮੈਨੇਜਮੈਂਟ ਦੇ ਪ੍ਰੋਫੈਸਰ ਨੇ, ਪਰ ਉਹਨਾਂ ਦੀ ਜਿਹੜੀ ਖਾਸੀਅਤ ਇਹ ਹੈ ਕਿ ਉਹਨਾਂ ਦੀ ਜਿਹੜੀ ਤਬੀਅਤ ਹੈ, ਉਹਨਾਂ ਦੀ ਜਿਹੜੀ ਸਮੁੱਚੀ ਜਿਹੜੀ ਉਹਨਾਂ ਦੀ ਪ੍ਰਵਿਰਤੀ ਆ ਉਹ ਧਾਰਮਿਕ ਤੌਰ ਤੇ ਉਸ ਪਾਸੇ ਨੂੰ ਬਹੁਤ ਜੁੜੀ ਆ। ਸੋ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਮਿਲਿਆ, ਔਰ ਇਸ ਵੇਲੇ ਵੀ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਮੌਕਾ ਮੈਨੂੰ ਉਹ ਦਿੰਦੇ ਆ, ਮੈਨੂੰ ਚੰਗਾ ਲੱਗਦਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਤੇ ਇਹ ਗੁਰੂ ਸਾਹਿਬ ਦੇ ਜਨਮ ਦਿਨ ਨੂੰ ਜਦੋਂ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ, ਤੁਹਾਨੂੰ ਸਾਰਿਆਂ ਨੂੰ ਇਸ ਦਿਵਸ ਦੀਆਂ ਢੇਰ ਸਾਰੀਆਂ ਮੁਬਾਰਕਾਂ ਦਿੰਦਾ। ਜਦੋਂ ਅਸੀਂ ਇਸ ਤਰ੍ਹਾਂ ਦੇ ਗੁਰੂਆਂ ਦੀਆਂ, ਇਸ ਤਰ੍ਹਾਂ ਦੇ ਸ਼ਖਸੀਅਤਾਂ ਦੀਆਂ ਦਿਵਸ ਮਨਾਉਂਦੇ ਹਾਂ, ਤਾਂ ਅਸੀਂ ਇੱਕ ਦੂਜੇ ਨੂੰ ਮੁਬਾਰਕਾਂ ਇਸ ਕਰਕੇ ਦਿੰਦੇ ਹਾਂ ਕਿ ਅਸੀਂ ਉਹਨਾਂ ਦੇ ਕਹੇ ਸ਼ਬਦਾਂ ਨੂੰ ਅਪਣਾਈਏ, ਉਹਨਾਂ ਵੱਲੋਂ ਦਿੱਤੇ ਗਏ ਰਾਹਾਂ ਦੇ ਉੱਪਰ ਚੱਲਣ ਦੀ ਕੋਸ਼ਿਸ਼ ਕਰੀਏ, ਉਹਨਾਂ ਨੇ ਕਿਸ ਤਰ੍ਹਾਂ ਕੁਰਬਾਨੀ ਕੀਤੀ ਉਹਨੂੰ ਥੋੜ੍ਹਾ ਜਿਹਾ ਵਿਚਾਰੀਏ। ਅੱਜ ਦਾ ਵੈਬੀਨਾਰ ਕਰਵਾਉਣ ਦਾ ਮਕਸਦ ਵੀ ਇਹੀ ਆ। ਸੋ ਇਸ ਵੇਲੇ ਸਾਡੇ ਨਾਲ ਸਾਰੇ ਮਹਿਮਾਨ ਆ ਜਿਹੜੇ ਉਹ ਜੁੜ ਚੁੱਕੇ ਆ। ਡਾਕਟਰ ਅਸ਼ਵਨੀ ਭੱਲਾ ਜੀ ਇਸ ਨੂੰ ਟੈਕਨੀਕਲੀ ਕੰਟਰੋਲ ਵੀ ਕਰ ਰਹੇ ਆ, ਡਾਕਟਰ ਧਰਮ ਸਿੰਘ ਸੰਧੂ ਔਰ ਮੈਡਮ ਨੀਤਾ ਗਿੱਲ, ਯੂਨੀਵਰਸਿਟੀ ਦਾ ਸਾਰਾ ਪਰਿਵਾਰ, ਔਰ ਕਿਉਂਕਿ ਇਹ ਜਿਹੜਾ ਸਾਰਾ ਪ੍ਰੋਗਰਾਮ ਹੈ ਇਹ ਪ੍ਰੋਫੈਸਰ ਕਰਮਜੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਹੋ ਰਿਹਾ, ਮੈਂ ਬੇਨਤੀ ਕਰਾਂਗਾ ਮਾਨਯੋਗ ਵਾਈਸ ਚਾਂਸਲਰ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਦੇ ਪ੍ਰੋਫੈਸਰ ਕਰਮਜੀਤ ਸਿੰਘ ਹੋਰਾਂ ਨੂੰ ਕਿ ਉਹ ਇਸ ਮੌਕੇ ਇਸ ਵੈਬੀਨਾਰ ਬਾਰੇ ਵੀ ਗੱਲ ਕਰਨ, ਤੁਹਾਡਾ ਸਵਾਗਤ ਵੀ ਕਰਨ ਔਰ ਆਪਣੇ ਵੱਲੋਂ ਵੀ ਕੁਛ ਸ਼ਬਦ ਆ ਜਿਹੜੇ ਉਹ ਸਾਂਝੇ ਕਰਨ। ਪ੍ਰੋਫੈਸਰ ਕਰਮਜੀਤ ਧੰਨਵਾਦ ਪ੍ਰੋਫੈਸਰ ਨਿਰਮਲ ਜੋੜਾ ਜੀ। ਅੱਜ ਸਮੁੱਚਾ ਵਿਸ਼ਵ ਨੌਵੇਂ ਪਾਤਸ਼ਾਹ ਹਿੰਦ ਦੀ ਚਾਦਰ ਦੀਨ ਰਕਸ਼ਕ ਸੰਕਟ ਹਰਨਨ ਮਹਾਨ ਸੂਰਬੀਰ ਤੇਗ ਦੇ ਧਨੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 400 ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਪੂਰਾ ਸਮੁੱਚਾ ਵਿਸ਼ਵ ਉਸ ਮਹਾਨ ਸ਼ਖਸੀਅਤ ਦੀ ਨੂੰ ਯਾਦ ਕਰ ਰਿਹਾ ਹੈ, ਔਰ ਜਿਵੇਂ ਕਿ ਨਿਰਮਲ ਜੋੜਾ ਜੀ ਨੇ ਕਿਹਾ ਹੈ ਕਿ ਇਹ ਮੌਕੇ, ਇਹ ਪੁਰਬ ਮਨਾਉਣੇ ਤਦ ਹੀ ਸਾਰਥਕ ਹਨ ਜਦੋਂ ਅਸੀਂ ਉਹਨਾਂ ਕੋਲੋਂ ਕੁਝ ਸਿੱਖ ਕੇ ਆਪਣੀ ਜ਼ਿੰਦਗੀ ਵਿੱਚ ਸੇਧ ਲੈ ਸਕੀਏ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ, ਇਸ ਮੌਕੇ ਤੇ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਪਟਿਆਲਾ ਵੱਲੋਂ ਇਹ ਵੈਬੀਨਾਰ ਕਰਵਾਇਆ ਗਿਆ ਹੈ। ਜਿਵੇਂ ਪੂਰੀ ਕਾਇਨਾਤ ਵਿੱਚ, ਪੂਰੇ ਵਿਸ਼ਵ ਵਿੱਚ ਉਸਨੂੰ ਯਾਦ ਕੀਤਾ ਜਾ ਰਿਹਾ ਹੈ, ਇਸ ਤਰੀਕੇ ਨਾਲ ਅੱਜ ਵੀ ਸਾਡੇ 'ਤੇ ਕਿਰਪਾ ਹੋਈ ਹੈ। ਔਰ ਮੈਂ ਮਹਿਸੂਸ ਕਰਦਾ ਹਾਂ ਕਿ ਸਾਡਾ ਜਗਤ ਗੁਰੂ ਨਾਨਕ ਦੇਵ ਪੰਜਾਬ ਯੂਨੀਵਰਸਿਟੀ ਦਾ ਪਰਿਵਾਰ ਵੱਡੇ ਭਾਗਾਂ ਵਾਲਾ ਹੈ ਕਿ ਸਾਨੂੰ ਇਸ ਪੁਰਬ ਨੂੰ ਮਨਾਉਣ ਦਾ ਮੌਕਾ ਮਿਲਿਆ ਹੈ। ਉਹ ਸੱਚੇ ਪਾਤਸ਼ਾਹ ਨੇ ਆਪ ਮੌਕਾ ਦਿੱਤਾ ਹੈ, ਸਾਨੂੰ ਬਖਸ਼ਿਆ ਹੈ। ਮੈਂ ਧੰਨਵਾਦੀ ਹਾਂ ਉਹਨਾਂ ਸਾਰੇ ਸੱਜਣਾਂ ਦਾ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਦੇ ਇਸ ਵੈਬੀਨਾਰ ਵਿੱਚ ਸ਼ਿਰਕਤ ਕੀਤੀ ਹੈ। ਮੈਂ ਦੇਖ ਰਿਹਾ ਹਾਂ ਕਿ ਉੱਘੀਆਂ ਧਾਰਮਿਕ ਸ਼ਖਸੀਅਤਾਂ, ਮਾਣਯੋਗ ਵਾਈਸ ਚਾਂਸਲਰ ਸਾਹਿਬਾਨ, ਅਧਿਆਪਕ ਸਾਹਿਬਾਨ, ਪਿਆਰੇ ਵਿਦਿਆਰਥੀ, ਸਾਡੇ ਕਰਮਚਾਰੀ ਦੇ ਪ੍ਰੋਫੈਸਰ ਰਜਿਸਟਰ ਧਰਮ ਸਿੰਘ ਜੀ, ਸੰਧੂ ਸਾਹਿਬ, ਨੀਤਾ ਗਿੱਲ ਮੈਡਮ, ਸਾਰੇ ਇਹਦੇ ਵਿੱਚ ਕੋਸ਼ਿਸ਼ ਕਰ ਰਹੇ ਹਨ ਕਿ ਅਸੀਂ ਅੱਜ ਦੇ ਵਿਦਵਾਨਾਂ ਕੋਲੋਂ ਗੁਰੂ ਤੇਗ ਬਹਾਦਰ ਸਿੱਖਿਆ ਬਾਰੇ ਕੁਛ ਸਿੱਖ ਸਕੀਏ। ਮੈਨੂੰ ਅੱਜ ਇਹ ਗੱਲ ਬੜੀ ਮਾਣ ਦੀ ਗੱਲ ਹੈ ਕਿ ਇਸ ਸੈਮੀਨਾਰ ਦੀ ਸ਼ੁਰੂਆਤ ਨਿਰਮਲ ਜੋੜਾ ਜੀ ਨੇ ਕੀਤੀ। ਨਿਰਮਲ ਜੋੜਾ ਜੀ ਮੇਰੇ ਛੋਟੇ ਭਰਾ ਵੀ ਹਨ। ਅੱਜ ਉਹਨਾਂ ਦੀ ਤਬੀਅਤ ਕੁਛ ਨਾ ਸਾਥ ਸੀ, ਲੇਕਿਨ ਉਹਨਾਂ ਨੇ ਮੈਨੂੰ ਕਿਹਾ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਕੋਈ ਗੱਲ ਨਹੀਂ ਆਪਾਂ ਸਾਰ ਲੈਂਦੇ ਹਾਂ, ਲੇਕਿਨ ਉਹ ਕਹਿੰਦੇ ਨਹੀਂ ਮੈਂ
ਜ਼ਰੂਰ ਗੁਰੂ ਤੇਗ ਬਹਾਦਰ ਜੀ ਦੇ ਸਮਾਗਮ ਦੇ ਵਿੱਚ ਮੈਂ ਜ਼ਰੂਰ ਥੋੜ੍ਹੇ ਟਾਈਮ ਬਾਅਦ ਸ਼ਾਮਲ ਹੋਊਂਗਾ। ਮੈਨੂੰ ਬੜੀ ਖੁਸ਼ੀ ਹੈ ਕਿ ਵੈਸ਼ਨ ਸਾਹਿਬ, ਡਿਸਟਰਬੈਂਸ ਆ ਰਹੀ ਹੈ ਤੁਹਾਡੇ ਸਪੀਚ ਕੁਛ, ਇਹ ਦੇਖ ਲਓ ਵੀ ਮੇਰੇ ਮੇਰੇ ਕੰਪਿਊਟਰ 'ਚ ਹੈ ਕਿ ਸਿਗਨਲ ਆ ਸਰ ਰਹੀ ਇਹ ਤੁਹਾਡੇ ਐਂਡ ਤੇ ਹੈ, ਆਵਾਜ਼ ਬਿਲਕੁਲ ਕਲੀਅਰ ਹੈ। ਹਾਂਜੀ ਡਾਕਟਰ ਜੋ ਸਾਹਿਬ, ਸਾਰੇ ਪਾਸੇ ਕਲੀਅਰ ਆ ਰਹੀ ਆਵਾਜ਼, ਤੁਸੀਂ ਥੋੜਾ ਜਿਹਾ ਡਾਕਟਰ ਸਾਹਿਬ ਇਹ ਕਰ ਲਓ ਕੰਪਿਊਟਰ ਨੂੰ ਥੋੜਾ ਜਿਹਾ ਇਹਦਾ ਸਿਸਟਮ। ਆਪ ਹਾਂਜੀ ਹਾਂਜੀ ਵੀਰ ਸਾਹਿਬ, ਹਾਂਜੀ ਹਾਂਜੀ ਅੱਜ ਬਹੁਤ ਹੀ ਉੱਗੇ ਮੈਂ ਸਮਝਦਾ ਹਾਂ ਦਾਨਿਸ਼ਵਾਨ ਜਿਹੜੇ ਅੱਜ ਸਾਡੇ ਮੁੱਖ ਮਹਿਮਾਨ, ਕੁੰਜੀਵਤ ਭਾਸ਼ਣ ਦੇਣ ਵਾਲੇ ਜਿਹੜੇ ਗੈਸਟ ਓਨਰ ਹੈ, ਉਹਨਾਂ ਦੀ ਬਹੁਤ ਤਜਰਬਾ ਹੈ। ਉਹਨਾਂ ਨੇ ਗੁਰੂ ਦੀ ਬਾਣੀ ਬਾਰੇ ਪੂਰਾ ਜੀਵਨ ਲਗਾਇਆ। ਅੱਜ ਦੇ ਮੁੱਖ ਮਹਿਮਾਨ, ਇਸ ਤੋਂ ਪਹਿਲਾਂ ਕਿ ਮੈਂ ਮੁੱਖ ਮਹਿਮਾਨ ਔਰ ਜਿਹੜੇ ਗੈਸਟ ਓਨਰ ਹੈ ਉਹਨਾਂ ਦੇ ਬਾਰੇ ਗੱਲ ਕਰਾਂ, ਮੈਂ ਇੱਥੇ ਗੱਲ ਦੱਸਣੀ ਚਾਹੁੰਦਾ ਹਾਂ ਕਿ ਅੱਜ ਪੰਜਾਬ ਸਰਕਾਰ ਨੇ, ਕਿਉਂਕਿ ਕੋਰੋਨਾ ਦਾ ਮੌਸਮ ਹੈ, ਸਾਰੇ ਆਪਾਂ ਘਰੋਂ ਘਰੀ ਬੈਠੇ ਹਾਂ ਔਰ ਬੜਾ ਮੁਸ਼ਕਿਲ ਹੈ, ਕਿਉਂਕਿ ਚਾਹਤ ਤਾਂ ਸਰਕਾਰ ਦੀ ਵੀ ਸੀ, ਚਾਹਤ ਸਾਰੇ ਸਾਰਿਆਂ ਦੀ ਹੈ ਕਿ ਅਸੀਂ ਫਿਜ਼ੀਕਲ ਤੌਰ ਦੇ ਉੱਤੇ ਇਹਨਾਂ ਸਮਾਗਮ ਨੂੰ ਮਨਾ ਸਕੀਏ। ਲੇਕਿਨ ਕੋਰੋਨਾ ਕਰਕੇ, ਮਹਾਮਾਰੀ ਕਰਕੇ ਅਸੀਂ ਵਰਚੁਅਲੀ ਕਰ ਰਹੇ ਹਾਂ, ਸਾਡੀ ਯੂਨੀਵਰਸਿਟੀ ਵੀ ਇਸ ਕਰਕੇ ਵਰਚੁਅਲੀ ਕਰ ਰਹੀ ਹੈ। ਅਤੇ ਅੱਜ ਮੁੱਖ ਮੰਤਰੀ ਸਾਹਿਬ ਸਰ ਕੈਪਟਨ ਅਮਰਿੰਦਰ ਸਿੰਘ ਜੀ ਨੇ ਅਪੀਲ ਵੀ ਕੀਤੀ ਹੈ ਕਿ 11:45 ਦੇ ਆਪਣੇ ਸਾਰੇ ਅਸੀਂ ਇਸ ਗੁਰੂ ਤੇਗ ਬਹਾਦਰ ਜੀ ਦੇ ਨਾਮ ਨਾਲ ਜੁੜੀਏ, ਗੁਰੂ ਤੇਗ ਬਹਾਦਰ ਜੀ ਸ਼ਖਸੀਅਤ ਬਾਰੇ ਗੱਲਬਾਤ ਕਰੀਏ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਵਿੱਚੋਂ ਕੁਝ ਸੇਧ ਲੈ ਸਕੀਏ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਨੂੰ ਆਪਣੇ ਮਨਾਂ ਵਿੱਚ ਅਮਲੀ ਜਾਮਾ ਪਹਿਨਾ ਸਕੀਏ। ਤੇ ਮੈਂ ਸਮਝਦਾ ਹਾਂ ਕਿ ਸਾਡਾ ਸੈਮੀਨਾਰ ਵੀ ਹੋ ਰਿਹਾ ਹੈ ਔਰ ਇਹੀ ਟਾਈਮ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਾਰੇ ਨੂੰ ਉਹਨਾਂ ਵੱਲੋਂ ਵੀ ਪੰਜਾਬ ਸਰਕਾਰ, ਮੈਂ ਪੰਜਾਬ ਸਰਕਾਰ ਵੱਲੋਂ ਵੀ ਔਰ ਇਹ ਸਾਰੇ ਜਿਹੜੇ ਪਾਰਟੀਸਪੈਂਟਸ ਹੈ ਜਿੰਨੇ ਵੀ ਇਸ ਸੈਮੀਨਾਰ ਵਿੱਚ ਸ਼ਿਰਕਤ ਹੋ ਰਹੇ ਹਨ, ਮੈਂ ਉਹਨਾਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਆ ਕੇ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਉਹ ਕੁਝ ਸਿੱਖ ਜਾਣਗੇ। ਅੱਜ ਦੇ ਮੁੱਖ ਮਹਿਮਾਨ ਸਰਦਾਰ ਬਲਕਾਰ ਸਿੰਘ ਜੀ ਹਨ। ਸਰਦਾਰ ਬਲਕਾਰ ਸਿੰਘ ਜੀ, ਪ੍ਰੋਫੈਸਰ ਬਲਕਾਰ ਸਿੰਘ ਜੀ, ਇਹ ਕਿਸੇ ਵੀ ਇਹਨਾਂ ਦੇ ਬਾਰੇ ਹਰ ਪੰਜਾਬੀ ਇਹਨਾਂ ਨੂੰ ਜਾਣਦਾ ਹੈ। ਅੱਜ ਇਹਨਾਂ ਦੀ ਉਮਰ 80 ਵਰੇ ਤੋਂ ਜ਼ਿਆਦਾ ਹੈ ਔਰ ਜਿਸ ਤਰੀਕੇ ਨਾਲ ਅਕੈਡਮਿਕਲੀ ਉਹ ਐਕਟਿਵ ਹਨ, ਔਰ ਮੈਂ ਸਮਝਦਾ ਹਾਂ ਕਿ ਸ਼ਾਇਦ 1970 ਦੇ ਵਿੱਚ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੁਆਇਨ ਕੀਤੀ ਸੀ ਤੇ ਪਿਛਲੇ 50 ਵਰਿਆਂ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਸੇਵਾ ਨਿਭਾ ਰਹੇ ਹਨ। ਜਿਨ੍ਹਾਂ ਦਾ ਜਿਹੜਾ ਡਿਪਾਰਟਮੈਂਟ ਹੈ ਗੁਰੂ ਗ੍ਰੰਥ ਸਾਹਿਬ ਸਟੱਡੀਜ਼ ਹੈ, ਉਹਨਾਂ ਨੇ ਉੱਥੇ ਮੁਖੀ ਵਜੋਂ ਕੰਮ ਕੀਤਾ। ਅੱਜ ਕੱਲ੍ਹ ਜੀਐਸ ਟੋਰਾ ਐਡਵਾਂਸ ਇੰਸਟੀਚਿਊਟ ਆਫ ਸਿੱਖ ਸਟੱਡੀਜ਼ ਦੇ ਡਾਇਰੈਕਟਰ ਵਜੋਂ ਸੇਵਾ ਨਿਭਾ ਰਹੇ ਹਨ। ਗੁਰੂ ਜੀ ਦੀ ਬਹੁਤ ਮਿਹਰ ਹੈ ਕਿ ਉਹ ਜਿਹੜੀ ਵੀ ਗੱਲ ਕਰਦੇ ਹਨ, ਮੈਂ ਜਿੰਨੀ ਵਾਰੀ ਵੀ ਉਹਨਾਂ ਨਾਲ ਗੱਲਬਾਤ ਕੀਤੀ ਹੈ ਤੇ ਮੈਨੂੰ ਉਹਨਾਂ ਦੀ ਗੱਲਬਾਤ ਦੇ ਵਿੱਚੋਂ ਕੇਂਦਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਰੱਖਿਆ ਵਿਖਦਾ ਹਾਂ। ਮੈਂ ਸਮਝਦਾ ਹਾਂ ਕਿ ਜਦੋਂ ਲੀਡਰਸ਼ਿਪ ਦੀ ਗੱਲ ਕਰਦੇ ਹਨ, ਜਦੋਂ ਕਿਸੇ ਵੀ ਚੀਜ਼ ਦੀ ਗੱਲ ਕਰਦੇ ਹਨ, ਤਾਂ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਨੂੰ ਸਾਹਮਣੇ ਰੱਖਦੇ ਹਨ ਔਰ ਮੇਰਾ ਖਿਆਲ ਹੈ ਕਿ ਅੱਜ ਆਪਾਂ ਦਾ ਸਮਾਂ ਹੈ ਕਿ ਆਪਾਂ ਅੰਦਰ ਝਾਤੀ ਵੀ ਮਾਰੀਏ ਕਿ ਕਿਆ ਗੁਰੂ ਗ੍ਰੰਥ ਸਾਹਿਬ ਵੱਲੇ, ਆਪਣੇ ਗੁਰੂ ਵੱਲੇ ਸਾਡਾ ਮੂੰਹ ਹੈ ਕਿ ਸਾਡੀ ਪਿੱਠ ਹੈ। ਤੇ ਮੈਂ ਸਰ ਬਲਕਾਰ ਸਿੰਘ ਜੀ ਦਾ, ਪ੍ਰੋਫੈਸਰ ਬਲਕਾਰ ਸਿੰਘ ਜੀ ਦਾ ਬਹੁਤ ਹੀ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਮੇਰੇ ਇੱਕ ਸੱਦੇ ਉੱਤੇ, ਔਰ ਮੈਂ ਉਹਨਾਂ ਨੂੰ ਬਹੁਤ ਕੱਲ ਹੀ ਦੱਸਿਆ, ਉਹਨਾਂ ਨੂੰ ਕਿਹਾ ਕਿ ਮੈਂ ਅਸੀਂ ਕਮੇਂਟ ਕਰਨਾ ਚਾਹੁੰਦੇ ਹਾਂ, ਤਾਂ ਉਹ ਉਸੇ ਵੇਲੇ, ਕਿਉਂਕਿ ਉਹ ਜਦ ਵੀ ਅਸੀਂ ਕੋਈ ਉਹਨਾਂ ਨੂੰ ਗੱਲ ਕਰਦੇ ਹਾਂ ਤਾਂ ਉਹ ਫਟਾਫਟ ਸਾਡੀ ਗੱਲ ਮੰਨ ਜਾਂਦੇ। ਦੂਸਰੇ ਕੁੰਜੀਵਤ ਭਾਸ਼ਣ ਵਾਲੇ ਅੱਜ ਸਾਡੇ ਬਹੁਤ ਹੀ ਸੂਝਵਾਨ, ਬਹੁਤ ਹੀ ਪੰਜਾਬੀ, ਆਪਾਂ ਇੰਟਲੈਕਚੁਅਲ ਸ਼ਬਦ ਯੂਜ਼ ਕਰੀਏ ਜਾਂ ਆਪਾਂ ਬੁੱਧੀਜੀਵੀ ਯੂਜ਼ ਕਰੀਏ, ਅਮਰਜੀਤ ਗਰੇਵਾਲ, ਮੇਰੀ ਮੁਰਾਦ ਅਮਰਜੀਤ ਗਰੇਵਾਲ ਸਾਹਿਬ ਤੋਂ ਹੈ। ਅਮਰਜੀਤ ਗਰੇਵਾਲ ਦੀ ਮੇਰੀ ਮੁਲਾਕਾਤ ਕੋਈ ਜਸਟ 2 ਸਾਲ ਪਹਿਲਾਂ ਹੀ ਹੋਈ। ਉਹਨਾਂ ਦੇ ਸ਼ਖਸੀਅਤ ਬਾਰੇ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਕਿਸੇ ਵੀ ਮਸਲੇ ਉੱਤੇ, ਚਾਹੇ ਉਹ ਧਾਰਮਿਕ ਹੈ, ਚਾਹੇ ਉਹ ਰਾਜਨੀਤਿਕ ਹੈ,
चाहे वह समाज से संबंधित रखता है, जिनी कलैरिटी जिनी स्पष्टता जिस तरीके नाल वो रखते हैं और जिस तरीके बयान करते हैं वो बेकमाल है। अपनी गल नू बिल्डअप करना, अपनी गल नू सिरे लाना, वो कला प्रोफेसर अमरजीत सिंह गरेवाल जी कोल है और परमात्मा की उन्होंने बख्शिश है और उन्होंने ये बेकमाल जी उन्होंने लिखत उन्होंने बोलना उन्होंने सिक्ख्या मैं समझदा हाँ कि साढ़े वास्ते बड़ी फख्र की गल है कि जब भी असं कहें हाँ वो साढ़े न शिरकत होंगे हैं। मेरे वड्डे भरा गैसट ऑफ ऑनर सरबजिंदर जी उन्हां दी कलम उन्हां दी सोच उन्हां दा प्यार पता नहीं सरबजिंदर जी दे उत्ते बाबा जी दी गुरु तेग बहादुर जी दी गुरुआं दी बहुत कृपा है। उन्होंने पता नहीं किन्नी किताबां लिखियां हन, अज भी मैनू बड़े फख्र दी गल है कि अज भी गुरु तेग बहादुर पातशाह हजूर दे 400 साल आगमन दिवस के उत्ते पंजाब सरकार जिहड़ी किताब रिलीज़ कर रही है वो प्रोफेसर सरबजिंदर जी होना की किताब अज रिलीज़ हो रही है। और सब तो वड्डी गल की है उन्हां दी हलीमी उन्हां दी निम्रता उन्हां कोलों सीखने वाली गल है। अज ही सवेरे मैं एक जगह वट्सअप देख रहा सीगा क्योंकि गुरु घर दे विच गुरु तेग बहादुर जी ने बड़ी श्लोक दे विच जीवन नू जीवन दा तरीका दस्या है। बहुत ही खूबसूरत शब्दां नाल उन्होंने कहा कि जे किसी हालात इहो जिहे हो जाण जिवें अजकल कोरोना दा समां चल रहा है, हालात इहो जिहे हो जाण कि बल छुट गयो बंधन परे कुछ ना हो तो पाए, साडा बल भी खत्म हो गया कोरोना विच साढ़े बंधन बह गए हैं असं कट्ठे मिल नहीं पा रहे तो फिर करिए की। वो कहते हैं कोह नानक अब ओट हर गज जी होए सहाय। अपने पुराणा में कथा आती है कि किवें हाथी नू बचाया तो परमात्मा अगे अरदास ही तरीका है। और मैं गल कर रहा सरदार प्रोफेसर सरबजिंदर सिंह जी होने की, सरबजिंदर सिंह जी ने उन्हों की किताब बारे वो एक नोट लिखते हैं कि रहमतां मेहरां बख्शिशां ते बरकतां उस परवरदिगार दियां जिन्हां ने शब्दां दी दात बख्शी ते उस बख्शिश सदका शब्दां दे दी बारिश रहमत नाल मेरी कलम निवाजी गई। क्योंकि अज उन्हां दी पुस्तक रिलीज़ हो रही है और मैं समझदा हाँ कि जिवें उन्होंने गुरु की बाणी को सिख्या है और अपने जीवन के ढालिया है जिस प्यार नाल जिस हलीमी नाल वो साड़ी उंगल फड़दे हैं और ये दोनों तीनों शख्सियतां मेरे तो वड्डे हैं। मैं बहुत कुछ सिख बलकार सिंह होनी अमरजीत सिंह गरेवाल खास करके ये मेरी उंगल फड़दे हैं और मैनू मार्गदर्शन करते हैं, मैं इन्हों का बहुत बहुत धन्यवादी हाँ। सरबजिंदर जी होने की किताब एक उन्होंने लिखी तुरकी बाणी पूरी गुरु ग्रंथ साहब बहुत ही संखेप दे विच उन्होंने कुंजीबद्ध कर दिता। बूंद बूंद सागर किताब लिखी उदे विच एनेक्डोट दी गल करी है। खैर बहुत सारिया गल्लां मैं इन्हां तिन्हां महान शख्सियतां बारे कर सकता हाँ। अज दे समागम दे विच मेरे छोटे वीर अश्विनी भल्ला जी शिरकत हन, मैनेजमेंट इनका खिता है लेकिन इन्हां नूं पंजाबी नाल बहुत प्यार है और गुरुआं बारे इन्हां दी काफ़ी बाणी। मैं इन्हां दा धन्नवाद है क्योंकि इस समागम का टैक्नीकल पार्ट वो देख रहे हैं। दोस्तों अज 400 साल प्रकाश पुरब उत्ते जिवें मेरे छोटे भरा निर्मल जोड़ा जी ने गल की है कि पुरब मनाउण दा फायदा तां है जे असीं गुरु साहिबान दे जीवन तो गुरु साहिबान दी बाणी विचों कुछ सिद्धां लै सकीए। मैं तुहानूं पहलां कहा देखो बहुत लम्मा इतिहास है और एडे वड्डे जिन्हां नूं इस दी गुरु ग्रंथ साहब दी बहुत ज़्यादा दो ते मुखी है बलकार सिंह जी सरबजिंदर जी अमरजीत गरेवाल जी तो वैसे ही कोई गलबात नहीं है कि भी वो इन्ने डूंगे अध्ययन करते हैं। मैं तो एक सिंपल जहा बंदा मैनेजमेंट के पॉइंट ऑफ व्यू नाल मैं सोचता कि क्वालिटीज जिहड़ियां गुरु तेग बहादुर जी जीवन विचों असीं नोट कर सकते हैं
ਤੇ ਉਹਨੂੰ ਆਪਣੇ ਜੀਵਨ 'ਚ ਢਾਲ ਸਕਦੇ ਹਾਂ। ਦੇਖੋ ਗੁਰੂ ਗੋਬਿੰਦ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਮੈਂ ਸੁਭਾਅ ਦੀ ਗੱਲ ਕਰਦਾ ਹਾਂ, ਮਿੱਠ ਬੋਲੜਾ ਤੇ ਸ਼ਾਂਤ ਸੁਭਾਅ, ਮੈਂ ਦੋ ਤਿੰਨ ਇਨਸਟਾਂਸ ਦੱਸਦਾ ਹਾਂ ਕਿ ਭਾਈ ਮਤੀ ਦਾਸ, ਭਾਈ ਮਤੀ ਦਾਸ ਸ਼ਹੀਦੀ ਤੋਂ ਪਹਿਲਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਕਿ ਜੇ ਤੁਹਾਡਾ ਹੁਕਮ ਹੋਵੇ ਤੇ ਕਹੋ ਕਿ ਅਸੀਂ ਦਿੱਲੀ ਦੀ ਇੱਟ ਨਾਲ ਇੱਟ ਵਜਾ ਦਈਏ। ਤੇ ਗੁਰੂ ਤੇਗ ਬਹਾਦਰ ਜੀ ਸਕਸ਼ਮ ਸਨ, ਬਹੁਤ ਜੋ ਮਰਜ਼ੀ ਕਰਾ ਸਕਦੇ ਸਨ, ਦੁਨੀਆ ਦੇ ਮਾਲਕ ਸਨ, ਲੇਕਿਨ ਉਹਨਾਂ ਨੇ ਕੀ ਕਿਹਾ ਭਾਈ ਮਤੀ ਦਾਸ ਨੂੰ ਕਿ ਅਜਰ ਅਜਰ ਨੂੰ ਜਰਨਾ ਸਿੱਖੋ, ਅਕਾਲ ਪੁਰਖ ਦੇ ਹੁਕਮ ਵਿੱਚ ਰਹੋ। ਇਹ ਬਹੁਤ ਹੀ ਵਰਣਨਯੋਗ ਗੱਲ ਹੈ ਕਿ ਅਕਾਲ ਪੁਰਖ ਦੇ ਹੁਕਮ ਵਿੱਚ ਰਹਿਣਾ। ਕਿੰਨਾ ਸ਼ਾਂਤ ਸੁਭਾਅ ਕਿ ਧੀਰ ਮੱਲ ਨੇ ਨਾਨਕ ਦੀ ਗੱਦੀ ਵਾਸਤੇ ਛੇ ਮਸੰਦ ਕੋਲ ਗੋਲੀ ਚਲਵਾਈ ਤੇ ਅੱਗੋਂ ਗੁਰੂ ਜੀ ਕਹਿੰਦੇ ਹੈ ਭਲੋ ਧੀਰ ਮੱਲ ਭਲੋ ਜੀ ਭਲੋ ਧੀਰ ਮੱਲ ਧੀਰਾ। ਇਹੋ ਜਿਹਾ ਸੁਭਾਅ ਕਿਆ ਆਪਾਂ ਲਿਆ ਸਕਦੇ ਹਾਂ ਇੱਕ ਅੰਸ਼ ਮਾਤਰ ਵੀ? ਦੂਜੀ ਗੱਲ, ਅੱਜ ਸਮਾਜ ਵਿੱਚ ਗੱਲਾਂ ਹੁੰਦੀਆਂ ਹਿਊਮਨ ਰਾਈਟਸ ਦੀਆਂ। ਵੋਲਟੇਅਰ ਨੇ ਕਿਹਾ, ਦੇਖੋ ਉਹ ਕਹਿੰਦਾ ਈਵਨ ਇਫ ਆਈ ਡੋਂਟ ਐਗਰੀ ਵਿਦ ਵਟ ਯੂ ਸੇ, ਆਈ ਡੋਂਟ ਐਗਰੀ ਵਟ ਯੂ ਸੇ ਬਟ ਆਈ ਵਿਲ ਡਿਫੈਂਡ ਟਿਲ ਦੀ ਐਂਡ ਯੂਅਰ ਰਾਈਟ ਟੂ ਸੇ ਸੋ। ਇਹ ਗੱਲ ਕਹਿਣ ਦੀ ਹੈ। ਗੁਰੂ ਤੇਗ ਬਹਾਦਰ ਜੀ ਨੇ ਇਹ ਗੱਲ ਤਾਂ ਆਪਾਂ ਸਭ ਜਾਣਦੇ ਹਾਂ ਕਿ ਗੁਰੂ ਤੇਗ ਬਹਾਦਰ ਜੀ ਤਿਲਕ ਨਹੀਂ ਲਾਉਂਦੇ ਸਨ, ਉਹ ਜੰਜੂ ਦੇ ਧਾਰਨੀ ਨਹੀਂ ਸਨ, ਲੇਕਿਨ ਆਪਣੀ ਕੁਰਬਾਨੀ ਦਿੱਤੀ। ਇਸ ਤੋਂ ਵੱਧ ਹਿਊਮਨ ਰਾਈਟ ਦੀ ਗੱਲ ਦੁਨੀਆ ਵਿੱਚ ਕਿੱਥੋਂ ਮਿਲ ਸਕਦੀ ਹੈ? ਮੈਨੂੰ ਤਾਂ ਕੋਈ ਸਮੇਂ ਲੱਗੀ ਨਹੀਂ ਕਿ ਗੁਰੂ ਤੇਗ ਬਹਾਦਰ ਉੱਤੇ ਕੌਣ ਹੋ ਸਕਦਾ। ਗੁਰੂ ਤੇਗ ਬਹਾਦਰ ਜੀ ਦੇ ਬਾਣੀ, ਮੈਂ ਬਹੁਤ ਵਾਰੀ ਗੱਲ ਸਰਵਜਿੰਦਰ ਜੀ ਨਾਲ ਗੱਲ ਕਰ ਰਿਹਾ ਸੀ ਥੋੜ੍ਹੇ ਦਿਨ ਪਹਿਲਾਂ, ਕਿ ਗੁਰੂ ਤੇਗ ਬਹਾਦਰ ਜੀ ਦੀ ਬਾਣੀ 9ਵੇਂ ਪਾਤ ਸਲੋਕ ਜਿਹੜੀ ਪਾਸੀ ਉਹ ਸਲੋਕ ਜਿਹੜੇ ਹੈ 59 ਸਲੋਕ 59 ਸ਼ਬਦ ਲਿਖੇ ਹੈ। ਤੇ ਸ਼ਬਦ ਸ਼ੁਰੂ ਕਿੱਥੋਂ ਹੋਇਆ? ਕਿਉਂਕਿ ਰਹਾਉ ਦੀ ਤੁੱਕ ਸੈਂਟਰਲ ਆਈਡੀਆ ਹੈ। ਗੁਰੂ ਤੇਗ ਬਹਾਦਰ ਜੀ ਦੀ ਸਾਰੀ ਬਾਣੀ ਚ ਸੈਂਟਰਲ ਆਈਡੀਆ ਉਹਨਾਂ ਨੇ ਪਹਿਲਾਂ ਦਿੱਤਾ, ਔਰ ਪਹਿਲਾ ਸ਼ਬਦ ਉਹਨਾਂ ਜਾਣ ਕੀਤਾ ਸਾਧੋ ਮਨ ਕਾ ਮਾਨ ਤਿਆਗੋ। ਮਨ ਦਾ ਮਾਨ ਜਿਹੜਾ ਇਹ ਹੋਮੇ ਜਿਹੜੀ ਹੈ ਨਾ, ਆ ਮਨ ਨੂੰ ਕੰਟਰੋਲ ਕਰਨਾ, ਇਹੀ ਉਹਨਾਂ ਦੀ ਬੜੀ ਵੱਡੀ ਇੱਕ ਕੰਟਰੀਬਿਊਸ਼ਨ ਹੈ। ਸਾਧੋ ਮਨ ਕਾ ਮਾਨ ਤਿਆਗੋ, ਮਨ ਦਾ ਮਾਨ ਤਿਆਗਣਾ। ਤੇ 9ਵੀਂ ਪਾਸੀ ਸਲੋਕ ਜੀਵਨ ਜੀਉਣ ਦਾ ਤਰੀਕਾ ਹੈ। ਚਾਰ ਗੱਲਾਂ ਮੈਂ ਕਹਿ ਕੇ ਆਪਣਾ ਬਹੁਤ ਹੀ ਗੱਲ ਨਹੀਂ ਕਰਾਂਗਾ ਕਿ ਬਹੁਤ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਮੌਜੂਦ ਹਨ ਤੇ ਉਹਨਾਂ ਨੇ ਸਾਨੂੰ ਅਸੀਂ ਸਿੱਧਾ ਦੇਣੀਆਂ ਹਨ ਔਰ ਸਾਨੂੰ ਦੱਸਣਾ ਹੈ ਕਿ ਗੁਰੂ ਜੀ ਦੇ ਜੀਵਨ ਬਾਰੇ, ਉਹਨਾਂ ਦੀ ਬਾਣੀ ਬਾਰੇ। ਪਰ ਚਾਰ ਚੀਜ਼ਾਂ ਜਿਹੜੀਆਂ ਮੇਰੇ ਬਾਰ ਬਾਰ ਦਿਮਾਗ 'ਚ ਮੈਨੂੰ ਟੁੰਬਦੀਆਂ, ਪਹਿਲੀ ਗੱਲ ਇਹ ਹੈ ਕਿ ਚਿੰਤਾ ਸਾਨੂੰ ਨਹੀਂ ਕਰਨੀ ਚਾਹੀਦੀ। ਦੇਖੋ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਨੀ ਹੋਏ। ਗੁਰੂ ਤੇਗ ਬਹਾਦਰ ਜੀ ਦਾ ਇਹ ਸਲੋਕ, ਅੱਜ ਅਸੀਂ ਟੈਨਸ਼ਨ ਵਿੱਚ ਸਟ੍ਰੈਸ ਵਿੱਚ ਜੀ ਰਹੇ ਹਾਂ, ਚਾਹੇ ਕੋਰੋਨਾ ਬਿਮਾਰੀ ਹੈ, ਚਾਹੇ ਸਾਨੂੰ ਮੋਹ ਹੈ, ਸਾਨੂੰ ਬੱਚਿਆਂ ਦੀ ਚਿੰਤਾ ਹੈ, ਪਰਿਵਾਰ ਦੀ ਚਿੰਤਾ ਹੈ, ਲੇਕਿਨ ਚਿੰਤਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਬਾਣੀ ਕਹਿੰਦੀ ਹੈ ਕਿ ਚਿੰਤਾ ਕਰਨ ਦੀ ਲੋੜ ਕੋਈ ਨਹੀਂ ਹੈ, ਉਸ ਅਕਾਲ ਪੁਰਖ 'ਤੇ ਭਰੋਸਾ ਰੱਖੋ। ਭਰੋਸਾ ਟੁੱਟਣ ਨਾ ਦਈਏ ਆਪਾਂ, ਤੇ ਸਾਰਾ ਕੰਮ ਉਸ ਵਾਰ ਦਾ। ਇਹ ਪਹਿਲੀ ਗੱਲ ਜਿਹੜੀ ਆਪਣੇ ਵਿਦਿਆਰਥੀਆਂ ਵਾਸਤੇ ਮੈਂ ਕਰਨੀ ਚਾਹੁੰਦਾ ਹਾਂ। ਦੂਜੀ ਗੱਲ, ਚਿੰਤਾ ਨਹੀਂ ਕਰਨੀ ਤੇ ਨਾਲ ਗੁਰੂ ਘਰ ਦੇ ਵਿੱਚ ਮੇਜਰ ਸੰਦੇਸ਼ ਇਹ ਹੈ ਕਿ ਬੰਦਾ ਜ਼ਿੰਦਗੀ ਆਪਣੀ ਅਣਖ ਨਾ ਜੀਵੇ। ਅਣਖ ਨਾ ਜੀਣੇ ਮਤਲਬ ਨਾ ਡਰਨਾ ਵਾ, ਨਾ ਡਰਾਉਣਾ ਵਾ। ਇਹ ਕੰਡੀਸ਼ਨ ਹੈ ਕਿ ਸਹੀ ਮਾਰ ਚੱਲੀਏ ਆਪਾਂ। ਤੇ ਗੁਰਬਾਣੀ 'ਚ ਗੁਰੂ ਤੇਗ ਬਹਾਦਰ ਜੀ ਕਹਿੰਦੇ ਆ ਪੈ ਕਾਹੂ ਕੋ ਦੇਤਨਾ ਨਹਿ ਪੈ ਮਾਨ ਮਨ ਤਾਂ, ਨਾ ਡਰਨਾ ਵਾ ਨਾ ਡਰਾਉਣਾ। ਇਹ ਦੂਜੀ ਗੱਲ ਹੈ, ਕਿਉਂਕਿ ਅਣਖ 'ਚ ਬੰਦਾ ਤਾਂ ਰਹਿ ਸਕਦਾ ਵਾ ਜੇ ਬੰਦਾ ਡਰੇ ਨਾ, ਕਿਸੇ ਕਿਸਮ ਦਾ ਡਰ ਹੋਵੇ ਮਨ ਦੇ ਵਿੱਚ। ਉਹਨਾਂ ਦੇ ਮੌਤ ਦਾ ਡਰ ਨਹੀਂ ਹੈ। ਦੇਖੋ ਬੜੀ ਗੱਲ ਦੱਸਣ ਵਾਲੀ ਗੱਲ ਹੈ ਕਿ ਸਲੋਕ ਉਚਾਰੇ ਕਦੋਂ ਗਏ? ਇਹ 9ਵੇਂ ਮਹਲੇ ਸਲੋਕ ਜੇ ਆਪਾਂ ਪੜ੍ਹਦੇ ਹਾਂ, ਦੁੱਖ ਵਰੇ ਸੁੱਖ ਵਰੇ,
ਇਹ ਉਚਾਰੇ ਕਦੋਂ ਜਾਂਦੇ ਆ? ਇਹ ਉਚਾਰੇ ਜਾਂਦੇ ਆ ਗੁਰੂ ਤੇਗ ਬਹਾਦਰ ਬਾਰੇ ਜਦੋਂ ਉਹ ਪਿੰਜਰੇ ਵਿੱਚ ਬੰਦ ਸਨ। ਸ਼ਹੀਦੀ ਤੋਂ ਪਹਿਲਾਂ ਜਦੋਂ ਚਾਂਦਨੀ ਚੌਂਕ ਵਿੱਚ ਪਿੰਜਰੇ 'ਚ ਬੰਦ ਕੀਤਾ ਸੀਗਾ, ਉਹਨਾਂ ਨੇ ਉਸ ਟਾਈਮ ਇਹ ਉਚਾਰੇ। ਆਪਾਂ ਇਮੇਜਿਨ ਕਰੀਏ ਕਿ ਉਹ ਹਾਲਾਤ ਕੀ ਸੀਗੇ। ਮੌਤ ਸਾਹਮਣੇ ਖੜੀ ਹੈ, ਉਹ ਕਹਿ ਰਹੇ ਹੈ ਚਿੰਤਾ ਨਹੀਂ ਕਰਨੀ। ਮੌਤ ਸਾਹਮਣੇ ਖੜੀ ਹੈ, ਇੱਕ ਔਰੰਗਜ਼ੇਬ ਤਸ਼ੱਦਦ ਕਰ ਰਿਹਾ ਹੈ ਤੇ ਕਹਿ ਰਿਹਾ ਡਰਨਾ ਨਹੀਂ। ਸਾਹਮਣੇ ਆਪਣੇ ਜਿਹੜੇ ਉਹਨਾਂ ਦੇ ਸਾਥੀ ਸਨ, ਜਿਹੜੇ ਉਹਨਾਂ ਦੇ ਭਾਈ, ਤਿੰਨਾਂ ਸਾਥੀਆਂ ਨੂੰ ਸ਼ਹੀਦ ਕਰਤਾ, ਡਰੇ ਨਹੀਂ। ਉਹਨਾਂ ਨੇ ਪਹਿਰਾ ਦਿੱਤਾ। ਕਾਹਦਾ ਪਹਿਰਾ ਦਿੱਤਾ? ਸੱਚ ਦੇ ਉੱਤੇ ਪਹਿਰਾ ਦਿੱਤਾ ਕਿ ਆਪਾਂ ਅਮਲੀ ਜਮਾ ਕਿਵੇਂ ਪਹਿਨਣਾ। ਇਹ ਦੋ ਗੱਲਾਂ ਬੜੀਆਂ ਉਹਨਾਂ ਦੀਆਂ ਇੰਪੋਰਟੈਂਟ ਹੈ। ਤੀਜੀ ਗੱਲ ਜਿਹੜੀ ਮੈਂ ਸਮਝਦਾ ਆਪਣੇ ਵਿਦਿਆਰਥੀਆਂ ਵਾਸਤੇ ਕਿ ਪ੍ਰਭੂ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ। ਦੇਖੋ ਮੈਂ ਪਹਿਲਾਂ ਹੀ ਗੱਲ ਕਰ ਚੁੱਕਾ ਵਾਂ, ਬਲ ਛੁੱਟ ਕੇ ਉਹ ਬੰਧਨ ਪਰੇ ਕੱਛੂ ਨਾ ਹੋ ਤੋ ਪਾਏ, ਕੋਈ ਉਪਾਅ ਨਾ ਹੋਵੇ ਤੇ ਪ੍ਰਭੂ ਦੀ ਰਜ਼ਾ ਵਿੱਚ ਰਹੀਏ ਤੇ ਸਾਰੇ ਕੰਮ ਜਿਹੜੇ ਆਪਣੇ ਠੀਕ ਹੋ ਜਾਂਦੇ ਆ। ਇੱਕ ਲਾਸਟ ਗੱਲ ਮੈਂ ਕਰਨੀ ਚਾਹਾਂਗਾ, ਚੌਥਾ ਉਹਨਾਂ ਦਾ ਸਲੋਕ ਜਿਹੜਾ ਵਾ, ਜਿਹੜਾ ਬਹੁਤ ਹੀ ਆਪਣੀ ਕਹਿ ਲਓ ਕਿ ਸਾਨੂੰ ਇਹ ਸਿੱਖਿਆ ਦਿੰਦਾ ਕਿ ਅਸੀਂ ਹਲੀਮੀ 'ਚ ਰਹੀਏ, ਹੋਮੇ ਛੱਡੀਏ, ਮਨ 'ਤੇ ਕੰਟਰੋਲ ਕਰੀਏ। ਬਲ ਹੋਆ ਬੰਧਨ ਛੁੱਟੇ ਸਭ ਕੁਛ ਹੋ ਤੋਂ ਪਾਏ, ਸਭ ਕੁਛ ਤੁਹਾਡੇ ਹੱਥ ਵੱਲ ਚੱਲ, ਤੁਹਾਡਾ ਬਲ ਵੀ ਆ ਗਿਆ, ਤਾਕਤ ਆ ਗਈ, ਪੁਜੀਸ਼ਨ ਆ ਗਈ, ਤੁਸੀਂ ਅਹੁਦੇ 'ਤੇ ਪਹੁੰਚ ਗਏ, ਬੰਧਨ ਪੈ ਗਏ, ਸਭ ਕੁਛ ਹੋਏ ਪਾਏ। ਨਾਨਕ ਸਭ ਕੁਛ ਤੁਮਰੇ ਹੱਥ ਮੇ, ਤੁਮ ਹੀ ਹੋ ਸਵਾਏ ਸਹਾਇ। ਯਾਨੀ ਕਿ ਤਾਂ ਕਦੀ ਆਪ ਇਹ ਸਮਝੋ ਕਿ ਉਹਦੀ ਬਖਸ਼ਿਸ਼ ਹੈ ਕਿ ਜੇ ਤੁਸੀਂ ਕਿਸੇ ਦਾ ਭਲਾ ਕਰ ਰਹੇ ਹੋ, ਕੋਈ ਕੰਮ ਕਰ ਰਹੇ ਹੋ ਜਾਂ ਪੁਜੀਸ਼ਨ 'ਚ ਬਹਿ ਕੇ ਅਹੁਦਾ ਇੰਜੋਏ ਕਰ ਰਹੇ ਹੋ, ਤਾਂ ਸਮਝ ਲਓ ਕਿ ਪਰਮਾਤਮਾ ਨੇ ਤੁਹਾਡੇ 'ਤੇ ਕਿਰਪਾ ਕੀਤੀ ਹੈ, ਕਿਰਪਾ ਕਰਕੇ ਤੁਹਾਨੂੰ ਉਹ ਯੋਗ ਬਣਾਇਆ ਹੈ, ਤੁਹਾਡੇ ਥਰੂ ਕੰਮ ਉਹਦਾ ਕਰਾ ਰਿਹਾ ਹੈ, ਪਰਮਾਤਮਾ ਦਾ ਕੰਮ ਤਾਂ ਹੋ ਹੀ ਜਾਣਾ। ਇਹ ਗੱਲ ਸਿੱਖਿਆ ਤੇ ਮੈਂ ਬਹੁਤ ਸਮਾਂ ਨਹੀਂ ਲਊਂਗਾ। ਮੈਂ ਇੱਕ ਵਾਰੀ ਫਿਰ ਦੁਬਾਰਾ ਜਿਹੜੇ ਅੱਜ ਦੇ ਉੱਘੇ ਲਿਖਾਰੀ ਬੁੱਧੀਜੀਵੀ ਜਿਹੜੇ ਸਾਡੇ ਵਿੱਚ ਮੌਜੂਦ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਪਣੇ ਪੂਰੇ ਪਰਿਵਾਰ ਵੱਲੋਂ, ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਯੂਨੀਵਰਸਿਟੀ ਦੇ, ਓਪਨ ਯੂਨੀਵਰਸਿਟੀ ਦੇ, ਔਰ ਮੈਂ ਇੱਥੇ ਗੱਲ ਦੱਸਣੀ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਤਿੰਨ ਜਿਹੜੇ ਮਹਾਨ ਸ਼ਖਸੀਅਤਾਂ ਹੈ, ਉਹਨਾਂ ਦੀ ਮਦਦ ਦੇ ਨਾਲ ਮੈਂ ਗਰੇਵਾਲ ਸਾਹਿਬ ਨਾਲ ਗੱਲ ਵੀ ਕਰ ਬੈਠਾ ਹਾਂ। ਅਸੀਂ ਇਸ ਯੂਨੀਵਰਸਿਟੀ ਦੇ ਵਿੱਚ ਐਨੂਅਲ ਫੀਚਰ ਬਣਾ ਜਾ ਰਹੇ ਹਾਂ ਕਿ ਗੁਰੂ ਨਾਨਕ ਸਾਹਿਬ ਜੀ ਦਾ ਇੱਕ ਅਸੀਂ ਇੰਟਰਨੈਸ਼ਨਲ ਪੱਧਰ ਦੇ ਉੱਤੇ ਅਸੀਂ ਹਰ ਸਾਲ ਸੈਮੀਨਾਰ ਕਰਾਉਣਾ। ਔਰ ਦੂਸਰੀ ਗੱਲ, ਗੁਰੂ ਤੇਗ ਬਹਾਦਰ ਜੀ ਦੇ ਉੱਪਰ ਇੱਕ ਆਪਾਂ ਕੋਈ ਨਾ ਕੋਈ ਜਿਹੜੀ ਉਹਨਾਂ ਦੀ ਸਿੱਖਿਆ ਨੂੰ ਗ੍ਰਹਿਣ ਕਰਨ ਵਾਸਤੇ ਅਸੀਂ ਕੋਸ਼ਿਸ਼ ਕਰਨੀ ਹੈ। ਇਹ ਦੋ ਅਸੀਂ ਐਨੂਅਲ ਫੀਚਰ ਸਾਡੀ ਯੂਨੀਵਰਸਿਟੀ ਬਣਾ ਰਹੇ ਹਾਂ। ਇੱਕ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ ਹਾਂ ਕਿ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਸਾਡੀ ਫੈਕਲਟੀ ਨੇ ਡਿਸਾਈਡ ਕੀਤਾ ਹੈ ਕਿ ਜਿੰਨੇ ਵੀ ਕੋਰਸ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਡਿਗਰੀ ਕੋਰਸ ਹੋਣਗੇ, ਉਹਨਾਂ ਵਿੱਚ ਅਸੀਂ ਇੱਕ ਵਿਸ਼ਾ ਲਾਜ਼ਮੀ ਕਰ ਦਿੱਤਾ, ਗੁਰੂ ਸਾਹਿਬਾਨ ਦੀ ਸਿੱਖਿਆ। ਬਹੁਤ ਕੰਮ ਹੋਇਆ ਹੋਇਆ ਹੈ, ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਦੋ ਮਹਾਨ ਬੰਦੇ ਸਾਡੇ ਕੋਲ ਬੈਠੇ ਹੋਏ ਹੈ, ਬਹੁਤ ਕੰਮ ਹੋਇਆ ਹੋਇਆ, ਲੇਕਿਨ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਜ਼ਰੂਰ ਕਰਨਾ ਕਿ ਸਾਰੀ ਡਿਗਰੀ ਦੇ ਵਾਸਤੇ ਕੰਪਲਸਰੀ ਕਰ ਦੇਣਾ ਹੈ ਕਿ ਜਿਵੇਂ ਇਨਵਾਇਰਮੈਂਟ ਦਾ ਜਿਹੜਾ ਵਿਸ਼ਾ ਵਾ, ਜਿਵੇਂ ਹਿਊਮਨ ਰਾਈਟਸ ਦਾ ਵਿਸ਼ਾ ਕੰਪਲਸਰੀ ਹੈ, ਇੱਦਾਂ ਹੀ ਗੁਰੂਆਂ ਦੇ ਬਾਰੇ ਅਸੀਂ ਓਬਜੈਕਟਿਵ ਟਾਈਪ ਕੁਐਸਚਨ ਜਿਹੜਾ ਕੰਪਲਸਰੀ ਕਰਾਂਗੇ, ਤਾਂ ਕਿ ਜੋ ਗੁਰੂਆਂ ਦੀ ਜਿਹੜੀ ਬਾਣੀ ਹੈ, ਜੋ ਗੁਰੂਆਂ ਦਾ ਜਿਹੜਾ ਸੰਦੇਸ਼ ਹੈ, ਉਹ ਅਸੀਂ ਵਿਸ਼ਵ ਦੇ ਵਿੱਚ, ਪੂਰੇ ਦੇਸ਼ ਦੇ ਦੇਸ਼ਾਂ ਦੇ ਵਿੱਚ ਅਸੀਂ ਫੈਲਾ ਸਕੀਏ। ਇਹਨਾਂ ਸ਼ਬਦਾਂ ਨਾਲ ਹੀ ਮੈਂ ਇੱਕ ਵਾਰ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਬਹੁਤ ਬਹੁਤ ਸ਼ੁਕਰੀਆ ਮਾਨਯੋਗ ਵਾਈਸ ਚਾਂਸਲਰ ਸਾਹਿਬ। ਵੀਸੀ ਸਾਹਿਬ ਨੇ ਅੱਜ ਦੇ ਦਿਨ ਜਿੱਥੇ ਆਪਣੀ ਸ਼ਰਧਾ, ਆਪਣੀ ਹਕੀਕਤ ਹੈ ਜਿਹੜੀ, ਉਹ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪੇਂਟ ਕੀਤੀ ਆ, ਉਹਨਾਂ ਦੇ 400 ਸਾਲਾਂ ਪ੍ਰਕਾਸ਼ ਪੁਰਬ ਤੇ, ਉੱਥੇ ਉਹਨਾਂ ਨੇ ਆਪਣੇ ਮਨ ਦੇ ਉਸ ਸੰਕਲਪ ਨੂੰ ਵੀ ਤੁਹਾਡੇ ਨਾਲ ਸਾਂਝਾ ਕੀਤਾ ਕਿ ਉਹ ਯੂਨੀਵਰਸਿਟੀ ਵੱਲੋਂ ਕਿਸ ਤਰ੍ਹਾਂ ਦੇ ਕੋਰਸ ਜਿਹੜੇ ਆ ਉਹ ਨੌਜਵਾਨ ਦੇ ਲਈ, ਖਾਸ ਤੌਰ ਤੇ ਕਿਰਤ ਨਾਲ ਜੋੜਨ ਵਾਲੇ ਜਿਹੜੇ ਕੋਰਸ ਹੈ, ਉਹ ਉਹਨਾਂ ਦੇ ਮਨ ਦੇ ਵਿੱਚ ਇੱਕ ਹੈ ਕਿ ਅਸੀਂ ਉਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਉਹ ਸਾਡੇ
ਪੰਜਾਬ ਸਟੇਟ ਦੇ ਵਿੱਚ ਜਾਂ ਭਾਰਤ ਦੇ ਦੂਜੇ ਰਾਜਾਂ ਦੇ ਵਿੱਚ ਪੈਦਾ ਕਰੀਏ। ਸੋ ਬਹੁਤ ਖੂਬਸੂਰਤ ਗੱਲ ਤੁਸੀਂ ਕੀਤੀ ਪ੍ਰੀਤ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ। ਸੋ ਇਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਡਾਕਟਰ ਅਸ਼ਵਨੀ ਭੱਲਾ ਨੂੰ, ਭੱਲਾ ਸਾਹਿਬ ਨੂੰ ਤੁਹਾਨੂੰ ਇੱਕ ਬੇਨਤੀ ਤੁਹਾਨੂੰ ਹੋਰ ਵੀ ਆ ਕਿ ਬਹੁਤ ਸਾਰੇ ਟੀਚਰਸ ਦੇ ਪ੍ਰਿੰਸੀਪਲਸ ਦੇ ਫੋਨ ਤੇ ਵੀ ਮੈਸੇਜ ਆ ਰਹੇ ਆ ਕਿ ਜਦੋਂ ਇਹ ਸਮਾਗਮ ਹੈ ਜਿਹੜਾ ਵੈਬੀਨਾਰ ਹੈ ਇਹ ਖਤਮ ਹੋਏਗਾ ਉਸ ਤੋਂ ਪਹਿਲਾਂ ਫੀਡਬੈਕ ਲਿੰਕ ਪਾ ਦਿਓ ਤਾਂ ਕਿ ਉਹਨੂੰ ਗੁਰੂ ਨਾਨਕ ਦੇਵ ਆਪਣੀ ਯੂਨੀਵਰਸਿਟੀ ਵੱਲੋਂ ਜਿਹੜਾ ਉਹ ਸਰਟੀਫਿਕੇਟ ਦਿੱਤਾ ਜਾਵੇ। ਉਹ ਟੈਕਨੀਕਲੀ ਪਾਰਟ ਤੁਸੀਂ ਦੇਖ ਲਿਓ ਭੱਲਾ ਸਾਹਿਬ ਕਿ ਕਦੋਂ ਫੀਡਬੈਕ ਲਿੰਕ ਪਾਉਣਾ ਤੇ ਯੂਨੀਵਰਸਿਟੀ ਵੱਲੋਂ ਫਿਰ ਉਹਨਾਂ ਨੂੰ ਸਰਟੀਫਿਕੇਟ ਜਿਹੜੇ ਉਹ ਚਲੇ ਜਾਣਗੇ। ਤੇ ਭੱਲਾ ਸਾਹਿਬ ਤੋਂ ਬਾਅਦ ਮੇਰੀ ਬੇਨਤੀ ਹੋਏਗੀ ਡਾਕਟਰ ਧਰਮ ਸਿੰਘ ਸੰਧੂ ਹੋਰਾਂ ਨੂੰ ਕਿ ਉਹ ਰਜਿਸਟਰਾਰ ਨੇ ਜੋ ਯੂਨੀਵਰਸਿਟੀ ਦੇ ਕਿ ਉਹ ਇਸ ਵੈਬੀਨਾਰ ਦੀ ਜਿਹੜੀ ਪੂਰੀ ਪ੍ਰੋਸੀਡਿੰਗ ਹੈ ਉਹਨੂੰ ਅੱਗੇ ਚਲਾਉਣਗੇ, ਕਿਉਂਕਿ ਸਾਡੇ ਮੁੱਖ ਮਹਿਮਾਨ ਪੂੰਜੀਪਤ ਭਾਸ਼ਣ ਕਰਤਾ, ਗੈਸਟ ਆਫ ਆਨਰ ਤੇ ਹੋਰ ਬਹੁਤ ਸਾਰੇ ਮਹਿਮਾਨ ਸਾਡੇ ਵਿੱਚ ਜੁੜੇ ਨੇ। ਸੋ ਹੁਣ ਡਾਕਟਰ ਅਸ਼ਵਨੀ ਭੱਲਾ। ਬਹੁਤ ਸ਼ੁਕਰੀਆ ਡਾਕਟਰ ਨਿਰਮਲ ਜੋੜਾ ਜੀ। ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਸਾਡੇ ਮਾਣਯੋਗ ਵਾਈਸ ਚਾਂਸਲਰ ਸਾਹਿਬ ਡਾਕਟਰ ਕਰਮਜੀਤ ਸਿੰਘ ਜੀ ਔਰ ਖਾਸ ਕਰਕੇ ਪੰਜਾਬ ਸਟੇਟ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦਾ ਕਿ ਜਿਨ੍ਹਾਂ ਨੇ ਸਾਨੂੰ ਇਹ ਮਾਣ ਬਖਸ਼ਿਆ ਕਿ ਅਸੀਂ ਵੀ ਇਸ ਪ੍ਰੋਗਰਾਮ ਦਾ ਹਿੱਸਾ ਬਣ ਸਕੀਏ। ਔਰ ਮੈਂ ਦੇਖ ਰਿਹਾ ਕਿ ਜਿਸ ਦਿਨ ਤੋਂ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੀ ਸਥਾਪਨਾ ਹੋਈ ਹੈ ਉਸੇ ਦਿਨ ਤੋਂ ਪੰਜਾਬ ਦੇ ਵਿੱਚ ਗੁਰਬਾਣੀ ਦਾ ਇੱਕ ਔਰਾ ਜਿਹੜਾ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪ੍ਰਫੁੱਲਿਤ ਹੋਣਾ ਸ਼ੁਰੂ ਹੋ ਗਿਆ ਔਰ ਇਸ ਲਈ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੀ ਸਾਰੀ ਟੀਮ ਚਾਹੇ ਉਹਦੇ ਵਿੱਚ ਡਾਕਟਰ ਕਰਮਜੀਤ ਸਿੰਘ ਜੀ ਵਾਈਸ ਚਾਂਸਲਰ ਸਾਹਿਬ ਨੇ, ਡਾਕਟਰ ਲਖਵਿੰਦਰ ਸਿੰਘ ਬੇਦੀ ਜੀ ਕੰਟਰੋਲਰ ਆਫ ਐਗਜ਼ਾਮੀਨੇਸ਼ਨ ਨੇ, ਡਾਕਟਰ ਧਰਮ ਸਿੰਘ ਸੰਧੂ ਜੀ ਰਜਿਸਟਰਾਰ, ਡਾਕਟਰ ਅਨੀਤਾ ਗਿੱਲ ਜੀ ਡੀਨ ਅਕੈਡੈਮਿਕ ਅਫੇਅਰਸ, ਇਹ ਸਾਰੀ ਟੀਮ ਨੇ ਇੱਕ ਉਪਰਾਲਾ ਕਰਕੇ ਅੱਜ ਸਾਡੇ ਸਾਹਮਣੇ ਇੱਕ ਐਸਾ ਪਲੇਟਫਾਰਮ ਪ੍ਰੋਵਾਈਡ ਕਰ ਦਿੱਤਾ ਕਿ ਅਸੀਂ ਵਰਚੁਅਲ ਤੌਰ ਦੇ ਉੱਤੇ ਅੱਜ ਜੁੜੇ ਹਾਂ। ਸੋ ਇਸ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੇ ਵਰਚੁਅਲ ਵਿਹੜੇ ਦੇ ਵਿੱਚ ਮੈਨੂੰ ਸ਼ਾਮਿਲ ਹੋ ਕੇ ਬਹੁਤ ਪ੍ਰਸੰਨਤਾ ਹੋ ਰਹੀ ਹੈ ਔਰ ਖਾਸ ਕਰਕੇ ਅੱਜ ਜਦੋਂ ਅਸੀਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400 ਸਾਲਾ ਆਗਮਨ ਪੁਰਬ ਨੂੰ ਬੜੀ ਸ਼ਰਧਾ ਅਤੇ ਭਾਵ ਦੇ ਨਾਲ ਮਨਾ ਰਹੇ ਹਾਂ, ਉਸ ਸਮੇਂ ਸਾਡੇ ਸਾਹਮਣੇ ਮਨ ਦੇ ਵਿੱਚ, ਕਿਉਂਕਿ ਅਸੀਂ ਇੱਕ ਐਸੀ ਸਥਿਤੀ ਦੇ ਵਿੱਚ ਅੱਜ ਫਸੇ ਹੋਏ ਹਾਂ ਕਿ ਜਿੱਥੇ ਕੋਵਿਡ ਨੇ ਸਾਡੇ ਸਾਨੂੰ ਸਾਰਿਆਂ ਨੂੰ ਘੇਰ ਰੱਖਿਆ ਔਰ ਮੈਂ ਅੱਜ ਦੇਖ ਰਿਹਾ ਕਿ ਸਵੇਰੇ ਹੀ ਫੋਨ ਵੀ ਆਇਆ ਸੀ ਕਿ ਡਾਕਟਰ ਨਿਰਮਲ ਜੋੜਾ ਜੀ ਵੀ ਤਬੀਅਤ ਥੋੜੀ ਠੀਕ ਨਹੀਂ ਹੈ, ਇਸ ਕਰਕੇ ਉਹ ਬਹੁਤਾ ਸਮਾਂ ਸ਼ਾਇਦ ਸਾਡੇ ਵਿੱਚ ਨਹੀਂ ਰਹਿਣਗੇ, ਲੇਕਿਨ ਅਸੀਂ ਇੱਕ ਐਸੀ ਸਥਿਤੀ ਦੇ ਵਿੱਚ ਹਾਂ ਜਿੱਥੇ ਸਾਨੂੰ ਗੁਰੂ ਦੀ ਓਟ ਤੋਂ ਬਿਨਾਂ ਸ਼ਾਇਦ ਹੋਰ ਕੋਈ ਸਹਾਰਾ ਨਹੀਂ ਔਰ ਇਹ ਉਸ ਗੁਰੂ ਦੀ ਓਟ ਹੀ ਹੈ ਕਿ ਜਿਸ ਦੇ ਨਾਲ ਸ਼ਾਇਦ ਅਸੀਂ ਇਸ ਦੇ ਵਿੱਚੋਂ ਬਾਹਰ ਨਿਕਲ ਸਕਾਂਗੇ। ਜਿੱਥੋਂ ਤੱਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਸੰਬੰਧ ਹੈ, ਵਿਸ਼ਵ ਇਤਿਹਾਸ ਵਿੱਚ ਗੁਰੂ ਜੀ ਦੀ ਕੁਰਬਾਨੀ ਇੰਨੀ ਕੁ ਵਿਲੱਖਣ ਹੈ ਔਰ ਇੱਕ ਵਿਸ਼ੇਸ਼ ਸਥਾਨ ਰੱਖਦੀ ਹੈ ਕਿ ਇਹਦੀ ਹੋਰ ਸ਼ਾਇਦ ਮਿਸਾਲ ਸਾਨੂੰ ਕਿਤੇ ਨਹੀਂ ਮਿਲਦੀ ਔਰ ਵਿਲੱਖਣਤਾ ਇਸ ਗੱਲ ਵਿੱਚ ਹੈ ਕਿ ਇਹ ਕੁਰਬਾਨੀ ਉਹਨਾਂ ਨੇ ਆਪਣੇ ਆਪ ਲਈ ਨਹੀਂ ਕੀਤੀ, ਕਿਸੇ ਖਾਸ ਭਾਈਚਾਰੇ ਦੇ ਲਈ ਨਹੀਂ ਕੀਤੀ, ਬਲਕਿ ਮਾਨਵਤਾ ਨੂੰ ਬਚਾਉਣ ਲਈ ਦਿੱਤੀ ਸੀ ਔਰ ਇਉਂ ਇਸ ਗੌਰਵਮਈ ਸ਼ਹਾਦਤ ਨੇ ਸਿਰਫ ਸਿੱਖ ਇਤਿਹਾਸ ਨੂੰ ਹੀ ਨਵਾਂ ਮੋੜ ਨਹੀਂ ਦਿੱਤਾ, ਸਗੋਂ ਹੱਕ, ਸੱਚ, ਇਨਸਾਫ ਤੇ ਧਰਮ ਲਈ ਲੜਨ ਵਾਸਤੇ ਬਲ ਬਖਸ਼ਿਆ ਔਰ ਗੁਰੂ ਜੀ ਦੀ ਸ਼ਹਾਦਤ ਨੇ ਉਸ ਸਮੇਂ ਦੇ ਮਜ਼ਲੂਮਾਂ, ਨਿਤਾਣਿਆਂ, ਨਿਉਟਿਆਂ ਤੇ ਨਿਮਾਣਿਆਂ ਦੇ ਹਿਰਦੇ ਵਿੱਚ ਇੱਕ ਨਵੀਂ ਊਰਜਾ ਭਰ ਦਿੱਤੀ ਸੀ ਔਰ ਉਹਨਾਂ ਦੀ ਬਾਣੀ ਅੱਜ ਵੀ ਸਾਨੂੰ ਉਸ ਊਰਜਾ ਦਾ ਅਹਿਸਾਸ ਕਰਾਉਂਦੀ ਹੈ, ਜਿੱਥੇ ਕਿਤੇ ਵੀ ਜ਼ੁਲਮ ਹੁੰਦਾ ਅਸੀਂ ਉਸ ਬਾਣੀ ਦੀ ਓਟ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ ਔਰ ਜ਼ਾਲਮਾਂ ਦੇ ਵਿਰੁੱਧ ਆਪਣੀ ਲੜਾਈ ਨੂੰ ਲੜਦੇ ਹਾਂ। ਅੱਜ 21ਵੀਂ ਸਦੀ ਦੇ ਸੰਦਰਭ ਦੇ ਵਿੱਚ ਜਦ ਇਸ ਸ਼ਹਾਦਤ ਦੀ ਮਹੱਤਤਾ ਨੂੰ ਵੇਖਿਆ ਜਾਂਦਾ ਤੇ ਮਹੱਤਤਾ ਹੋਰ ਵੀ ਦ੍ਰਿੜ ਹੋ ਜਾਂਦੀ ਹੈ, ਕਿਉਂਕਿ ਅੱਜ ਫੇਰ ਸਾਡਾ ਸਮਾਜ ਜਿਹੜਾ ਭਾਸ਼ਾ ਦੇ ਨਾਂ ਤੇ ਧਰਮ ਦੇ ਨਾਂ ਤੇ ਅਣਗਿਣਤ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਨਜ਼ਰ ਆਉਂਦਾ। ਗੁਰੂ ਜੀ ਦੀ ਲਾਸਾਨੀ ਸ਼ਹਾਦਤ ਦੀ ਰੋਸ਼ਨੀ ਹੀ ਇਹਨਾਂ ਕੱਟੜਤਾ ਦੇ ਨਸ਼ੇ ਨੂੰ, ਅੰਨੇ ਹੋਏ ਹਿੰਸਾਵਾਦੀਆਂ ਨੂੰ ਚਾਨਣ ਦੀ ਕਿਰਨ ਪ੍ਰਦਾਨ ਕਰਦੀ ਹੈ। ਅੱਜ ਦੇ ਸਮੇਂ ਉਸ ਮਹਾਨ ਸ਼ਹੀਦ ਨੂੰ ਸਾਡੀ ਇਹੀ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਮਨੁੱਖ ਦੇ ਬਣਾਏ ਧਰਮ ਤੋਂ ਉੱਪਰ ਉੱਠ ਕੇ ਸਰਬ ਸਾਂਝੇ ਧਰਮ ਅਰਥਾਰਤ ਮਾਨਵਤਾ, ਹਿੰਸਾ, ਦਇਆ, ਅਮਨ ਤੇ ਅਖੰਡਤਾ ਦੇ ਰਸਤੇ ਉੱਪਰ ਚੱਲਦੇ ਜਾਈਏ। ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਦੀ ਜੀਵਨ ਨੂੰ ਅਸੀਂ ਜਦੋਂ ਦੇਖਦੇ ਹਾਂ ਤੇ ਸਾਨੂੰ ਇਹ ਨਜ਼ਰ ਆਉਂਦਾ ਕਿ ਕਿਰਤ ਵੀ ਕੋਈ
कोई भी किरत जिहड़ी है वह अपने करते दे अनुभव तो बाहर नहीं हो सकती और हर किरत विच करता आप समाया हुंदा है। और खास करके संत भगत जां जो सिर्फ आखदे ने वह उन्होंने देखिया ते परखिया हुंदा है, जाणिया ते बुझिया हुंदा है। सो गुरु तेग बहादुर जी दे सिद्धांत, गुरु तेग बहादुर जी दी बाणी दे विच सारा कुछ नजर आउंदा है। जो कुछ उन्होंने लिखिया है उन्होंने आप अपने पिंडे ते हंडाया और अपने तजर्बे दे नाल, इह नहीं कि लोकां नूं सिर्फ गल जिहड़ी है उह कहण वास्ते कह दित्ती, लेकिन उन्होंने अपने दृष्टिकोण दे विच अजिहियां चीज़ां शामिल कीतियां जो उन्होंने आप किरत नूं हंडा के और जुल्म नूं सह के नहीं बल्कि जुल्म दे विरुद्ध लड़ के यह सारा कुछ साबित किया। जेकर गुरु जी के जीवन के उत्ते असीं थोड़ी जी झात मारते हाँ तो सब तो पहला सानू यह पता लगता है कि वह पदार्थी जीवन तो बिल्कुल परे सन और उन्होंने जिहड़ी बचपन की साखी है जिस दे विच वह अपने तन के कपड़े उतार के किसी लोड़वंद नूं दे देंदे ने, वो इस चीज़ का सबूत है, इस चीज़ का बिल्कुल सानू यह स्पष्ट करता है कि उन्होंने दुनियावी पदार्थों के विच कोई रुचि नहीं सी। बाबा बकाला विखे 22 मंजियां लगन समय आप जी का एकांत विच सरवण सिमरन करते रहना उन्होंने दुनियावी माण तो दूर होने ते विवाद तो बचण की कोशिश नूं भी दर्शाउंदा है। और जितों तक असीं देखते हैं कि उन्होंने जिहड़ी शहादत दित्ती कि कश्मीरी पंडित उन्होंने पास आए सन कि सानू साडे धर्म का प्रचार नहीं करन दिता जा रहा, सानू पूजा पाठ करन दे विच औकड़ां आ रही हैं, सानू धर्म बदलने लई मजबूर किया जा रहा, तो कश्मीरी पंडितां नूं उन्होंने दिलासा दिता और बांह फड़न का जो कार्य किया ये उन्हां दी समदृष्टि दिखाउंदा है ते उन्हां दी परोपकारी बिरती की झलक भी दिखाउंदा है। जिस जनेऊ ते उन्हां दा अपना विश्वास नहीं सी, जिस दा गुरु नानक देव जी ने भी खंडन किया सी, उसे जनेऊ की राखी वास्ते अपनी जान कुर्बान की, जिथे एक समय उन्हां दी धार्मिक खुल दी इह प्रचायक है उत्थे उन्हां दी मनुखी अधिकारां दे प्रति आजादी प्रति वचनबद्धता दा सबूत भी नजर आउंदा। जदों असीं गुरु तेग बहादुर जी दी बाणी दा व्यवहारिक पक्ष विचारदे हां तो यह सानू पता लगता है कि उन्हां दी लिखी सारी बाणी ही श्री गुरु ग्रंथ साहब जी दे विच शामिल है, जो कि रागां विच भी लिखी हुई है और राग मुक्त बाणी दोवें उहदे विच शामिल ने। सारी बाणी दे विच उन्हां ने अपने मन नूं संबोधन होके यह गल की है। मन नूं संबोधन होना मतलब कि पहला उस बाणी नूं अपने आप दे विच उचारिया, उहदे उत्ते आप पूरा उतरे, उस तों बाद उन्हां ने इस जनता नूं दुनिया नूं इस दा प्रकाश कीता। और गुरु जी दी बाणी दा विशा जिहड़ा है उह मुख रूप विच मनुख नूं संसारिक मोह त्याग के प्रभु भगती वल लगाउणा है और सारी बाणी विच इस विषय दा विस्तार कीता गया है कि प्रभु दे मिलाप लई उस दी बंदगी ते सिमरन करना जिहड़ा है उह बहुत जरूरी है। जदों उह लिखदे ने कि रे मन राम सियो कर प्रीति, सरवण गोविंद गुण सुनियो अर गाओ रसना रीति, जां फिर अगे लिखते हैं कि हर रस हर जसरे मना गायल है, जो संगी है तोरे औसर बीते हो जात है कयो मान लै मोरे, रे मन ओट ले हरिनामा जाके सिमरन दुरमत नासे पाह पद निर्वाण। सो गुरु साहब ने उस परमात्मा की ओट जिथे भी अजी अज भी जो दुखी होंगे जो अज नहीं नजर आ रहा करोना दे विच कोविड काल दे विच कि लोगों हस्पतालों के जगह नहीं मिल रही, लोगों इलाज नहीं मिल रहा, तो उससे फिर इको ओट रह जाती है कि उस परमात्मा के लड़सी लगते हैं। लेकिन दुख की गल यह है दोस्तों कि असी परमात्मा के लड़ उदों लगन की कोशिश करते हैं जदों सानू दुख हुंदा, जदों असी कष्ट विच हुंने आ, असी उदों परमात्मा नू याद नहीं करते, उस अकाल पुरख नू याद नहीं करते जदों असी खुश हुंने आ जां खुशहाल हुंने आ। सो इस करके गुरु साहब ने इस चीज की स्पष्टता सानू अपने काल दे विच ही लै आउंदी सी कि जेकर तुसी जिंदगी दे विच कुछ बनना है या उस जिंदगी नू एक लाहे लाउणा है तां जरूरी है कि असी उस परमात्मा दी ओट दे विच चली जाइए। और उन्होंने इस चीज़ का भी विरोध किया कि किसी बाहरी दिखावे की या कर्म कांड की इहदे विच लोड़ नहीं है, इहदे लई उसकी प्राप्ति लई सानू अपने अंदरों ही इस चीज़ नू पाउणा पएगा, क्योंकि मनुख जिहड़ा है वह आप संपूर्णतावां का भंडार है, जो ज्ञान है ज्ञान का सोमा है वह तुहाडे अंदर विराजमान है,
ਕਿਸੇ ਜੰਗਲ ਦੇ ਵਿੱਚ ਕਿਸੇ ਵੇਲੇ ਦੇ ਵਿੱਚ ਜਾ ਕੇ ਭਗਤੀ ਕਰਨ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਪ੍ਰਾਪਤ ਨਹੀਂ ਹੋ ਸਕਦੀਆਂ। ਸੋ ਉਹ ਕਹਿੰਦੇ ਨੇ ਕਿ ਕਾਹੇਰੇ ਬਨ ਖੋਜਣ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਂ ਹੀ ਸੰਗ ਸਮਾਈ। ਸੋ ਉਸ ਪ੍ਰਭੂ ਦੀ ਬੇਅੰਤਤਾ ਨੂੰ ਉਸ ਸਰਬ ਸ਼ਕਤੀ ਮਾਨਤਾ ਨੂੰ ਉਹਨਾਂ ਨੇ ਦੱਸਦੇ ਹੋਏ ਉਸਦਾ ਹੁਕਮ ਪਛਾਣਨ ਲਈ ਉਸਦੀ ਰਜ਼ਾ ਵਿੱਚ ਰਾਜ਼ੀ ਰਹਿਣ ਲਈ ਅਤੇ ਉਸਦੇ ਵਿਸ਼ਵਾਸ ਨੂੰ ਪੱਕਾ ਕਰਨ ਦੇ ਲਈ ਹਰ ਮਨੁੱਖ ਨੂੰ ਮੁੱਢਲਾ ਕੰਮ ਇਹੀ ਕਰਨਾ ਚਾਹੀਦਾ ਕਿ ਉਹ ਪ੍ਰਭੂ ਦੀ ਭਗਤੀ ਦੇ ਵਿੱਚ ਲੀਨ ਹੋਵੇ। ਸਾਰੇ ਸੁੱਖਾਂ ਦਾ ਦਾਤਾ ਕੇਵਲ ਪ੍ਰਭੂ ਹੈ, ਸਭ ਸੁੱਖ ਦਾਤਾ ਰਾਮ ਹੈ, ਦੂਸਰਾ ਨਾ ਕੋਈ। ਮਨੁੱਖ ਦਾ ਆਪਣਾ ਬਲ ਇੰਨਾ ਨਹੀਂ ਹੈ ਕਿ ਉਹ ਆਪ ਦੁੱਖਾਂ ਨੂੰ ਦੂਰ ਕਰ ਸਕੇ ਅਤੇ ਸੁੱਖਾਂ ਦੀ ਪ੍ਰਾਪਤੀ ਕਰ ਸਕੇ, ਭਾਵੇਂ ਉਹ ਯਤਨ ਬਹੁਤ ਸੁੱਖੇ ਕੀਏ ਦੁੱਖ ਉਹ ਕੀਓ ਨਾ ਕੋਏ ਅਨੁਸਾਰ ਲਗਾਤਾਰ ਸੁੱਖ ਲਈ ਯਤਨ ਕਰਦਾ ਰਹਿੰਦਾ ਹੈ। ਸੋ ਇਸ ਲਈ ਉਹਨਾਂ ਨੇ ਹਮੇਸ਼ਾ ਇਸ ਚੀਜ਼ ਨੂੰ ਪਰਪੱਕ ਕਰਨ ਦੀ ਕੋਸ਼ਿਸ਼ ਕੀਤੀ ਕਿ ਹਰ ਦੁਨੀਆਂ ਦੇ ਵਿੱਚ ਜਿਹੜੀ ਵੀ ਚੀਜ਼ ਹੈ ਜਿਹਦੇ ਮਗਰ ਤੁਸੀਂ ਭੌਤਿਕ ਵਸਤਾਂ ਦੇ ਮਗਰ ਲੱਗੇ ਹੋਏ ਹੋ ਉਹ ਨਾਸ਼ਵਾਨ ਹੈ, ਔਰ ਨਾਸ਼ਮਾਨਤਾ ਨੂੰ ਜਿੰਨਾ ਜ਼ੋਰ ਦੇ ਕੇ ਗੁਰੂ ਤੇਗ ਬਹਾਦਰ ਜੀ ਨੇ ਦਰਸਾਇਆ ਸ਼ਾਇਦ ਹੋਰ ਕਿਸੇ ਵੀ ਗੁਰੂ ਜਾਂ ਭਗਤ ਨੇ ਨਹੀਂ ਲਿਖਿਆ। ਸੋ ਗੁਰਮਤਿ ਸਿਧਾਂਤ ਜਲਮੈ ਕਮਲ ਦੀ ਨਿਆਣ ਰਹਿਣ ਦਾ ਹੈ। ਗੁਰੂ ਤੇਗ ਬਹਾਦਰ ਜੀ ਦੀ ਘਰ ਗ੍ਰਸਥੀ ਵਿੱਚ ਰਹਿੰਦੇ ਹੋਏ ਉਹਨਾਂ ਇੰਨੇ ਨਿਰਲੇਪ ਰਹੇ ਔਰ ਉਹਨਾਂ ਨੂੰ ਜੱਗ ਦੀ ਨਾਸ਼ਮਾਨਤਾ ਜੋ ਦਾ ਜੋ ਅਨੁਭਵ ਤੇ ਸੋਝੀ ਸੀ ਉਸਨੂੰ ਉਹ ਆਪਣੀ ਰਚਨਾ ਵਿੱਚ ਵਿਅਕਤ ਕਰਦੇ ਹਨ ਅਤੇ ਲੁਕਾਈ ਨੂੰ ਸੁਚੇਤ ਕਰਦੇ ਹਨ ਕਿ ਉਹ ਜੱਗ ਦੀ ਪਰਿਵਾਰ ਦੀ ਧਨ ਸੰਪਤੀ ਅਤੇ ਨਿੱਜ ਦੀ ਪਕੜ ਤੋਂ ਬਿਲਕੁਲ ਉੱਚਾ ਉੱਪਰ ਉੱਠਣ ਦੀ ਕੋਸ਼ਿਸ਼ ਕਰੇ। ਨਾਸ਼ਮਾਨਤਾ ਦਾ ਵੀ ਉਹਨਾਂ ਨੇ ਕਈ ਪ੍ਰਕਾਰ ਦਾ ਵਰਣਨ ਕੀਤਾ ਹੈ। ਵਸਤੂ ਪੂਰਨ ਸੰਸਾਰ ਦੀ ਨਾਸ਼ਮਾਨਤਾ ਵਿੱਚ ਇਹ ਦਿਸਦਾ ਜਗਤ ਤੇ ਇਸ ਦੀਆਂ ਸਾਰੀਆਂ ਵਸਤੂਆਂ ਆ ਜਾਂਦੀਆਂ ਨੇ। ਗੁਰੂ ਜੀ ਅਨੁਸਾਰ ਜੋ ਵੀ ਪੈਦਾ ਹੋਇਆ ਉਸਨੇ ਖਤਮ ਵੀ ਜ਼ਰੂਰ ਹੋਣਾ ਹੈ, ਫਿਰ ਉਸ ਲਈ ਮੋਹ ਜਿਹੜਾ ਉਹ ਕਿਉਂ ਪੈਦਾ ਕੀਤਾ ਜਾਵੇ ਇਸ ਬਾਰੇ ਸਾਨੂੰ ਅੱਜ ਵੀ ਵਿਚਾਰ ਕਰਨ ਦੀ ਜ਼ਰੂਰਤ ਹੈ। ਜੋ ਉਪਜਿਓ ਸੋ ਬਿਣਸ ਹੈ, ਪਰ ਉਹ ਆਜ ਕੇ ਕਾਲ ਨਾਨਕ ਹਰ ਗੁਣ ਗਾਇ ਲੈ ਛੱਡ ਸਗਲ ਜੰਜਾਲ। ਸੋ ਇੰਨੀ ਸਪਸ਼ਟਤਾ ਦੇ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਪਦਾਰਥੀ ਜੀਵਨ ਦੇ ਵਿੱਚ ਜਦੋਂ ਅਸੀਂ ਭੱਜੇ ਫਿਰਦੇ ਹਾਂ ਪਦਾਰਥੀ ਠੀਕਰੀਆਂ ਨੂੰ ਇਕੱਠਾ ਕਰਨ ਵਾਸਤੇ ਉਹਦੇ ਤੋਂ ਨਿਰਲੇਪ ਰਹਿਣ ਦੀ ਸਾਨੂੰ ਇੱਕ ਸੰਦੇਸ਼ ਦਿੱਤਾ ਸੀ। ਸਾਡੇ ਦੁੱਖਾਂ ਦਾ ਕਾਰਨ ਵੀ ਸ਼ਾਇਦ ਇਹੀ ਹੈ ਕਿ ਇਸ ਥੋੜ੍ਹੇ ਚਿਰੇ ਸੰਸਾਰ ਨੂੰ ਸਿਰਫ ਉਹਨਾਂ ਨੇ ਨਾਸ਼ਮਾਨ ਹੀ ਨਹੀਂ ਕਿਹਾ, ਸਗੋਂ ਇਸ ਨੂੰ ਮਿੱਥਿਆ ਵੀ ਕਿਹਾ ਹੈ। ਔਰ ਮਿੱਥਿਆ ਉਨੀ ਦੇਰ ਹੈ ਜਿੰਨੀ ਦੇਰ ਇਸ ਜਗਤ ਵਿੱਚ ਰਮੇ ਹੋਏ ਪ੍ਰਭੂ ਨੂੰ ਮਹਿਸੂਸ ਨਹੀਂ ਕੀਤਾ ਜਾਂਦਾ। ਜਿਸ ਦਿਨ ਤੁਸੀਂ ਉਸ ਅਕਾਲ ਪੁਰਖ ਦੇ ਸੱਚ ਨੂੰ ਮਹਿਸੂਸ ਕਰਨ ਲੱਗ ਜਾਓਗੇ, ਤੁਸੀਂ ਆਪਣੇ ਆਪ ਇਸ ਨਾਸ਼ਵਾਨ ਸੰਸਾਰ ਦੇ ਵਿੱਚ ਆਪਣੇ ਆਪ ਨੂੰ ਖੁਸ਼ ਮਹਿਸੂਸ ਕਰਨਾ ਸ਼ੁਰੂ ਕਰ ਦਿਓਗੇ। ਸੋ ਵਸਤੂ ਸੰਸਾਰ ਤੋਂ ਉਹਨਾਂ ਨੇ ਇਹ ਕਿਹਾ ਸੀ ਕਿ ਮੋਹ ਨੂੰ ਤੋੜੋ। ਅਸੀਂ ਪਰਿਵਾਰਾਂ ਦੇ ਵਿੱਚ ਮੋਹ ਦੇ ਵਿੱਚ ਬੰਨੇ ਹੋਏ ਹਾਂ, ਅਸੀਂ ਸੋਚਦੇ ਹਾਂ ਕਿ ਸ਼ਾਇਦ ਆਜੀਵਨ ਅਸੀਂ ਇਸ ਕਾਲ ਦੇ ਵਿੱਚ ਆ ਗਏ ਹਾਂ ਤੇ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸੋ ਪ੍ਰਭੂ ਦੀ ਭਗਤੀ ਨੂੰ ਪਛਾਣਨਾ, ਉਸਦੀ ਰਜ਼ਾ ਨੂੰ ਮੰਨਣਾ, ਇਹ ਗੁਰੂ ਸਾਹਿਬ ਦਾ ਸਾਰਾ ਸਦਾ ਸਾਨੂੰ ਸੰਦੇਸ਼ ਰਿਹਾ, ਔਰ ਉਹਨਾਂ ਦੀ ਜਿਹੜੀ ਸ਼ਹਾਦਤ ਹੈ ਸ਼ਾਇਦ ਅੱਜ ਵੀ ਸਾਨੂੰ ਇੱਕ ਐਸਾ ਸੰਦੇਸ਼ ਦਿੰਦੀ ਹੈ ਕਿ ਉਹਨਾਂ ਨੇ ਤਾਂ ਸ਼ਾਇਦ ਕਿਸੇ ਦੂਸਰੇ ਧਰਮ ਦੀ, ਜਿਸ ਦਾ ਸ਼ਾਇਦ ਉਸ ਤੇ ਉਹਨਾਂ ਦੇ ਨਾਲ ਸਹਿਮਤੀ ਵੀ ਨਹੀਂ ਸੀ, ਉਸ ਨੂੰ ਬਚਾਉਣ ਵਾਸਤੇ ਵੀ ਉਹਨਾਂ ਨੇ ਆਪਣੀ ਸ਼ਹਾਦਤ ਦੇ ਦਿੱਤੀ। ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇੱਕ ਵਾਰ ਫਿਰ ਪੂਰੀ ਟੀਮ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਸਾਨੂੰ ਇਸ ਪਲੇਟਫਾਰਮ ਦੇ ਵਿੱਚ ਸ਼ਾਮਿਲ ਕਰਕੇ ਔਰ ਇਸ ਮਹਾਨ ਸ਼ਖਸੀਅਤ ਦੇ ਉੱਤੇ ਵਿਚਾਰ ਸੁਣਨ ਦਾ ਮੌਕਾ ਦਿੱਤਾ ਔਰ ਮੇਰੇ ਵਰਗੇ ਇੱਕ ਅਗਿਆਨੀ ਨੂੰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਨੂੰ ਪੜ੍ਹਨ ਦਾ ਮੌਕਾ ਦਿੱਤਾ। ਮੈਂ ਡਾਕਟਰ ਕਰਮਜੀਤ ਸਿੰਘ ਜੀ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਸ਼ੁਕਰੀਆ ਜੀ। ਡਾਕਟਰ ਧਰਮ ਸਿੰਘ ਜੀ, ਥੈਂਕ ਯੂ ਡਾਕਟਰ ਅਸ਼ਵਨੀ ਭੱਲਾ ਜੀ। ਤੇ ਮੈਂ ਸਾਰਿਆਂ ਨੂੰ ਇਹ ਜ਼ਰੂਰ ਦੱਸਣਾ ਚਾਹੁੰਦਾ ਕਿ ਡਾਕਟਰ ਅਸ਼ਵਨੀ ਭੱਲਾ ਜੀ ਦੇ ਨਾਲ ਮੇਰਾ ਬੜਾ ਇੱਕ ਲੰਬਾ ਸੰਬੰਧ ਹੈ। ਇੱਕ ਕਾਲਜ 'ਚ ਅਸੀਂ ਯਾਨੀ 25 ਸਾਲ ਤੋਂ ਵੀ ਜ਼ਿਆਦਾ ਸਮੇਂ ਇਕੱਠੇ ਰਹੇ ਔਰ ਸਤੀਸ਼ ਚੰਦਰ ਧਵਨ ਗੌਰਮੈਂਟ ਕਾਲਜ ਬਹੁਤ ਸਾਰੇ ਜਿੰਨੇ ਹੀ ਕੰਮ ਕੀਤੇ ਮਿਲ ਕੇ ਉਹਨਾਂ ਨੂੰ ਕੀਤਾ। ਤੇ ਮੈਂ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਅੱਜ ਸਾਡੇ ਵਿਚਕਾਰ ਡਾਕਟਰ ਅਸ਼ਵਨੀ ਭੱਲਾ ਜੀ ਨੇ ਆ ਕੇ ਸਾਡਾ ਇਹ ਇਨਵੀਟੇਸ਼ਨ ਕਬੂਲ ਕਰਕੇ ਔਰ ਗੁਰੂ ਤੇਗ ਬਹਾਦਰ ਜੀ ਦੇ ਬਾਰੇ ਜਿਹੜੀ ਆਪਣੀ ਗਿਆਨ ਹੈ ਉਹ ਜ਼ਰੂਰ ਸਾਡੇ ਨਾਲ ਸਾਂਝਾ ਕੀਤਾ। ਤੇ ਇਹਨਾਂ ਨੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ ਗੁਰੂ ਜੀ ਦੀ ਲਾਈਫ ਫਿਲੋਸਫੀ ਹੈ ਬੜੇ ਅੱਛੇ ਸ਼ਬਦਾਂ ਦੇ ਨਾਲ ਸਾਡੇ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ। ਯਾਨੀ ਇੱਕ ਇੱਕ
छोटी तो लैके और आप कह सकते हैं भी वह चीज़ जी बहुत वड्डी हो सकती है वह कुरबानी वर्गी भी हो सकती है, यानी उन्होंने चीज़ों बड़े अच्छे शब्दों के नाल साडे नाल सांझ पाई है। और मैं उम्मीद करदा कि साडे जिन्हें विद्यार्थी है और जिन्हें भी नाल साडे जुड़े है वह जरूर अपने जीवन च इन्हों चीज़ों अपनाने की कोशिश कर। हुण मैं बेनती करूँगा डॉक्टर सरबजिंदर सिंह जी कि जो कि मुखी ने गुरु ग्रंथ साहब जो स्टडी सेंटर है पंजाब यूनिवर्सिटी पटियाला और बड़े उगे जड़े एक आप कह सकते हैं कि लेखक है और जिन्हें अज बुक जिमें वीसी साहब ने दसिया कि अज ओदा घुंड छकाई भी हो रही है तो मैं अपने वालों भी और पंजाब स्टेट ओपन यूनिवर्सिटी वालों भी उन्होंने मुबारकबाद देना और उन्होंने इनवाइट कर दें कि वो जरूर गुरु जी बारे साढ़े नाल अपने विचार जोड़े साझे कर। डॉक्टर सरबजिंदर सिंह जी सर अपने आप नूं अनम्यूट करो आवाज। सरबजिंदर जी अपने अनम्यूट कर लो जी। जो ज्ञान है ज्ञान दा सोमा है। डॉक्टर सुनिए डॉक्टर साहब दा की एक सेकंड सर एक मैं कर दियो तुसीं आप अपने नूं कर दियो। हेलो हां जी सर आ रही है जी आवाज। गुरु हुक्म है बबाणिया कहानिया पुत सपुत करेन ते इस दे भावअर्थ जिहड़े ने जो मैनू समझाउंदे ने कि विरासत दे फखर नू याद करना अते उस नू जन समूह दे मस्तक दा भाग बना देना ये जागदियां कौमां जागदे खितियां जागदे सभ्याचारां जागदे धर्मां अते जागदे कौमां दी निशानी हुंदी है। जिहड़ियां भी कौमां अपनी विरासत दे फखर नू भुल जांदियां ने वो अपना सरूप भी गवा लैंदियां ने वो अपना सिद्धांत भी गवा लैंदियां ने पर जिहड़ियां कौमां अपनी विरासत दे फखर दे सन्मुख होके चलदियां ने उस सदैव समें लई अमर हो जांदियां ने ये इतिहासक तत्थ है। तो मैनू लगता है कि अज जगत गुरु बाबा ओपन यूनिवर्सिटी दे वाइस चांसलर साहब की अगवाई दे विच सारा कुछ ओही कर रहे हैं वाइस चांसलर डॉक्टर करमजीत सिंह होरां दी अगवाई दे विच कि असीं अपनी विरासत दे फखर नूं रूपमान करन लई इत्थे दो घंटे एकत्र होए हां ते वो सारियां गल्लां आपां करांगे क्योंकि मेरे अध्यापक जिहड़े ने डॉक्टर बलकार सिंह होरी डॉक्टर गरेवाल होरी वो सारे जिहड़े ने आउण वाले समें दे विच आपां नूं संबोधित होणगे। डॉक्टर करमजीत होर उन्होंने मैनू जदों कल ये हुक्म किया असल च मेरा बहुत मुहब्बत है इन्हां नाल ते मैनू लगता है कि पंजाब दे विच एक इहो जिहा वाइस चांसलर है जिसने अपनी वाइस चांसलर कुर्सी नहीं आउण दिता क्योंकि जो मेरा बहुत सारे वाइस चांसलर नाल वाह पिया है उत्थे जदों जाईदा है कुर्सी नाल गल करी दी है वाइस चांसलर गुम हुंदा है पर जदों ओपन यूनिवर्सिटी में जाके गल करी दी है ते जो जदों डॉक्टर करमजीत बाहां अड़ के अगे अगे नूं भज के आउंदा है कोरोना तों बेखौफ हो के ते ओ वाकया ही मैनूं लगदा है कि सच्चे पातशाह हजूर गुरु नानक दा सिख जिहड़ा है जिसने गुरु तेग बहादुर सच्चे पातशाह हजूर को गुड़ती लई अते गुरु गोबिंद सिंह सच्चे पातशाह हजूर दे आनंदपुर दे ऐलाननामे दे नाल जुड़िया होवे मैनूं हमेशा सदैव करमजीत होरां दे विचों झलक महसूस हुंदी है। साडे सामने जिहड़ी अज दी गल है उह है कि गुरु तेग बहादुर साहिब जी नूं उहनां दे बाणी दे सन्मुख रख के वेखण निरखण ते परखण दा जतन करना। आपां सारे जाणदे हां पिछले लगभग 6 महीनिआं तों प्रकाश पुरब के 400 साल इन्हां वड्डे फंक्शनां नूं असीं सारे समर्पित हाँ बड़े वड्डे ऐलाननामे हो चुके ने की करना है किवें करना है की कीता जाएगा ये तीन वड्डे प्रश्न ने। जदों ये तिना वड्डे प्रश्नां दा असीं एनालाइज करदे हाँ ते मेरे सामने ये ऐलाननामे जिहड़े ने ये वड्डे प्रश्न खड़े करदे ने जिहड़े मेरे अंदर घोल करदे ने
क्योंकि मेरे सामने एक प्रश्न है कि असी इस पूखण दे जिहड़े लोग हाँ कि वो समर्थ हैं कि गुरु पातशाह दे बारे कीते गए ऐलाननामिआं नूं उस सिद्धांतक तौर उत्ते प्रैक्टिकल तौर उत्ते इस तत्त उत्ते एस्टैबलिश कर सकन, क्योंकि जदों परत दर परत असी उन्हां प्रश्नां दा अध्ययन करदे हाँ ते फिर समस्यावां दे जंगल भी सामने उभरदे, क्योंकि मैनू लगता है जो मैं महसूस करता हाँ कि साड़ी जिहड़ी बिरती है वो संतुष्टि मार्ग वाल हो गई है, क्योंकि असी संतुष्ट हो जाने हाँ, असी वो गल्लां करदे हाँ, असी गुरु तेग बहादुर सच्चे पातशाह हजूर वाला जिहड़ा साडे अंदर तड़प मार्ग है उस तो पासे होके असी संतुष्टि मार्ग नूं अडोप्ट कर लिया है। ते संतुष्टि मार्ग दे विच फिर गल्लां की रह जांदियां ने कि असी पातशाह हजूर का 1621 ते 1675 का वो समा असी अपने सन्मुख रख के इस पूरे साल विच गल्लां करन दा जतन करांगे। मैनू ये डर है ते मैनू ये लगता भी है कि इंज ही होएगा, पर जेकर असी केवल उस 54 साल दे समय नू सन्मुख रख के ही गल्लां करनियां ने, अपनी विरासत दे फखर दियां बातां पाउणियां ने, ते विरासत दे फखर दियां बातां पा के संतुष्ट होके सौ जाना है, ते फिर मैनू लगता है कि साडा मुख गुरु वाल नहीं होएगा, साडी पिठ गुरु वाल होएगी, क्योंकि गुरु वाल जे मुख करके चलना है ते फिर सानू अपने समकाल अते गुरु पातशाह दे समकाल दा टोटल एनालिसिस करना पएगा, अते उस एनालिसिस दे आधार ते सानू नतीजे कढ़ने पए पैणगे। अते जिवें अश्विनी जी होरां ने हुणे गल कीती सी कि इह समुच्चा संसार जदों अज मूलवादी बिरतियां दा धारणी हो चुका है ते उन्हां मूलवादी बिरतियां दी धारणा विचों निकल के असी जदों इस धरत उत्ते भै काहू को देत नै नै भै मानत आन दा सिद्धांतक प्रसंग अस्टैबलिश करना है, ते फिर उस लई जिहड़ा सीस है वह तली ते रखना पएगा, जिस ते मैनूं लगता है कि असी समर्थ नहीं हाँ। उदाहरण लई असी गुरु पातशाह दे समकाल की गल कर ली, अपने समकाल की गल कर लीए, गुरु बाणी की गल कर लीए, अते गुरु प्रैक्टिस की गल कर रही है, ते उस वेले गुरु ग्रंथ साहिब दे विच जो रूपमान हो रहा है कि महावाक है नानक राज चलाया, क्योंकि बाणी की गल करनी है, नानक राज चलाया, हुण किहो जिहा राज चलाया है, क्योंकि एक राज जिहड़ा है ओ गुरु नानक पातशाह तो लेके दसम पातशाह हजूर दे सन्मुख है, तो राज की कह रहा है, ओ राज उन्हां मूलवादी बिरतियां दी गल कर रहा है जिन्हां दी बात अश्विनी जी होरी पाक इत्थे गए। ओ मूलवादी बिरतियां की ने कि तुर पूर्व तो लेके तुर पश्चिम तक कुल हिंदुस्तान दे विच दारुल इस्लाम नूं एस्टैबलिश करना, कि किहड़ा झंडा होएगा ਉਹ ਹਰਿਆ ਝੰਡਾ ਹੋਏਗਾ ਤੇ ਉਸ ਹਰੇ ਝੰਡੇ ਦੇ ਅਧੀਨ ਸੁਨਤ ਦਾ ਰਾਜ ਹੋਏਗਾ ਅਤੇ ਉਸ ਸੁਨਤ ਦੇ ਰਾਜ ਵਿੱਚ ਇੱਕ ਉਹੀ ਸਲੋਗਨ ਪੜਿਆ ਜਾਏਗਾ ਲਾ ਇਲਾਹਾ ਇਲ ਅੱਲਾ ਮੁਹੰਮਦ ਰਸੂਲ ਅੱਲਾ। ਕਿਸੇ ਨੂੰ ਬੋਲਣ ਦਾ ਅਧਿਕਾਰ ਨਹੀਂ ਹੋਏਗਾ, ਕੋਈ ਆਪਣੇ ਭਾਵਨਾ ਕੋਈ ਆਪਣੇ ਇਮੋਸ਼ਨ ਕੋਈ ਆਪਣੇ ਧਰਮ ਕੋਈ ਆਪਣੇ ਸੱਭਿਆਚਾਰ ਦੀ ਬਾਤ ਨਹੀਂ ਪਾ ਸਕੇਗਾ, ਉਹ ਕੇਵਲ ਤੇ ਕੇਵਲ ਗੱਲ ਕਰੇਗਾ ਸੁਨਤ ਦੇ ਰਾਜ ਦੀ। ਪਰ ਪਾਤਸ਼ਾਹ ਹਜ਼ੂਰ ਨੇ ਕੀ ਕਿਹਾ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ, ਪਾਤਸ਼ਾਹ ਹਜ਼ੂਰ ਨੇ ਕੀ ਕਿਹਾ ਕਿ ਭੈ ਕਾਹੂ ਕੋ ਦੇਤ ਨੈ ਨੈ ਪੈ ਮਾਨਤਾਨ, ਹੁਣ ਨਾ ਕੋ ਬੈਰੀ ਨਾ ਹੀ ਬੇਗਾਨਾ, ਭੈ ਕਾਹੂ ਕੋ ਦੇਤ ਨੈ ਉਸ ਦੇ ਵਿੱਚੋਂ ਗੁੰਮ ਹੈ, ਕਿਉਂਕਿ ਉੱਥੇ ਭੈ ਹੈ, ਨਾ ਕੋ ਬੈਰੀ ਨਾ ਹੀ ਬੇਗਾਨਾ ਨਹੀਂ ਹੈ, ਜਾਂ ਤੇ ਮੁਸਲਮਾਨ ਹੋ ਜਾਓ ਨਹੀਂ ਤੇ ਸਾਰੇ ਬੈਰੀ। ਹੁਣ ਮੇਰਾ ਸਮਕਾਲ ਹੈ, ਮੇਰੇ ਸਮਕਾਲ ਦੀ ਸਿਚੁਏਸ਼ਨ ਕੀ ਹੈ, ਮੇਰਾ ਸਮਕਾਲ ਕੀ ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਦੇ ਸਮਕਾਲ ਤੋਂ ਭਿੰਨ ਹੈ, ਕੀ ਮੇਰਾ ਸਮਕਾਲ ਜਿਹੜਾ ਹੈ ਉਹ ਵੀ ਸੰਸਾਰ ਦੇ ਵਿੱਚ ਵੰਡ ਦਰ ਵੰਡ ਟੁੱਕੜ ਵੰਡ ਦਾ ਸਲੋਗਨ ਤੇ ਨਹੀਂ ਦੇ ਰਿਹਾ? ਜੇ ਉਹ ਸਲੋਗਨ ਦੇ ਰਿਹਾ ਹੈ
ਤੇ ਫਿਰ ਭੈ ਕਾਹੂ ਕੋ ਦੇਤਨਾ ਨੈ ਭੈ ਮਾਨਤ ਆਨ ਦਾ ਕਨਸੈਪਟ ਜਾਂ ਨਾ ਕੋ ਬੈਰੀ ਨਾ ਹੈ ਬੇਗਾਨਾ ਦਾ ਕਨਸੈਪਟ ਜਿਹੜਾ ਹੈ ਉਹ ਤੇ ਸੰਪੂਰਨ ਰੂਪ ਵਿੱਚ ਗੁੰਮ ਹੈ। ਤੇ ਗੱਲ ਉਹੀ ਹੋ ਰਹੀ ਹੈ ਕਿ ਤੁਰ ਪੂਰਬ ਤੋਂ ਲੈ ਕੇ ਤੁਰ ਪੱਛਮ ਤੱਕ ਅੱਜ ਵੀ ਇੱਕੋ ਰਾਜ ਹੋਏਗਾ ਤੇ ਉਹ ਰਾਜ ਕਿਹੋ ਜਿਹਾ ਹੈ ਉਸਦੇ ਬਾਰੇ ਆਪਾਂ ਕਿਸੇ ਨੂੰ ਵੀ ਨਾ ਕੋਈ ਭੁੱਲ ਹੈ ਨਾ ਅਸੀਂ ਉਸਦੀ ਕੋਈ ਅਣਦੇਖੀ ਕਰ ਸਕਦੇ ਹਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਹਜ਼ੂਰ ਵੱਲ ਵੇਖੋ, ਗੁਰੂ ਨਾਨਕ ਹਜ਼ੂਰ ਦੀ ਪ੍ਰੈਕਟਿਸ ਨੂੰ ਵੇਖੋ, ਗੁਰੂ ਤੇਗ ਬਹਾਦਰ ਸਾਹਿਬ ਹਜ਼ੂਰ ਦੇ ਸਮੇਂ ਨੂੰ ਵੇਖੋ, ਉਹਨਾਂ ਦੀ ਪ੍ਰੈਕਟਿਸ ਨੂੰ ਵੇਖੋ। ਗੁਰੂ ਤੇਗ ਬਹਾਦਰ ਸਾਹਿਬ ਜਾਂ ਗੁਰੂ ਨਾਨਕ ਸਾਹਿਬ ਕੀ ਕਹਿੰਦੇ ਨੇ ਕਿ ਨਹੀਂ ਅਸੀਂ ਇਸ ਹਿੰਦੁਸਤਾਨ ਨੂੰ ਇੱਕ ਰੰਗ ਵਿੱਚ ਤਬਦੀਲ ਨਹੀਂ ਹੋਣ ਦੇਵਾਂਗੇ, ਸਾਨੂੰ ਵਿਭਿੰਨਤਾ ਦਾ ਜਿਹੜਾ ਪ੍ਰਸੰਗ ਅਕਾਲ ਪੁਰਖ ਜਿਹੜਾ ਸਮਾਨਾ ਨੇ ਬਿਲਡ ਕੀਤਾ ਹੈ ਉਸੇ ਵਿਭਿੰਨਤਾ ਦੇ ਪ੍ਰਸੰਗ ਨੂੰ ਹਿੰਦੁਸਤਾਨ ਦੇ ਕੋਨੇ ਕੋਨੇ ਵਿੱਚ ਅਸਟੈਬਲਿਸ਼ ਕਰਾਂਗੇ। ਤੇ ਜੇਕਰ ਉਸ ਵਿਭਿੰਨਤਾ ਨੂੰ ਖਤਮ ਕਰਨ ਦਾ ਕਿਸੇ ਨੇ ਯਤਨ ਕੀਤਾ ਤੇ ਅਸੀਂ ਸਿਰ ਵੀ ਦੇ ਦਿਆਂਗੇ। ਧਿਆਨ ਨਾਲ ਵੇਖਣ ਦਾ ਯਤਨ ਕਰੋ, ਪਾਤਸ਼ਾਹ ਹਜ਼ੂਰ ਗੁਰੂ ਨਾਨਕ ਪਾਤਸ਼ਾਹ ਕੀ ਹੈ ਕਿ ਉਹ ਤੁਰ ਪੂਰਬ ਤੋਂ ਭਗਤ ਜੈਦੇਵ ਨੂੰ ਲੈਂਦੇ ਨੇ। ਹਾਲਾਂਕਿ ਭਗਤ ਜੈਦੇਵ ਦੀ ਜਦੋਂ ਜਨਮ ਦੀ ਗੱਲ ਕਰਦੇ ਨੇ ਤੇ ਬਹੁਤ ਸਾਰੇ ਵੰਡ ਵੱਖਰੇ ਵੇ ਨੇ, ਪਰ ਜੇਕਰ ਤੁਸੀਂ ਕਲਿੰਗਾ ਉਸ ਵੇਲੇ ਦੀ ਉਹ ਸਟੇਟ ਜਿੱਥੇ ਭਗਤ ਜੈਦੇਵ ਰਹਿ ਰਹੇ ਸੀ, ਅੜੀਸਾ ਤੇ ਬੰਗਾਲ ਦਾ ਬਿਲਕੁਲ ਮੱਧ, ਕਲਿੰਗਾ ਦੀ ਉਸ ਪਲੇਸ ਉੱਤੇ ਅੱਜ ਵੀ ਜਾ ਕੇ ਵੇਖੋ ਤੇ ਭਗਤ ਜੈਦੇਵ ਹੋਰਾਂ ਦਾ ਜਿਹੜਾ ਅਸਥਾਨ ਹੈ ਉੱਥੇ ਜਨਮ ਜਿਹੜਾ ਹੈ ਉਹ 1170 ਵਿੱਚ ਲਿਖਿਆ ਹੈ। ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਵੇਖੋ ਕਿ ਉਹ ਕਿੱਥੇ ਜਾਂਦੇ ਨੇ, ਜਦੋਂ ਆਪਣੀਆਂ ਯਾਤਰਾਵਾਂ ਦੇ ਦਰਮਿਆਨ ਜਾਂਦੇ ਨੇ ਤੇ ਸਰਬ ਪ੍ਰਥਮ ਉਹ ਬਾਣੀ ਕੇ ਦੀ ਇਕੱਤਰ ਕਰਦੇ ਨੇ ਭਗਤ ਜੈਦੇਵ ਦੀ, ਜਿਹੜਾ ਤੁਰ ਪੂਰਬ ਨੂੰ ਬਿਲੋਂਗ ਕਰਦਾ, 1170 ਵਿੱਚ ਪੈਦਾ ਹੋਇਆ ਹੈ। ਗੁਰੂ ਪਾਤਸ਼ਾਹ ਪੱਛਮ ਵੱਲ ਜਾਂਦੇ ਨੇ ਤੇ ਬਾਣੀ ਇਕੱਤਰ ਕਰਦੇ ਨੇ, ਤੇ ਉਹ ਬਾਣੀ ਇਕੱਤਰ ਕਿਹਦੀ ਕਰਦੇ ਨੇ, ਬਾਬੇ ਫਰੀਦ ਦੀ ਜਿਹੜਾ 1173 ਵਿੱਚ ਪੈਦਾ ਹੋਇਆ ਹੈ। ਹੁਣ ਬਾਬੇ ਫਰੀਦ ਲਈ ਉਸ ਸਮਕਾਲ ਦੇ ਵਿੱਚ ਜਿਹੜਾ ਭਗਤ ਜੈਦੇਵ ਹੈ ਉਹ ਕਾਫਰ ਹੈ, ਬਾਬੇ ਫਰੀਦ ਦੇ ਧਰਮ ਲਈ, ਬਾਬੇ ਫਰੀਦ ਦੇ ਸਮਕਾਲ ਲਈ, ਬਾਬੇ ਫਰੀਦ ਦੇ ਵੇਲੇ ਦੀ ਸਟੇਟ ਲਈ ਭਗਤ ਜੈਦੇਵ ਜਿਹੜਾ ਹੈ ਉਹ ਕਾਫਰ ਹੈ, ਤੇ ਜੈਦੇਵ ਬਾਬੇ ਦੇ ਧਰਮ ਲਈ ਜਿਹੜਾ ਬਾਬਾ ਫਰੀਦ ਹੈ ਉਹ ਮਲੇਸ਼ ਹੈ। ਹੁਣ ਕਾਫਰ ਅਤੇ ਮਲੇਸ਼ ਦੀ ਇਹ ਗੁੰਝਲ ਜਿਹੜੀ ਉਸ ਵੇਲੇ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਉਹ ਕਿਵੇਂ ਤੋੜਦੇ ਨੇ, ਉਸਨੂੰ ਨੀਝ ਨਾਲ ਵੇਖਣ ਦਾ ਯਤਨ ਕਰਨਾ ਚਾਹੀਦਾ। ਭਗਤ ਜੈਦੇਵ ਦੀ ਬਾਣੀ ਲਈ, ਬਾਬੇ ਫਰੀਦ ਦੀ ਬਾਣੀ ਲਈ ਅਤੇ ਦੋਵਾਂ ਦੀ ਕੜਿੰਗੜੀ ਪਵਾ ਦਿੱਤੀ। ਅੱਜ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਸੁਭਾਏਮਾਨ ਹੈ ਅਸੀਂ ਉਸਦੀ ਨਜ਼ਰਸਾਨੀ ਕਰੀਏ, ਤੇ ਜਿਹੜੀ ਆਪਾਂ ਗੱਲ ਕੀਤੀ ਸੀ ਕਿ ਨਾ ਕੋ ਬੈਰੀ ਨਾ ਹੀ ਬੇਗਾਨਾ ਦਾ ਜਿਹੜਾ ਸੰਵਿਧਾਨਿਕ ਪ੍ਰਸੰਗ ਹੈ, ਦਾ ਜਿਹੜਾ ਸੰਵਿਧਾਨ ਹੈ, ਦਾ ਜਿਹੜਾ ਕਾਨਸਟੀਟਿਊਸ਼ਨ ਹੈ, ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਰੂਪਮਾਨ ਹੋਇਆ ਨਜ਼ਰ ਆਉਂਦਾ ਹੈ। ਜਦੋਂ ਕੇਵਲ 6 ਗੁਰੂ ਸਾਹਿਬ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਉਹਨਾਂ ਤੋਂ ਉਪਰੰਤ ਜਦੋਂ ਨਿਗਾਹ ਮਾਰਦੇ ਹਾਂ ਤੇ ਗੁਰੂ ਪਾਤਸ਼ਾਹ ਨੇ 30 ਉਹਨਾਂ ਵੱਡੇ ਮਹਾਂਪੁਰਖਾਂ ਦੀ ਬਾਣੀ ਨੂੰ ਇਕੱਤਰ ਕੀਤਾ ਜਿਹੜੇ ਵੱਖ ਵੱਖ ਧਰਮਾਂ, ਵੱਖ ਵੱਖ ਸੱਭਿਆਚਾਰਾਂ, ਵੱਖ ਵੱਖ ਬੋਲੀਆਂ, ਵੱਖ ਵੱਖ ਭੂਗੋਲਿਕ ਖਿੱਤਿਆਂ ਨਾਲ ਨੂੰ ਬਿਲੋਂਗ ਕਰਦੇ ਸਨ। ਤੇ ਅੱਜ ਜੇਕਰ ਅਸੀਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ 400 ਸਾਲਾਂ ਵਿਰਾਸਤੀ ਸਮੇਂ ਨੂੰ ਅਸੀਂ ਸੈਲੀਬ੍ਰੇਸ਼ਨ ਦਾ ਰੂਪ ਬਣਾਉਣਾ ਹੈ ਤੇ ਸਾਨੂੰ ਸਮੁੱਚੇ ਹਿੰਦੁਸਤਾਨ ਨੂੰ, ਸਾਨੂੰ ਸਮੁੱਚੇ ਸੰਸਾਰ ਨੂੰ ਇਹ ਦੱਸਣਾ ਪਏਗਾ ਕਿ ਇੱਕ ਇਹੋ ਜਿਹਾ ਸਮਾਂ ਆ ਜਾਏਗਾ ਜਦੋਂ ਦੁਨੀਆਂ ਉੱਤੇ ਕੁੱਲ ਬਾਰਡਰ ਜਿਹੜੇ ਨੇ ਟੁੱਟ ਜਾਣਗੇ, ਬਾਉਂਡਰੀਜ਼ ਖਤਮ ਹੋ ਜਾਣਗੀਆਂ। ਉਸ ਵੇਲੇ ਇੱਕ ਤੁਹਾਨੂੰ ਸੰਵਿਧਾਨ ਕਾਨਸਟੀਟਿਊਟ ਕਰਨਾ ਪਏਗਾ। ਉਸ ਸੰਵਿਧਾਨ ਦਾ ਜਿਹੜਾ ਰੂਪ ਹੈ, ਉਸ ਸੰਵਿਧਾਨ ਦੀ ਜਿਹੜੀ ਪੈਟਰਨ ਹੈ, ਉਸ ਸੰਵਿਧਾਨ ਦਾ ਜਿਹੜਾ ਸਟਰਕਚਰ ਹੈ, ਉਸਦਾ ਰੂਪ ਕਿਹੜਾ ਹੈ, ਉਹ ਗੁਰੂ ਗ੍ਰੰਥ ਸਾਹਿਬ ਵਾਲਾ ਹੋਏਗਾ, ਜਿਸ ਦੇ ਵਿੱਚ ਇੱਕ ਆਵਾਜ਼ ਆ ਰਹੀ ਹੈ, ਕੋਈ ਬੋਲੇ ਰਾਮ ਰਾਮ, ਕੋਈ ਖਦਾਏ, ਕੋਈ ਸੇਵੇ ਗਸਾਈਆਂ, ਕੋਈ ਆਲਾਏ। ਤੇ ਇਹ ਨਾਦ ਜਦੋਂ ਵੀ ਕਿਸੇ ਖਿੱਤੇ ਵਿੱਚ ਗੂੰਜੇਗਾ ਉਸ ਦੇ ਵਿੱਚ ਵਿਭਿੰਨਤਾ ਦਾ ਪ੍ਰਕਾਸ਼ ਹੋਏਗਾ। ਮੈਂ ਬਹੁਤ ਕੁਛ ਛੱਡਦਾ ਹਾਂ ਕਿਉਂਕਿ ਗਰੇਵਾਲ ਸਾਹਿਬ ਉਹਨਾਂ ਦਾ ਲੰਮਾ ਭਾਸ਼ਣ ਹੁੰਦਾ ਹੈ, ਮੈਂ ਉਹਨਾਂ ਦੀ ਸਮਾਂ ਬਚਾਉਣਾ ਹੈ। ਇਹ ਅੱਗੇ ਸਟੈਪ ਮੈਂ ਥੋੜਾ ਛੱਡ ਕੇ ਚੱਲਦਾ ਹਾਂ ਕਿ ਤੁਸੀਂ ਇਸ ਸਿਧਾਂਤਕ ਪ੍ਰਸੰਗ ਨੂੰ ਜਦੋਂ ਤੁਸੀਂ ਗੁਰੂ ਅਰਜਨ ਪਾਤਸ਼ਾਹ ਦੇ ਵੇਲੇ ਲੈ ਕੇ ਆਉਂਦੇ ਜੋ
ਤੇ ਗੁਰੂ ਅਰਜਨ ਪਾਤਸ਼ਾਹ ਕੀ ਕਰਦੇ ਨੇ 1599 ਨੂੰ ਉਹ ਸੰਪਾਦਨ ਦਾ ਕਾਰਜ ਸ਼ੁਰੂ ਕਰਦੇ ਨੇ ਤੇ 1604 ਨੂੰ ਇਹ ਸੰਪਾਦਨ ਸੰਪੂਰਨ ਹੋ ਜਾਂਦਾ। ਗੁਰੂ ਗ੍ਰੰਥ ਸਾਹਿਬ ਦੀ ਲਿਖਤ ਦਾ ਜਿਹੜਾ ਕਾਰਜ ਹੈ ਉਹ ਪੰਜ ਗੁਰਸਿੱਖਾਂ ਨੇ ਨਿਭਾਇਆ। ਪੰਜ ਗੁਰਸਿੱਖਾਂ ਨੂੰ ਅਸੀਂ ਭੁੱਲ ਗਏ ਹਾਂ, ਚਾਰ ਗੁਰਸਿੱਖਾਂ ਨੂੰ ਭੁੱਲ ਗਏ ਹਾਂ, ਭਾਈ ਗੁਰਦਾਸ ਜੀ ਸਾਡੀ ਚੇਤਿਆਂ ਦਾ ਭਾਗ ਹੈ, ਪਰ ਧਿਆਨ ਰਹੇ ਕਿ ਭਾਈ ਗੁਰਦਾਸ ਜੀ ਹੋਰਾਂ ਫਾਈਨਲ ਲਿਖਿਆ ਹੈ। ਚਾਰ ਨਾਲ ਹੋਰ ਸਿੱਖ ਗੁਰਸਿੱਖ ਨੇ ਜਿਹੜੇ ਸਾਡੇ ਚੇਤਿਆਂ ਚੋਂ ਪੂਰਨ ਤੌਰ ਤੇ ਗੁੰਮ ਹੋ ਚੁੱਕੇ। ਕੀ ਇਹ ਵਿਰਾਸਤੀ ਫਕਰ ਦੇ ਵਿੱਚ ਸਾਡੇ ਚੇਤਿਆਂ ਵਿੱਚ ਉਹ ਪੁਨਰ ਸਿਰਜਤ ਨਹੀਂ ਹੋਣਾ ਚਾਹੁੰਦੇ? ਅੱਗੇ ਚੱਲ, ਹਰਿਮੰਦਰ ਸਾਹਿਬ ਦੀ ਉਸਾਰੀ ਪ੍ਰਕਾਸ਼ ਤੋਂ ਪਹਿਲਾਂ ਹਰਿਮੰਦਰ ਸਾਹਿਬ ਦੀ ਉਸਾਰੀ ਹੈ, ਉਹਦੀ ਨੀਂਹ ਕੌਣ ਰੱਖਦਾ ਹੈ? ਸਾਈਂ ਮੀਆਂ ਮੀਰ। ਤੇ ਸਾਈਂ ਮੀਆਂ ਮੀਰ ਦਾ ਨੀਂਹ ਰੱਖਣਾ ਇਸ਼ਾਰਾ ਕਿਸ ਵੱਲ ਕਰ ਰਿਹਾ ਹੈ ਕਿ ਹਿੰਦੁਸਤਾਨ ਦੀ ਜਿਹੜੀ ਡਾਇਵਰਸਿਟੀ ਹੈ ਉਹਨੂੰ ਮੈਂ ਪ੍ਰੋਟੈਕਟ ਕਰਾਂਗਾ, ਉਸ ਬਲ ਦੀ ਮਿਸਾਲ ਨੂੰ ਮੈਂ ਬੁਝਣ ਨਹੀਂ ਦੇਵਾਂਗਾ, ਮੈਂ ਦੋਵੇਂ ਪੰਨੇ ਹੱਥ ਰੱਖਾਂਗਾ ਤਾਂ ਕਿ ਉਹ ਮਿਸਾਲ ਜਿਹੜੀ ਹੈ ਲੱਟ ਲੱਟ ਬੜੀ ਜਾਵੇ। ਪਰ ਕੀ ਗੁਰੂ ਪਾਤਸ਼ਾਹ ਦੇ ਸਮਕਾਲ ਦੇ ਵਿੱਚ ਉਹ ਵਾਪਰਿਆ ਜਾਂ ਮੇਰੇ ਸਮਕਾਲ ਵਿੱਚ ਉਹ ਵਾਪਰ ਰਿਹਾ ਹੈ? ਕੀ ਪ੍ਰਸ਼ਨ ਓਨੇ ਹੀ ਵੱਡੇ ਨਹੀਂ ਹਨ ਜਿੰਨੇ ਉਦੋਂ ਸਨ? ਪਾਤਸ਼ਾਹ ਹਜ਼ੂਰ ਦੀ ਸ਼ਹਾਦਤ ਨੂੰ ਦੇ, ਗੁਰੂ ਅਰਜਨ ਪਾਤਸ਼ਾਹ ਦੀ ਜਦੋਂ ਸ਼ਹਾਦਤ ਹੁੰਦੀ ਹੈ ਤੇ ਉਹਨਾਂ ਦੇ ਉੱਤੇ ਜਿਹੜਾ ਤਤਕਾਲੀਨ ਆਰੋਪ ਆਇਦ ਕੀਤਾ ਜਾਂਦਾ ਹੈ ਜਿਹਨੂੰ ਅਮੀਜੀਏਟ ਕਾਜ ਉਹ ਪਨਿਸ਼ਮੈਂਟ ਦਾ ਗਿਣਿਆ ਜਾਂਦਾ, ਉਹ ਕੀ ਲਿਖਦਾ ਹੈ ਕਿ ਉਸ ਹਕੀਰ ਮਨੁੱਖ ਨੇ ਖੁਸਰੋ ਦੀ ਸਹਾਇਤਾ ਕੀਤੀ। ਹੁਣ ਖੁਸਰੋ ਕੌਣ ਹੈ? ਖੁਸਰੋ ਤੇ ਮੁਸਲਮਾਨ ਹੈ, ਲਾ ਇਲਾਹਾ ਇਲੱਲਾ ਦਾ ਜਾਪ ਕਰਦਾ ਹੈ, ਸੁਨਤ ਦਾ ਪੈਰੋਕਾਰ ਹੈ, ਤੇ ਗੁਰੂ ਪਾਤਸ਼ਾਹ ਨਾ ਸੁਨਤ ਦੇ ਪੈਰੋਕਾਰ ਨੇ ਨਾ ਲਾ ਇਲਾਹਾ ਇਲੱਲਾ ਦੇ ਪੈਰੋਕਾਰ ਨੇ। ਪਰ ਕਿਉਂਕਿ ਖੁਸਰੋ ਜਿਹੜਾ ਹੈ ਪਾਤਸ਼ਾਹ ਹਜ਼ੂਰ ਕੋ ਜਦੋਂ ਆਉਂਦਾ ਹੈ ਤੇ ਸ਼ਰਨ ਆਏ ਕੀ ਪੈਜ ਰਾਖ ਦਾ ਕਾਨਸੈਪਟ ਜਿਹੜਾ ਹੈ ਗੁਰੂ ਪਾਤਸ਼ਾਹ ਨੇ ਉਹਨੂੰ ਅਸਟੈਬਲਿਸ਼ ਨਹੀਂ ਕਰਨਾ, ਉਸਨੂੰ ਆਪਣਾ ਸਿਰ ਦੇ ਕੇ ਵੀ ਨਿਭਾਉਣਾ ਹੈ। ਤੇ ਨਤੀਜਤਨ ਕੀ ਹੁੰਦਾ ਹੈ? ਗੁਰੂ ਪਾਤਸ਼ਾਹ ਨੂੰ ਤਤੀ ਤਵੀ ਉੱਤੇ ਬੈਠਣਾ ਪੈਂਦਾ ਹੈ, ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਹੋ ਜਾਂਦੀ ਹੈ। ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਜਦੋਂ ਹੋ ਜਾਂਦੀ ਹੈ, ਬਾਲ ਹਰਗੋਬਿੰਦ ਨੂੰ ਗੁਰਗੱਦੀ ਦਿੱਤੀ ਜਾਣੀ ਹੈ। ਬਾਬਾ ਬੁੱਢਾ ਜੀ ਸੇਲੀ ਟੋਪੀ ਮਾਲਾ ਮੰਜੀ ਲੈ ਕੇ ਜਦੋਂ ਬਾਲ ਹਰਗੋਬਿੰਦ ਦੇ ਸਨਮੁਖ ਹੁੰਦੇ ਨੇ ਤੇ ਬਾਲ ਹਰਗੋਬਿੰਦ ਜਿਹੜਾ ਹੈ ਉਹ ਕੀ ਐਲਾਨ ਕਰਦਾ ਹੈ ਕਿ ਮੇਰੀ ਸੇਲੀ ਅਤੇ ਟੋਪੀ ਦੋ ਤਲਵਾਰਾਂ ਹੋਣਗੀਆਂ, ਮੈਂ ਸ਼ਾਹੀ ਠਾਠ ਨਾਲ ਪੱਗ ਬੰਨਾਂਗਾ, ਤਖ਼ਤ ਉੱਤੇ ਬੈਠਾਂਗਾ ਅਤੇ ਫੌਜ ਰੱਖਾਂਗਾ। ਇਹ ਆਉਣ ਵਾਲੇ ਸਮੇਂ ਦਾ ਇੱਕ ਐਲਾਨਨਾਮਾ ਹੈ ਕਿ ਜਦੋਂ ਜਬਰ ਜ਼ੁਲਮ ਦੀ ਇੰਤਹਾ ਹੋ ਜਾਵੇ, ਜਦੋਂ ਸਰਕਾਰ ਜਾਬਰ ਹੋ ਜਾਵੇ ਤੇ ਉਸ ਸਰਕਾਰ ਨੂੰ ਠੱਲਣ ਲਈ ਫਿਰ ਕਿਹੋ ਜਿਹੇ ਹਾਲਾਤਾਂ ਦੀ, ਕਿਹੋ ਜਿਹੇ ਸੰਕਲਪਾਂ ਦੀ ਜ਼ਰੂਰਤ ਹੈ। ਇਸੇ ਕਰਕੇ ਹੀ ਹਰਿਮੰਦਰ ਸਾਹਿਬ ਜਿਹੜਾ ਹੈ ਉਹ ਗੁਰਦੁਆਰਾ ਨਹੀਂ ਹੈ। ਰਿਮੈਂਬਰ ਇਟ ਕਿ ਹਰਿਮੰਦਰ ਸਾਹਿਬ ਗੁਰਦੁਆਰਾ ਨਹੀਂ ਹੈ, ਉਹ ਦਰਬਾਰ ਸਾਹਿਬ ਹੈ। ਤੇ ਦਰਬਾਰ ਸਾਹਿਬ ਕਿਹਦਾ ਹੁੰਦਾ ਹੈ? ਬਾਦਸ਼ਾਹ ਦਾ। ਦਰਬਾਰ ਕਿਹਦਾ ਹੈ? ਬਾਦਸ਼ਾਹ ਦਾ। ਪਰ ਇੱਥੇ ਦਰਬਾਰ ਕਿਹਦਾ ਹੈ? ਪਾਤਸ਼ਾਹ ਦਾ। ਧਿਆਨ ਰੱਖਿਓ, ਐਟਮੋਲੋਜੀ ਚ ਜਾਓ, ਦਰਬਾਰ ਤੇ ਬਾਦਸ਼ਾਹ ਅਤੇ ਪਾਤਸ਼ਾਹ ਦੀ ਐਟਮੋਲੋਜੀ ਚ ਜਾਓ, ਤੁਸੀਂ ਹੈਰਾਨ ਹੋ ਜਾਓਗੇ ਕਿ ਬਾਦਸ਼ਾਹ ਤੇ ਪਾਤਸ਼ਾਹ ਦੀ ਐਟਮੋਲੋਜੀ ਦੇ ਵਿੱਚ ਇੰਨਾ ਫਰਕ ਹੈ। ਬਾਦਸ਼ਾਹ ਜਿਹੜਾ ਹੈ ਬਿਨਸਰਹਾਰ ਹੈ, ਉਹਨੇ ਖਤਮ ਹੋ ਜਾਣਾ ਹੈ। ਪਾਤਸ਼ਾਹ ਜੋ ਹੈ ਉਹ ਸਦੀਵੀ ਹੈ। ਸੋ ਦਰਬਾਰ ਦੇ ਵਿੱਚ ਹੁਣ ਕੌਣ ਹੈ? ਸੱਚਾ ਪਾਤਸ਼ਾਹ। ਹੁਣ ਜਿਹੜਾ ਸੱਚਾ ਪਾਤਸ਼ਾਹ ਹੈ ਉਹ ਬੈਠੇਗਾ ਕਿਹਦੇ ਤੇ? ਉਹ ਤਖ਼ਤ ਉੱਤੇ ਬੈਠੇਗਾ। ਤੇ ਫਿਰ ਕੀ ਹੁੰਦਾ ਹੈ ਕਿ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕਰਨ ਉਪਰੰਤ ਜਿਹੜਾ ਸਭ ਤੋਂ ਪਹਿਲਾ ਅਹਿਮ ਐਲਾਨਨਾਮਾ ਹੁੰਦਾ ਹੈ ਉਹ ਹੈ ਤਖ਼ਤ ਦੀ ਉਸਾਰੀ। ਇਹ ਐਨ ਹਰਿਮੰਦਰ ਦੇ ਸਾਹਮਣੇ ਗੁਰੂ ਪਾਤਸ਼ਾਹ ਐਲਾਨ ਕਰਦੇ ਨੇ ਤੇ ਉਸ ਐਲਾਨ ਦੇ ਮਾਧਿਅਮ ਰਾਹੀਂ ਕੀ ਹੈ ਕਿ ਭਾਈ ਗੁਰਦਾਸ ਅਤੇ ਬਾਬਾ ਬੁੱਢਾ ਜੀ ਦੀ ਡਿਊਟੀ ਲਾਈ ਜਾਂਦੀ ਹੈ ਕਿ ਹਾੜ ਪੰਚਮੀ ਕੋ ਦਿਨ ਜਾਣ ਸ਼੍ਰੀ ਗੁਰ ਉਦਮ ਕੀਨ ਮਹਾਨ, ਗੁਰਦਾਸ ਬੁੱਢੇ ਕੋ ਲੈ ਨਿਜ ਸਾਥ ਤਖ਼ਤ ਆਰੰਭ ਕਰ ਦੀਨਾ ਨਾਥ, ਕਿਸੀ ਰਾਜ ਨਾ ਹੱਥ ਲਗਾਇਓ ਬੁੱਢੇ ਹਰ ਗੁਰਦਾਸ ਬਣਾਇਓ। ਹੁਣ ਇੱਥੇ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਕਿ ਹਰਿਮੰਦਰ ਸਰਬੱਤਰ ਦਾ ਹੈ। ਹਰਿਮੰਦਰ ਸਰਬੱਤਰ ਦਾ ਹੈ, ਉਹਦੇ ਚਾਰ ਦਰਵਾਜ਼ੇ ਨੇ, ਵਿਦਾਊਟ ਕਾਸਟ ਐਂਡ ਕ੍ਰੀਡ, ਵਿਦਾਊਟ ਕਲਚਰ, ਵਿਦਾਊਟ ਧਰਮ, ਕੋਈ ਵੀ ਮਨੁੱਖ ਉੱਥੇ ਜਾ ਕੇ ਨਮਨ ਕਰ ਸਕਦਾ ਹੈ। ਉਸਦੀ ਨੀਂਹ ਵੀ ਕੌਣ ਰੱਖ ਰਿਹਾ ਹੈ? ਸਾਈਂ ਮੀਆਂ ਮੀਰ। ਪਰ ਅਕਾਲ ਤਖ਼ਤ ਜਿਹੜਾ ਹੈ, ਅਕਾਲ ਤਖ਼ਤ ਉਸਦਾ ਹੈ ਜਿਸ ਨੂੰ ਅਕਾਲ ਤਖ਼ਤ ਦੀ ਸਰਦਾਰੀ ਮਨਜ਼ੂਰ ਹੈ।
अकाल तख्त सरबत्रता नहीं है, ऑलवेज रिमेंबर इट, ये अकाल तख्त केवल उसका है जिसन अकाल तख्त की सरदारी मंजूर है। तो फिर की होंदा है उत्ते हुक्मनामा जारी होंदा है, वह हुक्मनामा की है, क्योंकि बादशाह हुक्मनामा जारी कर रहा है। तो पहले हुक्मना दो हुक्मनामे जड़े ने बहुत इंपॉर्टेंट ने, जिहड़ा असीं अपने विसार दिते ने, असीं पुनर्सिरजत होईए गुरु तेग बहादुर सच्चे पातशाह दे 700 साल समय दे विच। तो दो हुक्मनामे की ने कि गुरु घर विच घोड़े हथियार अते जवानी तीन चीज़ां दी पातशाह ने मंग। दूसरा हुक्म जो हुक्मनामा जिहड़ा बहुत इंपॉर्टेंट है, वह हुक्मनामा जिहड़ा है बिल्कुल हू बहू आनंदपुर 1699 दे हुक्मनामे वर्गा है, कि उत्थे भी पंच चुने ने। इत्थे पातशाह दा हुक्म की है कि दरबार में एकत्र होना है, तो संगत ने वड्डा रिस्पोंड किया 21-8-1606 नूं। संगत उत्थे जदों हाजिर होंदियां ने तो उत्थे भी पंच चुने जाते हैं। तो मैं इत्थे दसदिया मैनूं बड़ा दुख हुंदा है कि वह पंजे ही साढ़े चित्तियां चों गए, सानू किसी नूं पता नहीं कि उत्थे पंज किहड़े चुने ने। जेकर तुसीं आनंदपुर की धरती से वापरे उस कौतक एनालाइज करना है, अध्ययन करना है, तो इस गल तो बचना है जिहड़ा कहा जाता है कि ट्रांसफॉर्मेशन ऑफ सिखिज्म, ये गुरु हरगोबिंद साहब ने ट्रांसफॉर्मेशन की थी। मैं इसका इत्थे सख्ती नाल विरोध करता हाँ, क्योंकि गुरु पातशाह ने कि ट्रांसफॉर्मेशन नहीं की। गुरु नानक सच्चे पातशाह हजूर का जिहड़ा सिद्धांत है उसनों गुरु हरगोबिंद साहब एन इन बिन उस तरह इंप्लीमेंट कर रहे हैं। पंज चुनते ने, पंज किहड़े ने, पैड़ा, जेठा, लंगा, मोखा अते विधि चंद। पंज ने पैड़ा, जेठा, लंगा, मोखा अते विधि चंद। मारू अपने चेतियां विच भाग कि तुहाडी चेतियां विच पैड़ा, जेठा, लंगा, मोखा हन किते माइनस ने। ते जेकर तुसीं माइनस करोगे तो फिर डेफिनेटल है कि जिहड़ियां भी कौमां अपनी विरासत वाल पिठ कर लैंदियां ने, वह अपना सरूप भी गवा लैंदियां ने, वह अपना सिद्धांत भी गवा लैंदियां ने, ते सिख इस रस्ते उत्ते पै चुके ने। पंजां दे अधीन 100-100 दा इक जथा एस्टैबलिश किया जाता है, तो यह सीधा हकूमत नूं इशारा है कि आउण वाले समें दे विच शहादतां दे दित्तियां जाणगियां, पर शहादतों का रूप कहो जा होगा उस वल यह साडा सीधा इशारा है। गुरु पातशाह इतिहासक तथ्य है कि 12 फुट उच्चा तख्त चाढ़ते हैं, तो 12 फुट उच्चा तख्त बनाने की सजा मौत है, क्योंकि दिल्ली का तख्त जिस पर बादशाह बैठता है वह 12 फुट है, वह 11 फुट है, तो पातशाह जिहड़ा है वह 12 फुट उच्चा तख्त बनाता है। अगे चलीए नवे पातशाह हजूर गुरगति मिल गई है, हालात बातों बातर ने, गुरु पातशाह का समकाल साडा समकाल उही अवस्था है। कि हुण समस्या की है, कश्मीरी पंडित आउंदे, कश्मीरी पंडितां की विथिया आप सारे जानते हाँ, मैं कोई नवी गल नहीं कर रहा। तो अल्टीमेटली फैसला की हुंदा है कि हजूर जाणगे तो अपना सीस दे देंगे। चांदनी चौंक है, चांदनी चौंक दे विच शहादत होंदी है, ते शहादत दीयां गल्लां करके असी ये भुल जाने हां कि उत्थे वापरिया नीज ना वेखण दा जतन करो। गुरु पातशाह ने जिहड़े रंग बचाए, जिहड़े रंग खत्म होण जा रहे ने अज भी उदों भी, गुरु पातशाह ने जिहड़े रंग बचाए उन्हां रंगां दा एनालिसिस करो। चांदनी चौंक वल निगाह मारो कि उत्थे पहले जिहड़े रंग ने सामने आउंदे ने वो किहड़े ने, मतीदास, सतीदास, दयाला जी। ते ध्यान नाल वेखण दा जतन करो कि मतीदास, सतीदास, दयाला जी कौन सन, वो किस धर्म नूं बिलोंग करदे सन, वो किस सभ्याचार नूं बिलोंग करदे सन, अते जदों गुरु दे सन्मुख आ गए, जदों गुरु दीआं गलबकड़ी च आ गए, गुरु दीआं बाहां विच आ गए, ते फिर उहनां दा रूप किहो जिहा हो, वो एक वक्खरा रंग सी, वक्खरे रंग चों आए सी, एक दहशत वाले रंग चों आए सी, पर गुरु दे रंग नाल जदों रले वह जोध महाबल सूर हो गए, अपना सिर दिंदे। दूसरा रंग जिहड़ा है वह भी साढ़े चित्तियां विचों माइनस है, वह है ख्वाजा अब्दुल्ला। ख्वाजा अब्दुल्ले की जे तुसीं हिस्ट्री पढ़ के वेखो तो तुसीं हैरान रह जाओगे
कि दिल्ली हुकूमत दा एक वड्डा अहलकार इको एक अहलकार जेड़ा सब तो पहला काजी नू वंगारदा है ते बादशाह नू सुनेहा भेजदा है कि जो कार्ज असी कर रहे हां ये आउण वाले समय विच हुकूमत दी इट नाल इट खड़का देगा। वड्डे लोकां असमानी पुत्रां रब दे बंदियां अलाही नाद गाउण वालियां उत्ते जेकर कोई भी हुकूमत जबर करेगी जुल्म करेगी ते उहदा मलिया मेट हो जाएगा, वह नाश हो जाएगी। पर क्योंकि हुकूमत स्वयं अन्नी ते बोली हुंदी है, वह किसी की सुनती नहीं। हुकूमत ते किसी युग विच भी किसी की नहीं सुन। मैं फिर कहूंगा कि हुकूमत अन्नी ते बोली हुंदी है, हुकूमत अन्नी ते बोली है। ते फिर ख्वाजा अब्दुल्ला की करता है, ख्वाजा अब्दुल्ला बगावत करता है ते अपने परिवार समेत दिल्ली तो कूच करके आनंदपुर विच उनका आगमन हुंदा है। हुण उहदा रंग की है, उहदा सुन्नत दा रंग है, ला इलाहा इल्लल्लाह दा रंग है। पर उस समर्पित किनू है, उस वड्डे रंग नू जिहड़ा कहिंदा है कि मैं हिंदुस्तान दी धरत उत्ते इन्ने वड्डे रंग जिहड़े ने उहनां दी प्रोटेक्शन लई अपना सिर दे दिया, उहनां दी रक्षा लई मैं एक भी रंग मैला नहीं होण लवांगा, मैं एक भी रंग माइनस नहीं होण लवांगा, मैं उहनां रंगां नू उजागर करूंगा। ते ख्वाजा अब्दुल्ला परिवार समेत उत्थे पहुंचदा है। ख्वाजा अब्दुल्ला तुसीं हैरान होवोगे जेकर हिस्ट्री दे विच जाओगे कि जदों 1704 विच गुरु पातशाह गुरु गोबिंद सिंह सच्चे पातशाह आपां पिछे आउंदे उत्ते ही कि गुरु गोबिंद सिंह सच्चे पातशाह आनंदपुरी नू छड्डदे ने ते सेफ जोन प्रोवाइड करना है कि पातशाह ने निकलना है बाहर, मुगलिया हुकूमत राजपूत राजे ने सेफ जोन ते सेफ जोन लई प्रोवाइड करन दी ड्यूटी किहदी लगदी है, ख्वाजा अब्दुल्ला दी ते बाबा बचित्तर सिंह। ते जदों सरसा नदी दे उत्ते गुरु पातशाह ने पार लंघना है ते सेफ जोन कौन प्रोवाइड करता है, ख्वाजा अब्दुल्ला। ख्वाजा अब्दुल्ला दी सरसा नदी दे कंडे उत्ते शहादत हुंदी है। पर असी इन्ने अभागे हाँ, इन्ने असी विचलित हो चुके हाँ, इन्ने असी संतुष्ट हो चुके हाँ कि साड़ी एक भी याद ख्वाजा अब्दुल्ला दे बारे असी सोचिया ही नहीं कि एडा वड्डा गुरु का सिख जिन्हों गुरु पातशाह अपने गल नाल लग के कहिंदा है कि यह मेरा ख्वाजा सिंह अब्दुल्ला है, ख्वाजा सिंह अब्दुल्ला गायब है, गायब है। भाई जैता, भाई जैता दा रंगरेटा गुरु का बेटा और एक कम्युनिटी का रंग है हिंदुस्तान का वड्डा रंग, जिस नाल हिंदुस्तान दे विच इन्ना अनजस्टिस होया उदों तो लेके मेरे समकाल तक अते हो रहा है, वो रंग जिहड़ा है पातशाह दा जिहड़ा सीस है वह लेके पूरी आनंद पहुंचता है, कीरतपुर साहब पहुंचता है, कीरतपुर साहब तो पूरी आनंद पहुंचता है। हुण गुरु पातशाह जिहदे लई शहादत दिंदे ने वो शहादत किहदे लई दिंदे, वो शहादत दिंदे ने जनेऊ वालियां लई अते टिक्के वालियां लई। पातशाह ना ते टिक्का लाउंदे ने ना जनेऊ पहिनदे, पर क्योंकि वह रंग खतरे च है उस खतरे वाले रंग नूं प्रोटेक्ट करना है। प्रोटेक्ट किने करना है, नावे नानक ने, क्योंकि नावे नानक की ड्यूटी किने लाई है, गुरु नानक सच्चे पातशाह गुरु ने सिर दे दिता जाता है। मैं इस वैबीनार के माध्यम राय क्योंकि बड़े विद्वान जुड़े ने, बुद्धिजीवी जुड़े ने, असी वो गल्लां करिए जिहड़ियां बहुत सखैन तरीकियां दे नाल इस इलाके दे कुल हिंदू कुल सिख अते कुल मुसलमाना दी सिद्धि एको ते वजन उन्हां नूं समझवाउण तां कि वह सौखे तरीके दे नाल वह गल्लां नूं एनालाइज करन, उन्हां दा अध्ययन करन अते इस पूरे साल दे विच इह सौ चुकन कि असी गुरु नानक सच्चे पातशाह दा जिहड़ा राज है वह राज की है, रंग परंग अपार जना जिहदे विच किसे भी रंग नूं मारिया नहीं जाएगा। उस रंग दा उस संविधान दा रंग की है, ना को बैरी ना हे बेगाना, वो की है पै काहू को देत नै पै मानतान, उसनू एस्टैब्लिश करिए फिर ही असी अपनी विरासत दे सन्मुख खड़े होवांगे, फिर ही असी गुरु तेग बहादुर सच्चे पातशाह हजूर दियां पैड़ां विच पैड़ां पा के तुरन वाले पुत्र होवांगे, अदरवाइज असी संतुष्ट हो जावांगे। ते मैं फिर कहूंगा कि संतुष्टि सिक्खी का मार्ग नहीं है, सिक्खी तड़प मार्ग है, सिख ने सौना नहीं है, सिख ने तड़प दे विच चलदिआं सरबत्तर लई जीना है, सरबत्तर जिहड़ा है
वह गुरु नानक पातशाह का रूप है। इसे करके प्रोफेसर पूर्ण सिंह जदों कहिंदे ने कि ना को हिंदू जदों गुरु कहिंदे ने कि पंजाब किहदे ते जिउंदा है ना हिंदू ना मुसलमान ते पंजाब किहदे नां ते जिउंदा है गुरां दे नां ते। सो गुरां दे नां ते जिउण दी जिहड़ी रीझ है वह तुसीं अज वेख लो कि लंगर कहदा लगा है गैस का ऑक्सीजन मोगी है ना लंगर लगे रोटियां दे लंगर सी हुण वह लगे ने। सो यह बिरती जेकर असीं धारण करांगे असीं सरबतन लई जीवांगे भुलां चुकां दी खिमा। बहुत धन्नवाद ओपन यूनिवर्सिटी वाले डॉक्टर संधु साहब डॉक्टर वाइस चांसलर साहब भुलां चुकां दी खिमा। वाहिगुरु जी का खालसा वाहिगुरु जी की फतह। बहुत बहुत धन्नवाद डॉक्टर साहब तुसीं जिस तरीके दे नाल टीका कीता मैनूं लगदा उन्हां दी गुरु साहब दी फिलोसफी दा गुरु नानक देव तो लैके और लास्ट तक ज्ञान की वर्षा हुई है ते तुसी जेड़े बहुत सारे मैनूं लगदा कि एक विजनरी जेड़ा परस्पेक्टिव पूरे वर्ल्ड नूं दिता है ना ते इहदे वास्ते वो चिंतन वास्ते सवाल भी छड़े है कि जेड़ा कोई भी सिख है या कोई भी मनुख है जो अज परमात्मा नूं गुरुआं नूं इस पंजाब दी धरती नूं देखदा और मानदा है वह जरूर मैनूं लगदा ते एनालिसिस और पढ़न की कोशिश करूँगा कि साडा स्वयं दा साडा सारयां दा असली मार्ग की है सानू कित्थे चलना चाहिए है जो कुछ गुरुआं ने दस्या कि अहीं कोई एक कदम चल पाए ते मैं पंजाब स्टेट ओपन यूनिवर्सिटी वालों ताडा बहुत बहुत धन्नवाद करदा कि तुसी सानू इहो जिहा वधिया ज्ञान जिहड़ा वा अज दिता वा। थैंक यू वेरी मच। हुण मैं गुजारिश करूँगा अज दे साडे कीनोट स्पीकर डॉक्टर अमरजीत सिंह गरेवाल जी जो कि सही मायने दे विच अगर मैं कहां कि इहो जे चिंतक और लेखक पंजाब नूं बहुत सारे चाहिए है जेडे कि पंजाब नूं नहीं मैं कहूँगा कि दुनिया नूं चाहिए है ताकि वो एक उस परस्पेक्टिव ना देख सकन इस समाज नूं और इस दुनिया नूं जिहड़ा कि एक व्यक्ति बहुत दूर दी उस 100 साल अगले दी भी गल कर सकता है भी साडा भविख इस तरह का हो सकता है और इस तरह का होना चाहिए क्योंकि गरेवाल साहब ना मेरा जिहड़ा संबंध है बड़े जदों दी मैं समझ लो कि जॉब ज्वाइन की है ना 30 साल तो ज़्यादा है और मैं इन्हों उन्होंने लिखता ना उ जे जर्नल्स इन्होंने क्ढे इन्होंने किताबं लिखिया उन्होंने सारे ना कि मैं जरूर सांझ रखी यार मैनू बड़ा माण है कि और मैं धन्यवाद भी करदा अपने वाइस चांसलर साहब का कि उन्होंने जरूर मन च उन्होंने होगा भी इस तरह का व्यक्ति जरूर बुलाया जाए जिहड़ा ये पंजाब की आने वाले अगले 100 साल की भी गल कर सके और गुरबाणी के उत्ते गुरु जी ने जो कुछ किया वा उहदियां लीहां दे नाल जोड़ते हुए कुछ गल की जा सके। तो मैं एक बार फिर जो मैं स्वागत भी करदा और इनवाइट भी करदा सरदार अमरजीत सिंह गरेवाल जी ने कि वह अपने विचार साडे नाल सांझे कर। वेलकम सर डॉक्टर साहब। धन्यवाद डॉक्टर तरन सिंह जी। सब तो पहला तो मैं जगत गुरु नानक पंजाब स्टेट ओपन यूनिवर्सिटी दे वाइस चांसलर ते उत्थों दे अधिकारियां ते फैकल्टी का धन्यवाद करदा कि उन्होंने मैनू इस योग समझिया कि मैं गुरु तेग बहादुर साहिब बारे तुहाडे नाल अपने विचार सांझे कर सकां। दूसरे मैं बधाई भी देना चाहना कि इस मौके जिहड़ा इनिशिएटिव आ ना वो पंजाब सरकार लै सकी ना वो केंद्र सरकार लै सकी वो ओपन यूनिवर्सिटी ने लिया जिहदे लई सर्टनली वो बहुत बधाई दे हकदार ने। तीसरे मैनूं इह भी बड़ा अच्छा लग्या कि डॉक्टर बलकार सिंह ते डॉक्टर सरबजिंदर सिंह ते होर विद्वाना नूं जिन्हां नूं अश्विनी भल्ला जी नूं बुलाया गया ते बहुत अच्छे विचार उन्होंने रखे ते डॉक्टर बलकार सिंह रखणगे। सब तो खुशी बाद मैनूं
सरबजिंदर सुन के हुई बहुत मन मेरा खुश भी होया ते मैं मैनू माण भी महसूस होया कि डॉक्टर सरबजिंदर सिंह हुणा ने अज बहुत ही खूबसूरत गल्लां कीतियां ने। वह सिर्फ गुरु तेग बहादुर जी बारे एक जड़ियां परंपरागत ढंग नाल गल्लां हुंदियां ने उस तों हट के उन्होंने गुरु तेग बहादुर दे महत्व दी गुरु तेग बहादुर साहब दी बाणी दी जां उन्हां दी जिंदगी दी पोलिटिकल इंटरप्रटेशन दिती आ जिहड़ी कि अज दे समयां लई बहुत ही ज़्यादा आवश्यक हैगी आ। सो मैं भी मतलब जो गलबात करांगा वो ऑलमोस्ट ये समझ लो कि डॉक्टर सरबजिंदर सिंह हुणा ने जो गल्लां कीतियां ने मैं उन्हां नूं ही दोहरावांगा। तो सो इस गल लई माफ़ी मंगदा होया इस दोहरा लई माफ़ी मंगदा होया मैं तुहाडे नाल अपनी गलबात शुरू कर दां। ठीक आ कि मैं पेपर लिखिया क्योंकि मैं समझदा सी कि मेरी मोरल जिम्मेवारी आ कि जदों तुहानू कोई की नोट एड्रेस लई निमंत्रित किया जाता तो तुसी लिख के गल करो रिस्पोंसिबिलिटी दे नाल गल करो उहदे लई तुसी अकाउंटेबल हो। सो पर उस तों पहलां मैं इस पेपर बारे जिहड़ा मैं तुहाडे नाल शेयर करांगा चार गल्लां करनियां चाहांगा ताकि इस सारी गल नूं पूरी तरह नाल एक डिस्कोर्स दे विच जां एक नैरेटिव दे विच समझण लई जो चीज़ां मैं समझदा कि जरूरी होणगियां। सब तो पहली गल तां जिवें डॉक्टर सरबजिंदर हुणा ने भी कहा कि जिहड़ी भी चीज जे असीं जिहड़े गुरु तेग बहादुर साहब नूं जदों असीं याद करदे हां ते मैं शुरू दे विच ही जौड़ा साहब ने गल कीती सी कि असीं इह जिहड़ा फंक्शन आ जां इह जिहड़ा सैमीनार आ जां जिन्नियां सैलीब्रेशनस हो रहियां ने जां जिन्ने भी इह अग्गे नूं आउण वाले समें दे विच प्लान कीते प्रोग्राम्स ने सारियां दा इक्को ही मंतव आ कि गुरु तेग बहादुर जी नूं याद कीता जावे। ते याद करन दा की मकसद आ याद करन दा की उद्देश आ जां याद करन नूं की अर्थ मतलब मिलने चाहीदे ने इह गल सब तों इंपोर्टेंट हैगी आ कि जदों असीं देखदे आ कि गुरु तेग बहादुर साहिब कोई बीती घटना नहीं हैगी गुरु तेग बहादुर साडी मौजूदा जां वर्तमान याद ने। इसे तरह जिहड़ी गुरबाणी आ उन्होंने जो रचना कीती आ उह भी कोई पिछली जां मध युग दी कोई रचना नहीं है उह साडी अज दे टाइम दे विच असीं उहनूं किवें पढ़ रहे हां अज उह भी अज दी वर्तमान पढ़त हैगी आ। सो इह गल नूं ध्यान दे विच रखदे होए जिहड़ा दूसरा पॉइंट मैं तुहाडे नाल डिस्कस करांगा वो ये होगा कि जदों असीं ये देखते हैं कि वर्तमान दे विच जदों असीं गुरु तेग बहादुर की शहादत ते बाणी नूं पढ़ांगे जां इंटरप्रेट करांगे तां उहदी डायरेक्शन की होगी। डायरेक्शन निश्चय ही जदों असीं किसी चीज़ नूं पढ़ते हाँ तो यह देखते हैं कि यह चीज़ साढ़े भविख नूं किस तरह नाल साढ़े भविख की कंस्ट्रक्शन दे विच किस किस्म का रोल प्ले कर सकती है। वर्तमान दे विच जो भी असीं कार्य करते हाँ वो भविख दीआं आकांक्षावां नाल जुड़े हुंदे ने ते वह जिहड़े कार्य ने वह अपनी जिहड़ी सारी दी सारी जिहड़ी पावर आ फोर्स आ एनर्जी आ वह याद अपनी जिहड़ी याद आ एक कम्यूनिटी की याद आ उहदे विचों ड्रॉ कर रहे हुंदे ने। सो दूसरी गल ये बहुत क्लीयर आ कि असी गुरु तेग बहादुर की बाणी अते शहादत नूं अपने भविख की कंस्ट्रक्शन नूं दे परिपेख विच रख के ही समझण की कोशिश करांगे। तीसरा पॉइंट इहदे विच मैं लैण की कोशिश करांगा कि भविख की कंस्ट्रक्शन जदों मैं कहांगा कि भविख की कंस्ट्रक्शन लई इह किवें यूजफुल होएगी शहादत ते बाणी तां मैं देख तां मेरे सामने बिल्कुल स्पष्ट होएगा कि अज दी भविख दी कंस्ट्रक्शन लई चुनौतियां की ने चैलेंजेस की ने समस्यावां की ने अज दीआं ते उहनां समस्यावां जां उहनां चैलेंजेस लई गुरु तेग बहादुर साहब दी शहादत ते बाणी सानूं किवें रस्ता दिखाउंदी आ।
ਸੋ ਇਹ ਜਿਹੜੀਆਂ ਤਿੰਨ ਗੱਲਾਂ ਨੇ ਤੇ ਫਿਰ ਸਾਨੂੰ ਬਿਲਕੁਲ ਆਈਡੈਂਟੀਫਾਈ ਕਰਨੀਆਂ ਪੈਣਗੀਆਂ ਕਿ ਅੱਜ ਦੇ ਸਮੇਂ ਦੀਆਂ ਕਿਹੜੀਆਂ ਕਿਹੜੀਆਂ ਚੁਣੌਤੀਆਂ ਨੇ। ਜਿਵੇਂ ਫੋਰ ਐਗਜ਼ਾਮਪਲ ਮੈਂ ਕਹਾਂ ਅੱਜ ਦੇ ਸਮੇਂ ਦੀ ਜਿਹੜੀ ਸਭ ਤੋਂ ਵੱਡੀ ਚੁਣੌਤੀ ਆ ਉਹ ਹੈਗੀ ਇਨਟੋਲਰੈਂਸ। ਉਹ ਟੋਲਰੈਂਸ ਨਹੀਂ ਹੈ ਜਿਹਦੀ ਡਾਕਟਰ ਸਰਬਜਿੰਦਰ ਸਿੰਘ ਹੁਣਾਂ ਨੇ ਬਹੁਤ ਹੀ ਵਿਸਤਾਰ ਦੇ ਵਿੱਚ ਵਿਆਖਿਆ ਕੀਤੀ ਆ ਕਿ ਕਿਵੇਂ ਅਸੀਂ ਇੱਕ ਐਸੇ ਸੰਸਾਰ ਦੇ ਵਿੱਚ ਐਂਟਰ ਕਰ ਚੁੱਕੇ ਹਾਂ ਜਿੱਥੇ ਦੋ ਵਿਪਰੀਤ ਧਿਰਾਂ, ਇੱਕ ਪਾਸੇ ਟੈਰਰਿਜ਼ਮ ਤੇ ਦੂਸਰੇ ਪਾਸੇ ਫਾਸ਼ਿਜ਼ਮ ਵਰਗੀਆਂ ਹਾਲਤਾਂ ਆਪਸ ਵਿੱਚ ਟਕਰਾ ਰਹੀਆਂ ਨੇ, ਅਜਿਹੀ ਹਾਲਤ ਦੇ ਵਿੱਚ ਅਸੀਂ ਕਿਵੇਂ ਦੁਨੀਆਂ ਨੂੰ ਇੱਕ ਨਵੀਆਂ ਲੀਹਾਂ ਦੇ ਉੱਤੇ ਪਾ ਸਕਦੇ ਹਾਂ। ਦੂਸਰੀ ਮੈਂ ਸਮਝਦਾ ਕਿ ਜਿਹੜੀ ਬਹੁਤ ਇੰਪੋਰਟੈਂਟ ਗੱਲ ਹੈਗੀ ਆ, ਜਿਹੜਾ ਜਿਹਦੇ ਵੱਲ ਧਿਆਨ ਦੇਣ ਦੀ ਲੋੜ ਆ, ਜਿਹੜਾ ਇੱਕ ਮੁੱਖ ਚੈਲੰਜ ਹੈ ਉਹ ਹੈਗਾ ਇਨਇਕੁਐਲਿਟੀ ਦਾ, ਨਾ ਬਰਾਬਰੀ ਦਾ ਜਿਹੜਾ ਹੈ। ਤੀਸਰਾ ਇਸੇ ਤਰ੍ਹਾਂ ਜਿਹੜੀ ਇਨਵਾਇਰਮੈਂਟ ਦੀ ਡੀਗ੍ਰੇਡੇਸ਼ਨ ਆ ਉਹ ਇਸ ਵੇਲੇ ਦਾ ਪ੍ਰਮੁੱਖ ਚੈਲੰਜ ਹੈਗਾ। ਫਿਰ ਸਾਡੀਆਂ ਮਰ ਰਹੀਆਂ ਕਦਰਾਂ ਕੀਮਤਾਂ ਸਾਡੇ ਲਈ ਚੈਲੰਜ ਹੈਗਾ। ਫਿਰ ਸਾਨੂੰ ਜਿਹੜੀ ਇਨਵਾਇਰਮੈਂਟ ਦੇ ਵਿੱਚ ਪਸ਼ੂ ਪੰਛੀ ਤੇ ਹੋਰ ਪਹਾੜ, ਦਰਿਆ, ਕੁਦਰਤ, ਇਹ ਬਹੁਤ ਕੁਛ ਆ ਜਿਹੜਾ ਅਸੀਂ ਬਰਬਾਦ ਕਰਦੇ, ਜਿਹਦੇ ਨਾਲ ਅਸੀਂ ਕਨਫਰੰਟੇਸ਼ਨ ਲੈ ਰਹੇ ਹਾਂ। ਫਿਰ ਇਸੇ ਤਰ੍ਹਾਂ ਆਉਣ ਵਾਲਾ ਜਿਹੜਾ ਟਾਈਮ ਆ ਉਹਦੇ ਵਿੱਚ ਜਿਹੜੀ ਮਸ਼ੀਨ ਆ ਉਹ ਬਹੁਤ ਇੰਪੋਰਟੈਂਟ ਤਰੀਕੇ ਦੇ ਨਾਲ ਐਂਟਰ ਕਰ ਰਹੀ ਆ ਲਾਈਫ ਦੇ ਵਿੱਚ, ਉਹਦੇ ਪ੍ਰਤੀ ਸਾਡਾ ਉਹ ਵੀ ਇੱਕ ਸਾਡੇ ਲਈ ਚੈਲੰਜ ਬਣ ਕੇ ਆ ਰਹੀ ਆ। ਸੋ ਇਹਨਾਂ ਸਾਰੇ ਚੈਲੰਜਸ ਨੂੰ ਗੁਰੂ ਤੇਗ ਬਹਾਦਰ ਦੀ ਬਾਣੀ, ਬਾਣੀ ਆਪਣੇ ਆਪ ਦੇ ਵਿੱਚ ਇੱਕ ਇਕੱਲੀ ਨਹੀਂ, ਜਦੋਂ ਅਸੀਂ ਬਾਣੀ ਨੂੰ ਜਿਵੇਂ ਡਾਕਟਰ ਸਰਬਜਿੰਦਰ ਸਿੰਘ ਹੁਣਾਂ ਨੇ ਇੱਕ ਪੂਰੇ ਨੈਰੇਟਿਵ ਦੇ ਵਿੱਚ ਦੱਸਿਆ ਕਿ ਇਹਨੂੰ ਅਸੀਂ ਕਿਵੇਂ ਪੂਰੀ ਜਿਹੜੀ ਸਿੱਖ ਪਰੰਪਰਾ, ਗੁਰੂ ਗ੍ਰੰਥ ਸਾਹਿਬ ਦੀ ਪਰੰਪਰਾ ਉਹਦੇ ਪਰਿਪੇਖ ਦੇ ਵਿੱਚ ਰੱਖ ਕੇ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਤੇ ਬਾਣੀ ਨੂੰ ਇਹਨਾਂ ਜਿਹੜੀਆਂ ਚੈਲੰਜਸ ਨੇ ਇਹਨਾਂ ਦੇ ਸਮਾਧਾਨ ਲਈ ਕਿਵੇਂ ਯੂਜ਼ ਕਰ ਸਕਦੇ ਹਾਂ ਤੇ ਦੁਨੀਆਂ ਨੂੰ ਅਸੀਂ ਕਿਵੇਂ ਇੱਕ ਰਾਹ ਦਿਖਾ ਸਕਦੇ ਹਾਂ, ਇਹ ਜਿਹੜੀਆਂ ਚੀਜ਼ਾਂ ਨੇ ਇਹ ਮੈਂ ਮਤਲਬ ਜਿਹੜਾ ਇਹਦਾ ਤੀਸਰਾ ਪੱਖ ਆਪਣੇ ਪੇਪਰ ਦਾ ਉਹਦੇ ਵਿੱਚ ਡਿਸਕਸ ਕਰਾਂਗਾ। ਚੌਥੀ ਗੱਲ ਜਿਹੜੀ ਮੈਂ ਮਤਲਬ ਸਮਝਦਾ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਉਹ ਹੈ ਇਹ ਸਾਰੇ ਪਾਸੇ ਦੇ ਪਿੱਛੇ ਕੀ ਫਿਲੋਸਫੀ ਪਈ ਹੋਈ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਜਾਂ ਜਿਹੜੀ ਸਾਰੀ ਦੀ ਸਾਰੀ ਜਿਹੜੀ ਸਿੱਖ ਟਰੈਡੀਸ਼ਨ ਚੱਲੀ ਆ ਰਹੀ ਆ ਉਹਦੇ ਪਿੱਛੇ ਕਿਹੜੀ ਫਿਲੋਸਫੀ ਆ, ਜਿਹੜੀ ਗੁਰੂ ਨਾਨਕ ਸਾਹਿਬ ਨੇ ਵੀ ਜਿਵੇਂ ਅਸੀਂ ਕਹਿੰਦੇ ਹਾਂ ਕਿ ਸਾਰੀ ਜਿਵੇਂ ਡਾਕਟਰ ਸਰਬਜਿੰਦਰ ਸਿੰਘ ਉਹਨਾਂ ਨੇ ਵੀ ਕਿਹਾ ਕਿ ਸਭ ਤੋਂ ਇੰਪੋਰਟੈਂਟ ਗੱਲ ਆ ਕਿ ਡਾਇਵਰਸਿਟੀ, ਫਿਰ ਹੈ ਡਾਇਵਰਸਿਟੀ ਦੇ ਵਿੱਚ ਡਾਇਲੋਗ ਉਹਦਾ ਇੰਟਰੈਕਸ਼ਨ, ਤੇ ਤੀਸਰੀ ਬਹੁਤ ਵੱਡੀ ਗੱਲ ਆ ਉਹ ਹੈਗੀ ਆ ਸੋਲੀਡੈਰਿਟੀ, ਕਿਵੇਂ ਇੱਕ ਜਿਹੜੀ ਸਿੱਖ ਸੋਚ ਜਾਂ ਸਿੱਖ ਮਤਲਬ ਇੱਕ ਵਿਚਾਰ ਦੀ ਐਮਰਜੈਂਸ ਕਿਵੇਂ ਹੁੰਦੀ ਆ ਜਿਹੜੀ ਡਾਇਵਰਸਿਟੀ ਦੇ ਡਾਇਲੋਗ ਦੇ ਵਿੱਚੋਂ, ਇਹ ਸਾਡੇ ਲਈ ਮੈਂ ਸਮਝਦਾ ਕਿ ਬਹੁਤ ਇੰਪੋਰਟੈਂਟ ਗੱਲ ਆ। ਔਰ ਜਿਹੜੀ ਇਹ ਡਾਇਵਰਸਿਟੀ ਆ ਇਹਦਾ ਆਧਾਰ ਹੈ ਅਦਰਨੈਸ, ਜਿਵੇਂ ਮਤਲਬ ਡਾਕਟਰ ਸਰਬਜਿੰਦਰ ਸਿੰਘ ਹੁਣਾਂ ਨੇ ਜਿਹੜੀ ਬੜੀ ਵਿਸਤਾਰ ਦੇ ਵਿੱਚ ਦੱਸਿਆ ਕਿ ਕਿਵੇਂ ਦੂਸਰੇ ਦੇ ਦੂਸਰੇਪਣ ਲਈ ਹੀ ਨਹੀਂ ਦੂਸਰੇ ਦੇ ਵਿਪਰੀਤਪਣ ਲਈ ਵੀ ਆਪਣੀ ਜਾਨ ਦੀ ਬਾਜ਼ੀ ਲਾ ਦੇਣਾ ਕਿ ਦੂਸਰੇ ਨੂੰ ਆਪਣੀ ਮੇਰੀ ਵਿਰੋਧੀ ਗੱਲ ਕਰਨ ਦਾ ਵੀ ਅਧਿਕਾਰ ਹੋਣਾ ਚਾਹੀਦਾ, ਇਸ ਗੱਲ ਲਈ ਆਪਣੀ ਜਾਨ ਕੁਰਬਾਨ ਕਰ ਦੇਣਾ, ਇਹ ਅਦਰਨੈਸ ਦੀ ਦੁਨੀਆਂ ਦੇ ਵਿੱਚ ਰਿਕਗਨੀਸ਼ਨ ਲਈ ਇਸ ਤੋਂ ਵੱਡੀ ਐਗਜ਼ਾਮਪਲ ਕੋਈ ਨਹੀਂ ਹੋ ਸਕਦੀ। ਤੇ ਫਾਈਨਲੀ ਮੈਂ ਇਹ ਵੀ ਗੱਲ ਸ਼ੇਅਰ ਕਰਾਂਗਾ ਕਿ ਦੁਨੀਆਂ ਦੇ ਵਿੱਚ ਇਸ ਵੇਲੇ ਅਗਰ ਕੋਈ ਸਭ ਤੋਂ ਇੰਪੋਰਟੈਂਟ ਚੀਜ਼ ਹੈ ਜਿਹੜੀ ਚੀਜ਼ ਦੁਨੀਆਂ ਨੂੰ ਬਚਾ ਸਕਦੀ ਆ ਪਰਟੀਕੁਲਰਲੀ ਇਸ ਡਿਜੀਟਲ ਤੇ ਨੈਟਵਰਕਡ ਸੰਸਾਰ ਦੇ ਵਿੱਚ ਉਹ ਹੈ ਅਦਰਨੈਸ। ਅਦਰਨੈਸ ਆ ਜਿਹੜੀ ਇਸ ਵੇਲੇ ਉਹ ਕਿਸੇ ਤਰ੍ਹਾਂ ਨਾਲ ਅਲੋਪ ਹੁੰਦੀ ਜਾ ਰਹੀ ਆ, ਅਸੀਂ ਚਾਹੇ ਉਹ ਡਿਜੀਟਲ ਮੀਡੀਆ, ਸੋਸ਼ਲ ਮੀਡੀਆ ਜਾਂ ਇਹ ਜਿਹੜੀਆਂ ਸਾਰੀਆਂ ਸਾਡੀਆਂ ਕਾਰਗੁਜ਼ਾਰੀਆਂ ਨੇ ਇਹ ਇੱਕ ਕਿਸਮ ਦੀ ਹੋਮੋਜੀਨੀਅਸ ਸੁਸਾਇਟੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਦੇ ਵਿੱਚ, ਜਦੋਂ ਉਹ ਇੱਕ ਐਸੀ ਸਥਿਤੀ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿੱਥੇ ਕਿ ਹਿਊਮਨ ਡਿਗਨਿਟੀ ਦਾ ਕੋਈ ਮੀਨਿੰਗ ਹੀ ਨਹੀਂ ਰਹਿ ਜਾਂਦਾ। ਸੋ ਹਿਊਮਨ ਡਿਗਨਿਟੀ ਨੂੰ ਮਤਲਬ ਮੇਨਟੇਨ ਕਰਨ ਵਾਸਤੇ ਜਿਹੜੀ ਅਦਰਨੈਸ ਆ ਉਹ ਬਹੁਤ ਅਸੈਂਸ਼ੀਅਲ ਆ, ਔਰ ਉਹਦੇ ਲਈ ਗੁਰੂ ਤੇਗ ਬਹਾਦਰ ਤੋਂ ਵੱਡੀ ਉਦਾਹਰਣ ਦੁਨੀਆਂ ਦੇ ਵਿੱਚ ਅੱਜ ਤੱਕ ਕੋਈ ਨਹੀਂ ਮਿਲਦੀ ਜਿਹਨੇ ਹਿਊਮਨ ਡਿਗਨਿਟੀ ਲਈ ਆਪਣੀ ਜਾਨ ਕੁਰਬਾਨ ਕੀਤੀ ਹੋਵੇ। ਸੋ ਇਹਨਾਂ ਗੱਲਾਂ ਨੂੰ ਮੈਂ ਤੁਹਾਡੇ ਨਾਲ ਇਸ ਲਈ ਸ਼ੇਅਰ ਕਰਨਾ ਚਾਹੁੰਦਾ ਸੀ ਤਾਂ ਕਿ ਮੇਰਾ ਪੇਪਰ ਜਿਹੜਾ ਉਹ ਮਤਲਬ ਜ਼ਿਆਦਾ ਕਲੀਅਰ ਹੋ ਸਕੇ। ਹਾਂ, ਮੈਂ ਸਮਝਦਾ ਕਿ ਜਿਹੜੀ ਕਲੈਰਿਟੀ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ ਜਦੋਂ ਅਸੀਂ ਕਿਸੇ ਨੂੰ ਦੇਖਣਾ ਹੋਵੇ ਕਿ ਇਹਨੂੰ ਆਪਣੇ ਸਬਜੈਕਟ ਦੀ ਜਾਂ ਆਪਣੇ ਟੋਪਿਕ ਦੀ ਕਿੰਨੀ ਕੁ ਸਮਝ ਆ, ਤਾਂ ਅਸੀਂ ਇਹ ਦੇਖਦੇ ਹਾਂ ਕਿ ਕੀ ਆਪਣੀ ਗੱਲ ਐਕਸਪ੍ਰੈਸ ਕਰ ਸਕਦਾ। ਇੱਕ ਨੰਬਰ ਦੋ, ਜੇ ਇਸ ਤੋਂ ਵੀ ਵੱਧ ਅਸੀਂ ਦੇਖਣਾ ਹੋਵੇ ਸਮਝ ਹੈ ਕਿ ਕੀ ਇਹ ਦੂਸਰੇ ਨੂੰ ਆਪਣੀ ਗੱਲ ਚੰਗੀ ਤਰ੍ਹਾਂ ਸਮਝਾ ਸਕਦਾ। ਤੀਸਰੀ ਗੱਲ ਅਸੀਂ ਦੇਖਦੇ ਹਾਂ ਕਿ ਕੀ ਆਪਣੀ ਗੱਲ ਇਹ ਮਸ਼ੀਨ ਨੂੰ ਵੀ ਸਮਝਾ ਸਕਦਾ।
ਸੋ ਮੈਂ ਮਤਲਬ ਸਮਝਦਾ ਕਿ ਮੇਰੀ ਗੱਲ ਸ਼ਾਇਦ ਮੈਂ ਆਪਣੀ ਗੱਲ ਓਨੀ ਕਲੀਅਰਲੀ ਨਹੀਂ ਕਰ ਸਕਾਂਗਾ, ਸ਼ਾਇਦ ਓਨੀ ਅੰਡਰਸਟੈਂਡਿੰਗ ਨਾ ਹੋਵੇ, ਇਸ ਲਈ ਮੈਂ ਤੁਹਾਡੇ ਨਾਲ ਆਪਣੇ ਸਬਜੈਕਟ ਨੂੰ ਇੰਟਰੋਡਿਊਸ ਕਰਨ ਵਾਸਤੇ ਇਹਨਾਂ ਨੁਕਤਿਆਂ ਦਾ ਸਹਾਰਾ ਲਿਆ, ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਸੋ ਮੈਂ ਆਪਣਾ ਪੇਪਰ ਪ੍ਰੈਜੈਂਟ ਕਰਦਾ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਕੇਵਲ ਅਤੀਤ ਵਿੱਚ ਵਾਪਰੀ ਇਤਿਹਾਸਕ ਘਟਨਾ ਨਹੀਂ, ਵਰਤਮਾਨ ਯਾਦ ਵੀ ਹੈ। ਜਿੱਥੇ ਇਹ ਸ਼ਹਾਦਤ ਸਾਡੀ ਅਜੋਕੀ ਪਹਿਚਾਣ ਅਤੇ ਰਾਜਨੀਤਿਕ ਆਕਾਂਖਿਆਵਾਂ ਦੀ ਸਥਾਪਨਾ ਵਿੱਚ ਅਹਿਮ ਰੋਲ ਅਦਾ ਕਰਦੀ ਹੈ, ਉੱਥੇ ਇੰਨਾ ਹੀ ਅਹਿਮ ਰੋਲ ਸਾਡੀਆਂ ਵਰਤਮਾਨ ਆਕਾਂਖਿਆਵਾਂ ਅਤੇ ਪ੍ਰਸਥਿਤੀਆਂ ਗੁਰੂ ਸਾਹਿਬ ਦੀ ਸ਼ਹਾਦਤ ਦੇ ਡਿਸਕੋਰਸ ਨੂੰ ਪੁਨਰ ਸਥਾਪਿਤ ਕਰਨ ਵਿੱਚ ਵੀ ਨਿਭਾਉਂਦੀਆਂ ਹਨ। ਗੁਰੂ ਸਾਹਿਬ ਦੀ ਸ਼ਹਾਦਤ ਨੂੰ ਵਿਅਕਤੀਗਤ ਰੂਪ ਵਿੱਚ ਨਹੀਂ ਦੇਖਿਆ ਜਾ ਸਕਦਾ। ਸਿੱਖ ਪਰੰਪਰਾ ਅਤੇ ਸਿੱਖ ਸਿਧਾਂਤਾਂ ਦੇ ਨਾਲ ਨਾਲ ਵਿਸ਼ਵ ਭਾਈਚਾਰਿਆਂ ਨੂੰ ਦਰਪੇਸ਼ ਵਰਤਮਾਨ ਚੁਣੌਤੀਆਂ ਦੇ ਪਰਿਪੇਖ ਵਿੱਚ ਵੀ ਰੱਖ ਕੇ ਦੇਖਣਾ ਹੋਵੇਗਾ। ਸੋ ਇਸ ਪਰਚੇ ਦਾ ਮਨੋਰਥ ਵਰਤਮਾਨ ਚੁਣੌਤੀਆਂ ਦੇ ਸਮਾਧਾਨ ਲਈ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ, ਸਰੋਕਾਰਾਂ ਅਤੇ ਸ਼ਹਾਦਤ ਦੇ ਮਹੱਤਵ ਨੂੰ ਸਰਬੱਤ ਦੇ ਭਲੇ ਲਈ ਸਮਝਣਾ, ਪੁਨਰ ਸਥਾਪਿਤ ਕਰਨਾ ਹੋਵੇਗਾ। ਸਭ ਤੋਂ ਪਹਿਲਾਂ ਆਪਾਂ ਇਹ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਵਰਤਮਾਨ ਸਮਿਆਂ ਵਿੱਚ ਮਾਨਵ ਜਾਤੀ ਨੂੰ ਕਿਹੜੀਆਂ ਪ੍ਰਮੁੱਖ ਚੁਣੌਤੀਆਂ ਜਾਂ ਸੰਕਟਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕੀ ਇਹ ਸੰਕਟ ਗੁਰੂ ਤੇਗ ਬਹਾਦਰ ਦੀ ਬਾਣੀ ਦੇ ਵੀ ਸਰੋਕਾਰ ਹਨ? ਵਰਤਮਾਨ ਸਮਿਆਂ ਵਿੱਚ ਮਾਨਵ ਜਾਤੀ ਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਹੈ, ਜਿਵੇਂ ਕਿ ਮੈਂ ਪਹਿਲਾਂ ਤੁਹਾਡੇ ਨਾਲ ਡਿਸਕਸ ਕੀਤਾ, ਪਰ ਜਿਸ ਚੁਣੌਤੀ ਵੱਲ ਸਭ ਤੋਂ ਪਹਿਲਾਂ ਧਿਆਨ ਜਾਂਦਾ ਹੈ ਉਹ ਹੈ ਮੂਲਵਾਦੀ ਅਤੇ ਕੱਟੜਪੰਥੀ ਲਹਿਰਾਂ ਦਾ ਜ਼ੋਰ ਫੜਨਾ। ਘੱਟ ਗਿਣਤੀਆਂ ਤੇ ਵੱਧ ਰਹੇ ਹਮਲੇ ਅਤੇ ਆਤੰਕਵਾਦ ਇਸ ਸਿੱਕੇ ਦੇ ਦੋ ਪਾਸੇ ਹਨ ਜੋ ਫਾਸ਼ੀਵਾਦ ਅਤੇ ਵੱਖਵਾਦ ਦੇ ਰੂਪ ਵਿੱਚ ਪ੍ਰਗਟ ਹੋ ਰਹੇ ਹਨ। ਇੱਕ ਪਾਸੇ ਸੰਘ ਪਰਿਵਾਰ ਆਤੰਕਵਾਦ ਨੂੰ ਨੱਥ ਪਾਉਣ ਲਈ ਸਖ਼ਤ ਕਾਨੂੰਨ ਬਣਵਾਉਣਾ ਚਾਹ ਰਿਹਾ ਹੈ, ਦੂਸਰੇ ਪਾਸੇ ਧਰਮ ਨਿਰਪੱਖਤਾ ਦਾ ਨਾਰਾ ਲਾਉਣ ਵਾਲੀਆਂ ਸਿਆਸੀ ਪਾਰਟੀਆਂ ਘੱਟ ਗਿਣਤੀਆਂ ਉੱਪਰ ਵੱਧ ਰਹੇ ਹਮਲਿਆਂ ਦੀ ਦੁਹਾਈ ਪਾ ਰਹੀਆਂ ਹਨ। ਕੇਵਲ ਭਾਰਤ ਹੀ ਨਹੀਂ, ਪੂਰੀ ਦੁਨੀਆ ਇਸ ਸਮੱਸਿਆ ਦੀ ਗ੍ਰਿਫਤ ਵਿੱਚ ਆਈ ਹੋਈ ਹੈ। ਕੇਵਲ ਭਾਰਤ ਹੀ ਨਹੀਂ, ਵਿਸ਼ਵੀਕਰਨ ਦੇ ਅਜੋਕੇ ਦੌਰ ਵਿੱਚ ਦੁਨੀਆ ਦਾ ਹਰ ਰਾਸ਼ਟਰ ਇੱਕ ਬਹੁ ਕੌਮੀ ਰਾਸ਼ਟਰ ਬਣ ਗਿਆ ਹੈ ਅਤੇ ਹਰ ਕੌਮ ਇੱਕ ਬਹੁ ਰਾਸ਼ਟਰੀ ਕੌਮ ਬਣ ਚੁੱਕੀ ਹੈ। ਕਿਸੇ ਵੀ ਰਾਸ਼ਟਰ ਦੀਆਂ ਵੱਖ ਵੱਖ ਕੌਮਾਂ ਨੇ ਆਪਣੇ ਅੰਦਰ ਆਪਸੀ ਮਿਲਵਰਤਨ ਅਤੇ ਸਹਿਯੋਗ ਕਿਵੇਂ ਵਿਕਸਿਤ ਕਰਨਾ ਹੈ, ਇਹ ਪਹਿਲੀ ਲੋੜ ਬਣ ਚੁੱਕੀ ਹੈ। ਆਪਸੀ ਸਹਿਯੋਗ ਅਤੇ ਮਿਲਵਰਤਨ ਦੀ ਗੈਰ ਹਾਜ਼ਰੀ ਵਿੱਚ ਬਹੁ ਕੌਮੀ ਰਾਸ਼ਟਰ ਬਹੁ ਗਿਣਤੀ ਧਿਰ ਦੇ ਵਾਸ਼ੀ ਫਾਸ਼ੀਵਾਦ ਵੱਲ ਅਤੇ ਹਰ ਕੌਮ ਵੱਖਵਾਦ ਵੱਲ ਵਧਣਾ ਸ਼ੁਰੂ ਕਰ ਦਿੰਦੀ ਹੈ। ਨਤੀਜੇ ਵਜੋਂ ਇਹ ਮੰਨ ਲੈਣਾ ਚਾਹੀਦਾ ਹੈ ਕਿ ਵਿਸ਼ਵੀਕਰਨ ਦੇ ਅਜੋਕੇ ਦੌਰ ਵਿੱਚ ਪਹੁੰਚ ਕੇ ਦੂਸਰੇ ਦੇ ਦੂਸਰੇਪਣ ਅਤੇ ਵਿਪਰੀਤਪਣ ਨਾਲ ਮਿਲਵਰਤਨ ਅਤੇ ਸਹਿਯੋਗ ਕੀਤੇ ਬਿਨਾਂ ਰਾਸ਼ਟਰ ਅਤੇ ਕੌਮਾਂ ਦੋਨੋਂ ਸਰਵਾਈਵ ਹੀ ਨਹੀਂ ਕਰ ਸਕਦੇ ਅਜੋਕੇ ਦੌਰ ਵਿੱਚ। ਇਹ ਕੇਵਲ ਮਨੁੱਖੀ ਵਿਅਕਤੀਗਤ ਅਧਿਕਾਰਾਂ ਦਾ ਮਸਲਾ ਨਹੀਂ, ਕੌਮਾਂ ਭਾਈਚਾਰਿਆਂ ਅਤੇ ਸੱਭਿਆਚਾਰਾਂ ਦੇ ਅਧਿਕਾਰਾਂ ਦਾ ਵੀ ਮਸਲਾ ਹੈ। ਵਿਭਿੰਨ ਭਾਈਚਾਰਿਆਂ ਦੇ ਆਪਸੀ ਸਹਿਯੋਗ ਅਤੇ ਮਿਲਵਰਤਨ ਦਾ ਮਸਲਾ ਵੀ ਹੈ। ਆਪੋ ਆਪਣੀ ਕੌਮੀ ਜਾਂ ਭਾਈਚਾਰਕ ਪਹਿਚਾਣ ਨੂੰ ਮਜ਼ਬੂਤ ਕਰਦੇ ਹੋਏ ਆਪਸੀ ਟਕਰਾਅ ਦੀ ਥਾਂ ਆਪਸੀ ਸਹਿਯੋਗ ਵੱਲ ਕਿਵੇਂ ਵਧਣਾ ਹੈ, ਇਹ ਅੱਜ ਦੇ ਸਮਿਆਂ ਦੀ ਪ੍ਰਮੁੱਖ ਚੁਣੌਤੀ ਬਣੀ ਹੋਈ ਹੈ। ਮਨੁੱਖੀ ਅਤੇ ਭਾਈਚਾਰਕ ਅਧਿਕਾਰਾਂ ਨੂੰ ਡੰਡੇ ਨਾਲ ਲਾਗੂ ਕਰਨਾ ਜਾਂ ਹੈਜਮਨੀ ਦੀ ਸਥਾਪਨਾ ਇਸ ਮਸਲੇ ਦਾ ਕੋਈ ਹੱਲ ਨਹੀਂ। ਇੱਕ ਨਵੇਂ ਮਾਇੰਡਸੈਟ, ਇੱਕ ਨਵੇਂ ਨੈਤਿਕ ਪ੍ਰਬੰਧ ਅਤੇ ਨਵੀਆਂ ਸਮਾਜਿਕ ਕਦਰਾਂ ਕੀਮਤਾਂ ਦੇ ਨਿਰਮਾਣ ਦਾ ਮਸਲਾ ਹੈ ਜੋ ਮਨੁੱਖੀ ਅਧਿਕਾਰਾਂ ਦੇ ਨਵ ਉਦਾਰਵਾਦੀ ਤਰਕ ਤੋਂ ਪਾਰ
ਅਜਿਹੀਆਂ ਬਹੁਵਾਦੀ ਰੈਡੀਕਲ ਡੈਮੋਕਰੈਟਿਕ ਪਰੰਪਰਾਵਾਂ ਦੇ ਨਿਰਮਾਣ ਨਾਲ ਜਾ ਜੁੜਦਾ ਹੈ ਜੋ ਮਾਨਵੀ ਅਧਿਕਾਰਾਂ ਦੇ ਨਾਲ ਨਾਲ ਆਜ਼ਾਦੀ ਅਤੇ ਬਰਾਬਰੀ ਉੱਪਰ ਟਿਕੇ ਜਮਹੂਰੀ ਅਧਿਕਾਰਾਂ ਦੀ ਵੀ ਓਨੀ ਹੀ ਕਦਰ ਕਰਦੀਆਂ ਹੋਣ। ਇਸੇ ਲਈ ਬਹੁਵਾਦੀ ਰੈਡੀਕਲ ਡੈਮੋਕਰੈਟਿਕ ਪਰੰਪਰਾਵਾਂ ਦੇ ਨਿਰਮਾਣ ਦੀ ਗੱਲ ਕੀਤੀ ਹੈ ਜੋ ਕੇਵਲ ਆਜ਼ਾਦੀ ਅਤੇ ਬਰਾਬਰੀ ਉੱਪਰ ਟਿਕੇ ਮਨੁੱਖੀ ਅਤੇ ਭਾਈਚਾਰਕ ਅਧਿਕਾਰਾਂ ਨੂੰ ਕੇਵਲ ਪ੍ਰਦਾਨ ਕਰਨ ਦੀ ਹੀ ਗੱਲ ਨਾ ਕਰਦੀਆਂ ਹੋਣ, ਸਗੋਂ ਅਜਿਹੇ ਅਧਿਕਾਰਾਂ ਦੇ ਨਿਰਮਾਣ ਵਿੱਚ ਸਭਨਾਂ ਧਿਰਾਂ ਦੀ ਸ਼ਮੂਲੀਅਤ ਨੂੰ ਵੀ ਜ਼ਰੂਰੀ ਬਣਾਉਣ। ਇਹ ਬਹੁਤ ਇੰਪੋਰਟੈਂਟ ਆ ਕਿ ਅਧਿਕਾਰ ਦੇਣਾ ਬਹੁਤ ਨਹੀਂ ਹੈ, ਉਹਨਾਂ ਅਧਿਕਾਰਾਂ ਦੀ ਨਿਸ਼ਾਨਦੇਹੀ ਲਈ ਸਭਨਾਂ ਧਿਰਾਂ ਦੀ ਬਰਾਬਰੀ ਉੱਪਰ ਜਿਹੜੀ ਦੇ ਆਧਾਰ ਤੇ ਜਿਹੜੀ ਸ਼ਮੂਲੀਅਤ ਆ ਉਹ ਵੀ ਬਰਾਬਰ ਹੀ ਇੰਪੋਰਟੈਂਟ ਰੱਖਦੀ ਆ ਆਪਣੀ ਗੱਲ। ਸਗੋਂ ਅਜਿਹੇ ਅਧਿਕਾਰਾਂ ਦੇ ਨਿਰਮਾਣ ਵਿੱਚ ਸਭਨਾਂ ਧਿਰਾਂ ਦੀ ਸ਼ਮੂਲੀਅਤ ਨੂੰ ਵੀ ਜ਼ਰੂਰੀ ਬਣਾਵੇ। ਇਸ ਤਰ੍ਹਾਂ ਨਾ ਹੋਵੇ ਕਿ ਜਿਵੇਂ ਮੋਦੀ ਸਰਕਾਰ ਨੇ ਕਿਸਾਨਾਂ ਦੀ ਸਲਾਹ ਲਏ ਬਿਨਾਂ ਹੀ ਕਿਸਾਨਾਂ ਦੀ ਭਲਾਈ ਲਈ ਅਜਿਹੇ ਕਾਨੂੰਨ ਬਣਾ ਦਿੱਤੇ ਜਿਨ੍ਹਾਂ ਨੂੰ ਕਿਸਾਨ ਕਾਲੇ ਕਾਨੂੰਨ ਆਖ ਰਹੇ। ਜਦੋਂ ਅਸੀਂ ਭਾਈਚਾਰਿਆਂ ਦੀ ਗੱਲ ਕਰਦੇ ਹਾਂ ਤਾਂ ਇਸਦਾ ਮਤਲਬ ਇਹ ਨਹੀਂ ਕਿ ਅਸੀਂ ਕੇਵਲ ਸੱਭਿਆਚਾਰਕ, ਧਾਰਮਿਕ ਜਾਂ ਕੌਮੀ ਭਾਈਚਾਰਿਆਂ ਦੀ ਹੀ ਗੱਲ ਕਰਦੇ ਹਾਂ। ਜਾਤੀ, ਜਮਾਤੀ, ਨਸਲੀ, ਲਿੰਗੀ, ਵਿਵਸਾਇਕ ਅੰਤਰਾਂ ਉੱਪਰ ਟਿਕੇ ਭਾਈਚਾਰਿਆਂ ਦੀ ਆਜ਼ਾਦੀ ਅਤੇ ਬਰਾਬਰੀ ਨੂੰ ਵੀ ਪਾਸੇ ਰੱਖ ਕੇ ਨਹੀਂ ਦੇਖਿਆ ਜਾ ਸਕਦਾ। ਹਰ ਕਿਸਮ ਦਾ ਜਿਹੜਾ ਡਿਫਰੈਂਸ ਆ, ਜਿਸ ਡਿਫਰੈਂਸ ਦੇ ਆਧਾਰ ਤੇ ਕੋਈ ਦੂਸਰੇ ਦੀ ਡੋਮੀਨੈਂਸ ਜਾਂ ਅਦਰ ਦੀ ਡੋਮੀਨੈਂਸ ਜਾਂ ਅਦਰ ਦੀ ਐਕਸਪਲੋਇਟੇਸ਼ਨ ਆਧਾਰ ਬਣ ਸਕਦੀ ਆ, ਉਹਨਾਂ ਸਾਰੀਆਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਆ, ਉਹਨਾਂ ਸਾਰੇ ਡਿਫਰੈਂਸਿਸ ਵੱਲ ਧਿਆਨ ਦੇਣ ਦੀ ਲੋੜ ਹੈ। ਕਿਸੇ ਵੀ ਕਿਸਮ ਦੇ ਬਖਰੇਵੇਂ ਉੱਪਰ ਟਿੱਕੀ ਬੇਇਨਸਾਫੀ ਇਸ ਬਹੁਵਾਦੀ ਰੈਡੀਕਲ ਡੈਮੋਕਰੈਟਿਕ ਫਰੇਮਵਰਕ ਦਾ ਹਿੱਸਾ ਹੋਣੀ ਚਾਹੀਦੀ ਹੈ। ਅੱਗੇ ਮੈਂ ਛੱਡ ਦਿੰਦਾ ਕਿਉਂਕਿ ਕਾਫੀ ਇਹ ਲੰਮਾ ਚੱਲੇਗਾ। ਵੇਦ, ਉਪਨਿਸ਼ਦ, ਗੀਤਾ, ਬਾਈਬਲ, ਕੁਰਾਨ, ਧਰਮ ਨਿਰਪੱਖਤਾ ਦਾ ਸਿਧਾਂਤ ਅਤੇ ਮਾਰਕਸਵਾਦ ਆਦਿ ਸਭ ਵੱਖ ਵੱਖ ਫਿਰਕਿਆਂ, ਕੌਮਾਂ, ਮਜ਼ਹਬਾਂ ਅਤੇ ਜਮਾਤੀ ਅੰਤਰਾਂ ਆਦਿ ਵਿੱਚ ਵੰਡੀ ਮਾਨਵ ਜਾਤੀ ਦੇ ਆਰਥਿਕ, ਰਾਜਨੀਤਿਕ ਅਤੇ ਸੰਸਕ੍ਰਿਤਕ ਅੰਤਰਾਂ ਨੂੰ ਸ਼ਕਤੀ ਜਾਂ ਪ੍ਰੇਰਣਾ ਨਾਲ ਮਿਟਾ ਕੇ ਇੱਕ ਹੋਮੋਜੀਨੀਅਸ ਸਮਾਜ ਦੇ ਨਿਰਮਾਣ ਦਾ ਸੁਪਨਾ ਦੇਖਦੇ ਰਹੇ ਹਨ। ਸਾਰੇ ਧਰਮ ਤੇ ਈਵਨ ਮਾਰਕਸਵਾਦ ਇਹੀ ਦੇਖ ਰਹੇ ਨੇ ਕਿ ਸਾਰੇ ਡਿਫਰੈਂਸਿਸ ਨੂੰ ਮਿਟਾ ਕੇ ਇੱਕ ਹੋਮੋਜੀਨੀਅਸ ਸਮਾਜ ਦੀ, ਇੱਕ ਹੋਮੋਜੀਨੀਅਸ ਸੋਸਾਇਟੀ ਦੀ ਦਾ ਨਿਰਮਾਣ ਕੀਤਾ ਜਾਵੇ, ਉਹਦੀ ਕੰਸਟਰਕਸ਼ਨ ਕੀਤੀ ਜਾਵੇ। ਉਦਾਹਰਣ ਦੇ ਤੌਰ ਤੇ ਈਸਾਈ ਮਤ, ਇਸਲਾਮ ਅਤੇ ਮਾਰਕਸਵਾਦ ਨੇ ਕਰਮਵਾਰ ਇਸਲਾਈ, ਮੁਸਲਿਮ ਅਤੇ ਕਮਿਊਨਿਸਟ ਸਮਾਜਾਂ ਦੀ ਸਥਾਪਨਾ ਲਈ ਹਰ ਜਾਇਜ਼ ਨਜਾਇਜ਼ ਹੀਲਾ ਵਰਤਿਆ। ਪਰ ਇਸੇ ਉਲਟ ਸਿੱਖ ਪਰੰਪਰਾ, ਕਿਉਂਕਿ ਇਸ ਸੰਸਕ੍ਰਿਤਿਕ ਰਾਜਨੀਤਿਕ ਵੰਸ਼ਵੰਤਾ ਨੂੰ ਪਰਮਾਤਮਾ ਦੀ ਦੇਣ ਸਮਝਦੀ ਹੈ, ਸ਼ਬਦ ਆਉਂਦਾ ਮਾਟੀ ਏਕ ਅਨੇਕ ਪੰਥ ਕਰ ਸਾਜੀ ਸਾਜਣ ਹਾਰੇ, ਇਸ ਲਈ ਉਹ ਇਸ ਵੰਸ਼ਵੰਤਾ ਨੂੰ ਖਤਮ ਕਰਨ ਬਾਰੇ ਤਾਂ ਸੋਚ ਵੀ ਨਹੀਂ ਸੀ ਸਕਦੀ। ਉਹ ਇਸ ਵੰਸ਼ਵੰਤਾ ਨੂੰ ਸਮਾਨਾਂਤਰ ਬਰਾਬਰੀ ਦੇ ਆਧਾਰ ਤੇ ਆਪਸੀ ਮਿਲਵਰਤਨ ਅਤੇ ਸਹਿਯੋਗ ਰਾਹੀਂ ਸਰਬੱਤ ਦੇ ਭਲੇ ਲਈ ਸਰਬ ਸਾਂਝੇ ਸਮਾਜ ਵਿੱਚ ਬੰਨਣ ਲਈ ਜੋ ਜੁਗਤ ਅਪਣਾਉਂਦੇ ਹਨ, ਉਸਦੀ ਮਾਨਵ ਇਤਿਹਾਸ ਵਿੱਚ ਹੋਰ ਕਿਤੇ ਕੋਈ ਵੀ ਉਦਾਹਰਣ ਨਹੀਂ ਮਿਲਦਾ। ਸਿੱਖ ਪਰੰਪਰਾ ਅਤੇ ਗੁਰੂ ਤੇਗ ਬਹਾਦਰ ਦੀ ਗੱਲ ਕਰਨ ਤੋਂ ਪਹਿਲਾਂ ਸਵਾਲ ਨੂੰ ਇੱਕ ਵਾਰ ਫਿਰ ਦੁਹਰਾ ਲੈਣਾ ਚਾਹੀਦਾ ਹੈ। ਸਵਾਲ ਹੈ ਕਿ ਵਿਲੱਖਣ ਅਤੇ ਵਿਪਰੀਤ ਕਿਸਮ ਦੀਆਂ ਵਿਅਕਤੀਗਤ, ਕੌਮੀ ਆਕਾਂਖਿਆਵਾਂ ਅਤੇ ਧਾਰਨਾਵਾਂ ਨੂੰ ਇੱਕ ਸਾਂਝੀ ਭਾਈਚਾਰਕ ਏਕਤਾ ਵਿੱਚ ਕਿਵੇਂ ਬੰਨਣਾ ਹੈ, ਭਾਵ ਕਿ ਬਹੁਵਾਦੀ ਜਮਹੂਰੀਅਤ ਦਾ ਨਿਰਮਾਣ ਕਿਵੇਂ ਕਰਨਾ ਹੈ। ਜਵਾਬ ਬਿਲਕੁਲ ਸਪਸ਼ਟ ਹੈ ਕਿ ਆਪਸੀ ਵਖਰੇਵਿਆਂ ਅਤੇ ਵਿਲੱਖਣਤਾਵਾਂ ਨੂੰ ਮਿਟਾ ਕੇ ਤਾਂ ਬਿਲਕੁਲ ਹੀ ਨਹੀਂ, ਗੁਰੂ ਨਾਨਕ ਸਾਹਿਬ ਅਤੇ ਉਹਨਾਂ ਦੀ ਸਿੱਖ ਪਰੰਪਰਾ ਨੇ ਵੰਨਸਵੰਤਾ ਭਾਵ ਵਿਭਿੰਨ ਧਿਰਾਂ ਦੀ ਆਜ਼ਾਦੀ ਅਤੇ ਸਮਾਨਾਂਤਰਤਾ ਤੋਂ ਬਾਅਦ ਜਿਸ ਗੱਲ ਉੱਪਰ ਸਭ ਤੋਂ ਵੱਧ ਜ਼ੋਰ ਦਿੱਤਾ ਹੈ ਉਹ ਸੀ ਸੰਵਾਦ ਦੀ ਪਰੰਪਰਾ। ਜਬ ਲੱਗ ਦੁਨੀਆਂ ਰਹੀ ਹੈ ਨਾਨਕ, ਕਿਛ ਸੁਣੀਐ ਕਿਛ ਕਹੀਏ। ਸਿੱਧ ਗੋਸ਼ਟ ਵਿੱਚ ਕਿਸੇ ਸਾਂਝੇ ਨਿਸ਼ਾਨੇ ਤੇ ਪਹੁੰਚਣ ਲਈ ਵਿਪਰੀਤ ਵਿਚਾਰਾਂ ਦੇ ਧਾਰਨੀ ਸਿੱਧ ਅਤੇ ਸੰਤ ਵਿਰੋਧ ਦੀ ਥਾਂ ਸਹਿਯੋਗ ਅਤੇ ਵਿਵਾਦ ਦੀ ਥਾਂ ਸੰਵਾਦ ਦਾ ਸਹਾਰਾ ਲੈਂਦੇ ਹਨ। ਰੋਸ ਨਾ ਕੀਜੈ ਉੱਤਰ ਦੀਜੈ, ਕਿਉਂ ਪਾਈਐ ਗੁਰਦੁਆਰੇ। ਸਰਬੱਤ ਦੇ ਭਲੇ ਲਈ ਸਾਂਝੇ ਨਿਸ਼ਾਨਿਆਂ ਦੀ ਪ੍ਰਾਪਤੀ ਵਾਸਤੇ
आपसी मिलवर्तन अते सहयोग प्राप्त करन लई बहुवादी जमहूरीयत दा निर्माण करन वास्ते गुरु साहब जो जुगत अपनाउंदे हन उह है बराबरी अते आजादी उपर आधारित समान अंतर परंपरावां विचकार संवाद दी परंपरा। जिथे परंपरागत मार्क्सवाद समाज दे एक सर्व सांझे आदर्श चित्तर समाजवाद की प्राप्ति लई उसनू सभना धिरां उपर लद के विचारां दी वनसवंता अते समान अंतरता नू रौंद दिता जांदा है उथे बहुवादी जमहूरी संघर्ष समाज दे किसे एकाधिकारवादी आदर्श चित्तर की कल्पना भी नहीं करदा। सगों समाज दे हर खेतर विच वखरेवियां विपरीत धिरां विचकार जमहूरी संवाद संघर्ष राहीं विकास दे नवें द्वार खोलदा है। गुरु नानक दे इस मिशन नू क्रांतिकारी सिख लहर विच रूपांतरित करन दा इह प्रकारज जो गुरु नानक देव जी ने करतारपुर विच किरत नाम दान इशनान संगत पंगत लंगर धर्मसाल हक हलाल सच आचार सत संतोख अते सबर दे भले ते सरबत दे भले वर्गियां संस्थावां दे निर्माण नाल शुरू कीता सी गुरु अंगद गुरु अमरदास अते गुरु रामदास दीआं जथेबंदक अते संस्थाई नीतियां राहीं अगे वधदा होया गुरु अर्जन देव जी दे समय विच आके हरिमंदर दे निर्माण मूल मंत्र दी स्थापना आदि ग्रंथ दी संपादना अते सिख लहर दी उसारी राहीं सिखरां छोण लगदा है। उस उपर अपनी शहीदी सर्वोच्च कुरबानी राहीं सरबत दे भले लई दूसरे दे दूसरेपण जां विपरीतपण दी आजादी अते समानंतर बराबरी दी जो मोहर लगाउंदे हन उह असलों ही इक क्रांतिकारी अमल सी जिस दे महत्व नूं असीं हुण विश्वीकरण द्वारा फोकस विच आईआं चुनौतियां दे समाधान लई इस समय दुनिया नूं उपलब्ध इको इक रणनीति दे रूप विच देखणा समझणा शुरू कीता है। गुरु तेग बहादुर 1621 तो 1675 देव जी दे 1665 विच गुरगद्दी संभालण तों कुछ साल बाद इफरत खार खां 1671 विच कश्मीर दा गवर्नर बनता है जिसने कश्मीर दे ब्राह्मणा उपर बहुत अत्याचार कीते अते उन्हां नूं जबरी मुसलमान बनाउण दी मुहिम शुरू कीती। तंग आके मटन निवासी कृपा राम दत्त की अगवाई हेठ 16 कश्मीरी ब्राह्मणा दा एक वफद 25 मई 1675 नूं गुरु तेग बहादुर जी पास आनंदपुर साहब पहुंच के अपनी विथ्या बयान करता है। पट पही मुल्तानी सिंधी खाता बलौतो का इसका सारा बयान है तो मैं सारा अगे कोट किया है। कश्मीरी पंडित गुरु साहब को शायद इसलिए पहुंचे सन क्योंकि पिछले कई साल तो गुरु साहब अपने दौरिया दौरान लोगों में पै काहू को देत नह नह पैमानत आन का प्रचार कर रहे सन। सिख गुरु परंपरावां दीआं बहुवादी धारणावां जिन्हों की आप चर्चा कर आए हाँ तो भी वह जरूर वाकफ रहे हो गए। इकले कश्मीरी पंडितां दी गल नहीं भारत दे वख-वख इलाकियां विच जाके अपनियां इन्हां धारनावां अते परंपरावां राहीं औरंगजेब दीआं एकाधिकारवादी पालसियां विरुद्ध लोकां अंदरों भै खत्म करके उन्हां अंदर नवीआं संभावनावां दा बल पैदा करके बंधनां तों छुटकारा पाउण दी मुहिम नूं गुरु साहिब ने इन्हां श्लोकां विचों महसूस गुरु साहिब दे इन्हां श्लोकां विचों महसूस कीता जा सकता है। बल हुआ बंधन छुटै सब कुछ होत पाए नानक सब कुछ तुमरे हाथ में तुम ही होत सहाय। औरंगजेब दूसरे धर्मां नूं अपनी तलवार नाल खत्म करके सारी दुनिया विच इस्लाम दा एकाधिकार स्थापित करना चाहुंदा सी पर गुरु तेग बहादुर जी जो उसदे इस एकाधिकार नूं चैलेंज करके सारे धर्मां अकीदियां संप्रदावां अते संस्कृतियां नूं बराबर दीआं समानांतर परंपरावां मन्नण उपर बल दे रहे सन ਨੂੰ ਭਲਾ ਔਰੰਗਜ਼ੇਬ ਕਿਵੇਂ ਬਰਦਾਸ਼ਤ ਕਰ ਸਕਦਾ ਸੀ। ਉਸਨੇ ਪਹਿਲਾਂ ਤਾਂ ਹਸਨ ਅਬਦਾਲ ਤੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਦਾ ਹੁਕਮ ਭੇਜਿਆ ਜਿਸ ਅਧੀਨ 12 ਜੁਲਾਈ 1675 ਈਸਵੀ ਨੂੰ ਰੋਪੜ ਲਾਗਿਓਂ ਗ੍ਰਿਫਤਾਰ ਕਰ ਲਿਆ ਗਿਆ। ਉਪਰੰਤ ਔਰੰਗਜ਼ੇਬ ਦੇ ਅਗਲੇ ਹੁਕਮਾਂ ਅਧੀਨ 11 ਨਵੰਬਰ 1675 ਨੂੰ 4 ਮਹੀਨੇ ਬਾਅਦ ਚਾਂਦਨੀ ਚੌਂਕ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਗਿਆ। ਗੁਰੂ ਸਾਹਿਬ ਦੀ ਸ਼ਹੀਦੀ ਏਕਾਧਿਕਾਰਵਾਦੀ ਸੋਚ ਦੇ ਬਹੁਵਾਦੀ ਸੋਚ ਵਿੱਚ ਰੂਪਾਂਤਰਨ ਦੇ ਆਗਾਜ਼ ਦਾ ਦੀ ਪ੍ਰਤੀਕ ਹੈ। ਨਿਸ਼ਚੇ ਹੀ ਗੁਰੂ ਸਾਹਿਬਾਨ ਦੀ ਬਹੁਵਾਦੀ ਸੋਚ ਅਤੇ ਇਸ ਤੋਂ ਪਹਿਲਾਂ ਦੀ ਏਕਾਧਿਕਾਰਵਾਦੀ ਸੋਚ ਵਿੱਚ ਇੱਕ ਐਪੀਸਟੀਮਿਕ ਕ੍ਰਾਂਤੀਕਾਰੀ ਵੱਤ ਹੈ। ਹੁਣ ਸਵਾਲ ਪੈਦਾ ਹੁੰਦਾ ਹੈ ਕਿ ਕੀ ਕਿਸਾਨ ਚਲੋ ਖੈਰ ਫਿਰ ਦੂਸਰੇ ਪਾਸੇ ਆ ਗਈ ਗੱਲ ਅੰਤ ਵਿੱਚ
ਜਦੋਂ ਤੁਹਾਡਾ ਜੀ ਕਹੇਗਾ ਇਸ ਲਈ ਵਰਤਮਾਨ ਸਮਿਆਂ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅਤੇ ਸ਼ਹੀਦੀ ਦੇ ਮਹੱਤਵ ਨੂੰ ਮਨੁੱਖੀ ਅਧਿਕਾਰਾਂ ਦੇ ਘਟਾ ਕੇ ਨਹੀਂ ਦੇਖਿਆ ਜਾ ਸਕਦਾ। ਇੰਟਰਨੈਟ ਆਫ ਐਵਰੀਥਿੰਗ ਦੀ ਵਿਸ਼ਵ ਵਿਆਪੀ ਸੁਪਰ ਡਾਈਵਰਸ ਕੋਆਪਰੇਸ਼ਨ ਦੇ ਨੈਟਵਰਕ ਵਿੱਚ ਮਨੁੱਖ ਦੇ ਲੁਪਤ ਹੋ ਰਹੇ ਗੌਰਵ ਦੀ ਬਹਾਲੀ ਦੇ ਰੂਪ ਵਿੱਚ ਦੇਖਣ ਦੀ ਲੋੜ ਹੈ। ਸੋ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਪੁਰਬ ਨੂੰ ਮਨੁੱਖੀ ਸ਼ਾਨ ਜਾਂ ਮਨੁੱਖੀ ਗੌਰਵ ਦੇ ਵਿਕਾਸ ਵਜੋਂ ਅਪਣਾਇਆ ਜਾਣਾ ਚਾਹੀਦਾ ਹੈ। ਇਸੇ ਤਰ੍ਹਾਂ ਗੁਰਦੁਆਰਾ ਸੀਸਗੰਜ ਨੂੰ ਮਨੁੱਖੀ ਗੌਰਵ ਦੇ ਤੀਰਥ ਵਜੋਂ ਵੀ ਦਰਜਾ ਦਿੱਤੇ ਜਾਣ ਦੀ ਲੋੜ ਹੈ। ਧੰਨਵਾਦ। ਥੈਂਕ ਯੂ ਸਰ। ਮੈਂ ਪੰਜਾਬ ਯੂਨੀਵਰਸਿਟੀ ਓਪਨ ਪੰਜਾਬ ਯੂਨੀਵਰਸਿਟੀ ਵੱਲੋਂ ਆਪ ਜੀ ਦਾ ਬਹੁਤ ਧੰਨਵਾਦ ਕਰਦਾ ਔਰ ਮੈਨੂੰ ਦੱਸਦਿਆਂ ਬੜੀ ਅੱਛਾ ਲੱਗ ਰਿਹਾ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਆਪਾਂ ਕਹਿ ਸਕਦੇ ਹਾਂ ਕਿ ਗੁਰੂ ਸਾਹਿਬ ਦੀ ਜੋ ਫਿਲੋਸਫੀ ਹੈ ਔਰ ਜਿਹੜੇ ਤੁਸੀਂ ਭਵਿੱਖ ਦੀ ਨਵੇਂ ਵਰਲਡ ਦੀ ਜਿਹੜੀ ਕੰਸਟਰਕਸ਼ਨ ਦੀ ਗੱਲ ਕੀਤੀ ਹੈ ਉਹਦੇ ਲਈ ਜਿਹੜੇ ਚੈਲੰਜਸ ਆ ਉਹ ਆਪਣੇ ਆਪ 'ਚ ਬਹੁਤ ਵੱਡੇ ਹੈ ਅਤੇ ਮੈਂ ਉਮੀਦ ਕਰਦਾ ਕਿ ਸਾਰੇ ਜਿਹੜੇ ਅੱਜ ਸਾਡੇ ਸਰੋਤੇ ਹੈ ਉਹ ਇਹਨਾਂ ਗੱਲਾਂ ਦੇ ਬਾਰੇ ਕਿਉਂਕਿ ਮੈਨੂੰ ਇਹ ਜ਼ਰੂਰ ਪਤਾ ਹੈ ਕਿ ਗਰੇਵਾਲ ਸਾਹਿਬ ਨੂੰ ਸਮਝਣਾ ਆਪਣੇ ਆਪ 'ਚ ਬਹੁਤ ਵੱਡੀ ਗੱਲ ਹੈ ਜੋ ਵਿਅਕਤੀ ਉਹਨਾਂ ਚੀਜ਼ਾਂ ਨੂੰ ਥੋੜ੍ਹਾ ਸਮਝ ਕੇ ਔਰ ਕਰਦਾ ਅਤੇ ਉਹਦੇ ਵਾਸਤੇ ਉਹ ਗਿਆਨ ਦੇ ਜਿਹੜੇ ਦੁਆਰਾ ਜ਼ਰੂਰ ਖੋਲ੍ਹਦਾ ਹੈ ਅਤੇ ਜਿੱਥੇ ਤੁਸੀਂ ਗੱਲ ਕੀਤੀ ਹੈ ਕਿਉਂਕਿ ਜਿਹੜੇ ਚੈਲੇਂਜਸ ਹੈ ਉਹ ਆਪਣੇ ਆਪ 'ਚ ਜਿਸ ਤਰ੍ਹਾਂ ਚਾਹੇ ਇਨਟੋਲਰੈਂਸ ਦਾ ਹੈ ਫੈਸਿਜ਼ਮ ਦੀ ਗੱਲ ਤੁਸੀਂ ਕੀਤੀ ਹੈ ਇਨਇਕੁਐਲਿਟੀ ਅੱਜ ਆਪਾਂ ਦੇਖਦੇ ਹਾਂ ਔਰ ਜੋ ਵੈਲਿਊ ਸਿਸਟਮ ਸਾਡਾ ਇਰੋਡ ਹੋ ਰਿਹਾ ਉਹਦੀ ਚਾਹੇ ਆਪਾਂ ਗੱਲ ਕਰਦੇ ਹਾਂ ਜਾਂ ਚਾਹੇ ਵਿਅਕਤੀ ਅੱਜ ਮਸ਼ੀਨ ਦੇ ਨਾਲ ਜੁੜ ਰਿਹਾ ਜਾਂ ਉਹ ਤੋਂ ਵੱਖ ਕਿਵੇਂ ਹੋ ਸਕਦਾ ਹੈ ਇਹ ਤੁਸੀਂ ਗੱਲਾਂ ਕੀਤੀਆਂ ਨਿਸ਼ਚਿਤ ਰੂਪ ਵਿੱਚ ਸਾਡੇ ਗਿਆਨ ਨੂੰ ਕਿਤੇ ਨਾ ਕਿਤੇ ਜ਼ਰੂਰ ਵਧਾਉਣਗੀਆਂ ਔਰ ਸਾਨੂੰ ਆਪਣਾ ਜਿਹੜਾ ਆਉਣ ਵਾਲਾ ਰਸਤਾ ਵਾ ਭਵਿੱਖ ਹੈ ਉਹਨੂੰ ਬਣਾਉਣ ਵਿੱਚ ਜ਼ਰੂਰ ਹੈਲਪ ਕਰਨਗੀਆਂ ਅਤੇ ਇਸ ਲਈ ਮੈਂ ਇੱਕ ਵਾਰ ਫਿਰ ਤੋਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਟਾਈਮ ਕੱਢਿਆ ਔਰ ਸਾਨੂੰ ਨਵਾਜਿਆ ਆਪਣੇ ਸ਼ਬਦਾਂ ਨਾਲ ਆਪਣੇ ਗਿਆਨ ਦੇ ਨਾਲ ਆਪਣੇ ਵਿਚਾਰਾਂ ਦੇ ਨਾਲ। ਥੈਂਕ ਯੂ ਵੈਰੀ ਮਚ ਸਰ। ਹੁਣ ਮੇਰੀ ਜੋ ਮੁਰਾਦ ਹੈ ਅੱਜ ਦੇ ਸਾਡੇ ਜੋ ਮੁੱਖ ਮਹਿਮਾਨ ਨੇ ਡਾਕਟਰ ਬਲਕਾਰ ਸਿੰਘ ਜੀ ਜੋ ਕਿ ਡਾਇਰੈਕਟਰ ਨੇ ਵਰਲਡ ਪੰਜਾਬੀ ਸੈਂਟਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਔਰ ਜਿਨ੍ਹਾਂ ਦੀ ਅਗਰ ਆਪਾਂ ਕਹੀਏ ਕਿ ਪੰਜਾਬੀ ਜਗਤ ਵਿੱਚ ਇੱਕ ਬਹੁਤ ਵੱਡੀ ਪਹਿਚਾਣ ਹੈ ਜਿਨ੍ਹਾਂ ਦਾ ਆਪਣਾ ਇੱਕ ਸਿਗਨੇਚਰ ਹੈ ਜਿਹਨੂੰ ਲੋਕ ਪਿਆਰ ਕਰਦੇ ਔਰ ਜਾਣਦੇ ਆ ਕਿ ਇਹ ਵਿਅਕਤੀ ਜੋ ਅੱਜ ਪੰਜਾਬੀ ਨੂੰ ਪੰਜਾਬੀਅਤ ਨੂੰ ਕਿਤੇ ਨਾ ਕਿਤੇ ਇਸ ਜੋ ਸਾਡੀ ਵਰਲਡ ਪੰਜਾਬੀ ਸੈਂਟਰ ਹੈ ਇਹਦੇ ਥਰੂ ਉੱਥੋਂ ਤੱਕ ਪਹੁੰਚਾ ਰਿਹਾ ਵਾ ਜਿੱਥੇ ਸਾਡੇ ਪੰਜਾਬ ਨੂੰ ਹੋਣਾ ਚਾਹੀਦਾ ਇਸ ਲਈ ਸਾਨੂੰ ਇਹਨਾਂ ਦੇ ਮਾਣ ਵੀ ਹੈ ਔਰ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਇਹਨਾਂ ਨੇ ਸਮਾਂ ਕੱਢ ਕੇ ਸਾਡੇ ਨਾਲ ਅੱਜ ਸਾਡੇ ਨਾਲ ਜੁੜੇ ਹਾਂ ਅਤੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਰਿਕੁਐਸਟ ਕਰੂੰਗਾ ਕਿ ਉਹ ਸਾਡੇ ਸਰੋਤਿਆਂ ਦੇ ਨਾਲ ਰੂਬਰੂ ਹੋਣ। ਡਾਕਟਰ ਬਲਕਾਰ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵਾਈਸ ਚਾਂਸਲਰ ਸਾਹਿਬ ਤੇ ਰਜਿਸਟਰ ਸਾਹਿਬ ਦੋਨਾਂ ਦੇ ਰਾਹੀਂ ਤੁਹਾਡੇ ਸਾਰੇ ਪ੍ਰਬੰਧਕਾਂ ਨੂੰ ਵਧਾਈ ਦੇਣਾ ਚਾਹੁੰਦਾ ਇਸ ਗੱਲ ਦੀ ਕਿ ਤੁਸੀਂ ਟੌਪਿਕ ਜਿਹੜਾ ਹੈ ਉਹ ਬਾਣੀ ਤੇ ਦਰਸ਼ਨ ਰੱਖਿਆ। ਹਾਲਾਂਕਿ ਜੋੜਾ ਸਾਹਿਬ ਨੇ ਜੀਵਨੀ ਕਹਿਤਾ ਸੀ, ਜੀਵਨ ਦੇ ਵਿੱਚ ਤਾਂ ਮੈਨੂੰ ਕੋਈ ਉਹਦੇ 'ਤੇ ਇਤਰਾਜ਼ ਨਹੀਂ ਹੈ ਕਿਸੇ 'ਤੇ, ਪਰ ਜਦੋਂ ਤੁਸੀਂ ਟੌਪਿਕ ਇਹ ਰੱਖਿਆ ਤਾਂ ਉਹਦੇ ਨਾਲ ਇੱਕ ਗੱਲ ਬੜੀ ਕਲੀਅਰ ਹੋ ਗਈ ਕਿ ਅਸੀਂ ਮਤਲਬ ਇਤਿਹਾਸ ਅਤੇ ਕਹਾਣੀਆਂ ਤੋਂ ਮੁਕਤ ਹੋ ਕੇ ਗੱਲ ਕਰਨੀ ਆ। ਸਰਬਜਿੰਦਰ ਸਿੰਘ ਨੇ ਉਹਦਾ ਆਗਾਜ਼ ਕਰ ਦਿੱਤਾ ਔਰ ਉਹਨੂੰ ਅਮਰਜੀਤ ਨੇ ਫਾਰਮੂਲੇਟ ਕਰਤਾ ਅਤੇ ਮੇਰੇ ਵਾਸਤੇ ਉਹ ਜਿਹੜਾ ਸਾਰਾ ਸੌਖਾ ਵੀ ਹੋ ਗਿਆ ਵੀ ਮੈਂ ਜਿਹੜੀ ਉਹ ਗੱਲ ਜਿਹੜੀ ਹੈ ਉਹਨੂੰ ਸਮੇਟਣਾ ਹੀ ਹੈ। ਮੈਂ ਕੋਈ ਉਹਦੇ 'ਚ ਨਵੀਂ ਗੱਲ ਐਡ ਇੰਨੀ ਨਹੀਂ ਕਰਨੀ ਜਿੰਨੀ ਉਹਦੇ 'ਚ ਐਡ ਕਰਨ ਦੀ ਗੁੰਜਾਇਸ਼ ਹੈਗੀ ਹੁੰਦੀ ਹੈ ਹਰ ਇੱਕ ਵਕਤ ਹੋਣੀ, ਕਿਉਂਕਿ ਨਵੇਂ ਪਾਤਸ਼ਾਹ ਹਜ਼ੂਰ ਦੀ ਜਿਹੜੀ ਬਾਣੀ ਹੈ ਜਿਹੜੀ ਉਹਨਾਂ ਦੀ ਸਿੱਖਿਆ ਹੈ ਜਿਹਨਾਂ ਨੂੰ ਅਸੀਂ ਜਿਹੜੀ ਸਾਡੀ ਮਾਨਸਿਕਤਾ ਵਿੱਚ ਕਿਸੇ ਨਾ ਕਿਸੇ ਪਾਸਿਓਂ ਲਗਾਤਾਰ ਉਤਰਦੀ ਰਹੀ ਹੈ ਉਹ ਅਸੀਂ ਆਪਣੇ ਆਪਣੇ ਐਂਗਲ ਤੋਂ ਹਰ ਬੰਦੇ ਕੋਲ ਕਹਿਣ ਨੂੰ ਸਭ ਕੁਛ ਹੈਗਾ, ਪਰ ਉਹਨੂੰ ਅਕੈਡੈਮਿਕ ਵਿੱਚ ਬੰਨਣਾ ਇਹ ਸਾਡਾ ਕਸੂਰ ਰਿਹਾ। ਅਸੀਂ ਉਹਨੂੰ ਇਸ ਤਰ੍ਹਾਂ ਬੰਨ ਨਹੀਂ ਸਕੇ, ਜਾਂ ਐਂ ਕਹੂੰਗਾ ਕਿ ਬੰਨਣ ਦੇ ਵਾਸਤੇ ਬੰਨਣ ਵਾਲੇ ਪਾਸੇ ਨੂੰ ਤੁਰੇ ਹੀ ਨਹੀਂ ਅਸੀਂ। ਅਤੇ ਹੁਣ ਅੱਜ ਮੈਨੂੰ ਲੱਗਿਆ
ਸਰਬਜਿੰਦਰ ਜਿਵੇਂ ਗੱਲ ਕਰ ਰਿਹਾ ਸੀ ਤੇ ਮਤਲਬ ਅਮਰਜੀਤ ਨੇ ਜਿਵੇਂ ਉਹਨੂੰ ਕੰਕਲੂਡ ਕੀਤਾ ਅੱਗੇ ਵੀ ਕਰਦੇ ਹਾਂ ਇਹ ਤੇ ਉਹਦੇ ਨਾਲ ਇਹ ਹੈ ਵੀ ਗੱਲ ਅਕੈਡੈਮਿਕ ਪ੍ਰਸੰਗ ਵਿੱਚ ਹੋ ਰਹੀ ਹੈ ਯੂਨੀਵਰਸਿਟੀ ਦੇ ਲੈਵਲ ਤੇ ਗੱਲ ਜਿਹੜੀ ਹੈ ਇਸੇ ਤਰ੍ਹਾਂ ਹੀ ਹੋਣੀ ਚਾਹੀਦੀ ਹੈ ਜਿਵੇਂ ਹੋਈ ਹੈ। ਮੈਂ ਸਮਝਦਾ ਹਾਂ ਕਿ ਮੈਂ ਕੋਈ ਖਿਲਾਫ ਨਹੀਂ ਹਾਂ ਹਿਸਟਰੀ ਦੇ, ਪਰ ਮੈਨੂੰ ਇਹ ਨਹੀਂ ਸਮਝ ਆਈ ਕਦੇ ਵੀ ਮੈਂ ਇੱਕ ਲੰਬੀ ਉਮਰ ਹੋ ਗਈ ਸੁਣਦੇ ਆ ਰਿਹਾ, ਮੈਂ ਢਾਡੀਆਂ ਨੂੰ ਸੁਣਿਆ, ਮੈਂ ਇਤਿਹਾਸਕਾਰਾਂ ਨੂੰ ਪੜ੍ਹਿਆ ਤੇ ਮੈਂ ਮਤਲਬ ਭਾਸ਼ਣ ਜਿਹੜੇ ਨੇ ਕਥਾਕਾਰਾਂ ਦੇ ਸੁਣੇ, ਤੇ ਉਹਦੇ 'ਚ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਇਸ ਵੇਲੇ ਐਸਟੈਬਲਿਸ਼ਡ ਗੱਲ ਇਹ ਹੈ ਕਿ ਨੌਵੇਂ ਪਾਤਸ਼ਾਹ ਹਜ਼ੂਰ ਗੁਰੂ ਤੇਗ ਬਹਾਦਰ ਸਾਹਿਬ ਜੀ ਅਸੀਂ 400 ਸਾਲਾਂ ਮਨਾ ਰਹੇ ਹਾਂ, ਉਹਨਾਂ ਦੇ ਨਾਮ ਬਾਰੇ ਕੋਈ ਰੌਲਾ ਨਹੀਂ, ਪਰ ਇਹਨੂੰ ਅਸੀਂ ਜਦੋਂ ਮੁੜ ਕੇ ਫਿਰ ਤਿਆਗਮੱਲ ਰਾਹੀਂ ਸਮਝਣਾ ਚਾਹੁੰਦੇ ਹਾਂ ਤੇ ਮੈਨੂੰ ਨਹੀਂ ਸਮਝ ਆਉਂਦਾ ਵੀ ਇਹ ਕਿਉਂ ਲੋੜ ਹੈ। ਤਿਆਗਮੱਲ ਦੇ ਰਾਹੀਂ ਉਹਨੂੰ ਸਮਝਣ ਦੇ ਵਿੱਚ ਕੀ ਹੋਵਾਂਗੇ, ਉਹਦੇ ਵਿੱਚ ਅਸੀਂ ਕੀ ਕੱਢਣਾ ਚਾਹਾਂਗੇ। ਚਲੋ ਖੈਰ ਇਹ ਗੱਲ ਜਿਹੜੀ ਹੈ ਕੋਈ ਬਹੁਤੀ ਐਡੀ ਲੰਬੀ ਚੌੜੀ ਵੀ ਨਹੀਂ ਹੈ ਵੀ ਮੇਰੇ ਵਾਸਤੇ ਵੀ ਇਹ ਗੱਲ ਜਿਹੜੀ ਹੈ ਹੱਲ ਕਰਨੀ ਔਖੀ ਹੋਵੇ। ਮੈਂ ਸਮਝਦਾ ਵੀ ਇਹ ਗੱਲ ਜਿਹੜੀ ਹੈ ਹੁਣ ਹੋਣੀ ਚਾਹੀਦੀ ਇਸ ਤਰ੍ਹਾਂ ਕਿ ਅਸੀਂ ਗੁਰੂ ਚਿੰਤਨ ਜਿਹੜਾ ਹੈ ਉਹਦੀਆਂ, ਚਲੋ ਗੁਰੂ ਸਾਹਿਬ ਨੂੰ 10 ਪਰਤਾਂ ਵੀ ਮੰਨ ਲਈਏ ਕਿਉਂਕਿ ਬਾਣੀ ਵਿੱਚ ਨਾਨਕ ਹੀ ਆਉਂਦਾ ਹੈ ਨਾ, ਤੇ ਨਾਨਕ ਆਉਣਾ ਤੇ ਫਿਰ ਉਹਦੇ ਨਾਲ ਉਹ ਨਾਨਕ ਦੀਆਂ ਪਰਤਾਂ ਹੋ ਜਾਣੀਆਂ ਨੇ ਤੇ ਨਾਨਕ ਗੁਰੂ ਚਿੰਤਨ ਹੈ ਮੇਰੇ ਵਾਸਤੇ। ਤੇ ਉਹਨੂੰ ਜਦੋਂ ਅਸੀਂ ਇਤਿਹਾਸਿਕ ਵੰਡ ਵਿੱਚ ਪਾਉਣੇ ਹਾਂ, ਜਿਵੇਂ ਮਤਲਬ ਸਾਨੂੰ ਕਹਿਣਾ ਪੈਂਦਾ ਹੈ ਨਾ 1621 ਤੋਂ ਲੈ ਕੇ 1675 ਤੱਕ ਇਹ ਕਹਿਣਾ ਪਏਗਾ ਨਾ, ਤੇ ਉਹ ਕਹਿਣਾ ਪਏਗਾ ਤੇ ਅਸੀਂ ਉੱਥੇ ਐਵੇਂ ਲੱਗਦਾ ਹੈ ਵੀ ਜਿਵੇਂ ਅਸੀਂ ਉਹਨਾਂ ਨੂੰ ਲਿਮਿਟ ਕਰ ਰਹੇ ਹਾਂ, ਤੇ ਉਹਨੂੰ ਫਿਰ ਜਦੋਂ ਅਸੀਂ ਲਿਮਿਟ ਉੱਥੇ ਕਰਾਂਗੇ ਤੇ ਫਿਰ ਉਹਨੂੰ ਅੱਜ ਦੇ ਜ਼ਮਾਨੇ ਵਿੱਚ ਜਿਵੇਂ ਅਮਰਜੀਤ ਉਤਾਰ ਰਿਹਾ ਸੀ, ਸਰਬਜਿੰਦਰ ਉਤਾਰ ਰਿਹਾ ਸੀ, ਜਾਂ ਮੈਂ ਉਤਾਰਨਾ ਚਾਹਾਂਗਾ ਉਹਨੂੰ, ਮਤਲਬ ਉਹ ਨਹੀਂ ਉਤਰੇਗਾ ਫਿਰ ਉਹ ਜਿਹੜਾ ਇਤਿਹਾਸ ਦਾ ਉਹ ਜਿਹੜੇ ਬੰਧਨ ਨੇ ਨਾ ਉਸ ਜ਼ਮਾਨੇ ਦਾ ਬੰਧਨ ਹੈ ਉਹ ਵਿਚਾਲੇ ਆ ਜਾਏਗਾ। ਖੈਰ ਇਹੋ ਜਿਹੀ ਗੱਲ ਤਾਂ ਮੈਂ ਤਾਂ ਸਿਰਫ ਇਹ ਗੱਲ ਕਹਿਣਾ ਚਾਹੁੰਦਾ ਕਿ ਸਿਰਫ ਇਹ ਹੈ ਕਿ ਸਮੇਂ ਦੀ ਹਰ ਮੈਨੂੰ, ਮੈਂ ਧਰਮ ਨੂੰ ਜਦੋਂ ਓਵਰਆਲ ਕਹਾਂਗਾ ਤਾਂ ਮੈਂ ਫਿਕਰ ਕਹਿਣਾ ਕਿ ਇਹ ਸਿੱਖ ਧਰਮ ਸਮਕਾਲ ਦਾ ਧਰਮ ਹੈ, ਇਹ ਪਾਸਟ ਦਾ ਧਰਮ ਨਹੀਂ ਹੈ, ਇਹ ਤੁਹਾਡਾ ਕੰਟੈਂਪਰੇਰੀ ਰਿਲੀਜਨ ਹੈ। ਜਿਹੜਾ ਸਿੱਖ ਧਰਮ ਹੈ ਇਹ ਕਾਮਨ ਮੈਨ ਦਾ ਰਿਲੀਜਨ ਹੈ, ਇਹ ਬੰਦੇ ਆਮ ਬੰਦੇ ਨੂੰ ਇਹਨੇ ਐਡਰੈਸ ਕੀਤਾ ਹੋਇਆ ਤੇ ਉਹ ਸਾਰੀਆਂ ਗੱਲਾਂ ਜਿਹੜੀਆਂ ਅਸੀਂ ਅਮਰਜੀਤ ਮਤਲਬ ਫਾਰਮੂਲੇਸ਼ਨ ਰਾਹੀਂ ਕਹਿ ਰਿਹਾ ਸੀ ਉਹ ਇਹੋ ਹੀ ਸਨ। ਇਹਦੇ ਵਿੱਚ ਸਮਕਾਲ ਵਿੱਚ ਇਹਦੇ ਵਿੱਚ ਜਿਹੜੀ ਸਭ ਤੋਂ ਵੱਡੀ ਰੁਕਾਵਟ ਹੈ ਉਹ ਹੈ ਸਿਆਸਤ। ਸਿਆਸਤ ਜਿਹੜੀ ਹੈ ਉਹਨੂੰ ਧਰਮ ਦਾ ਕੋਈ ਬੰਧਨ ਨਹੀਂ ਹੁੰਦਾ, ਉਹ ਤੇ ਵਰਤਣਾ ਜਾਣਦੀ ਹੈ ਸਿਆਸਤ, ਉਹਦੇ ਸਿਆਸਤ ਤੇ ਪ੍ਰਾਪਤ ਕਰਨਾ ਜਾਣਦੀ ਹੈ। ਸਿਆਸਤ ਨੂੰ ਜਦੋਂ ਬੰਧਨ ਨਹੀਂ ਹੁੰਦਾ ਤੇ ਉਹ ਜਿਹੜੀ ਸੱਚ ਦੇ ਨਾਲ ਤੁਰਨ ਤੋਂ ਇਨਕਾਰੀ ਜਿਹੜੀ ਹੈ ਸਭ ਤੋਂ ਪਹਿਲਾਂ ਸਿਆਸਤ ਹੁੰਦੀ ਹੈ। ਤੇ ਉਹ ਮੈਂ ਸਮਝਦਾ ਕਿ ਉਹ ਸਿਆਸਤ ਦੇ ਕਰਦੀ ਕੀ ਹੈ, ਅਸੀਂ ਗੱਲ ਨੂੰ ਸੌਖਾ ਸਮਝਣ ਦੇ ਵੀ ਆਦੀ ਹਾਂ ਵੀ ਸੌਖੀ ਕਰਕੇ ਸਮਝ ਲਓ, ਚੰਗੀ ਗੱਲ ਹੈ, ਸੌਖੀ ਕਰਕੇ ਸਮਝਣੀ ਚਾਹੀਦੀ ਹੈ। ਫਰਜ ਕਰੋ ਵੀ ਜੇ ਮਤਲਬ ਅਸੀਂ, ਮੈਂ ਸਮਝਦਾ ਕਿ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਦਾ ਹੈ ਤੇ ਉਸ ਵੇਲੇ ਸੰਭਾਲਿਆ ਕੀ ਗਿਆ, ਮਤਲਬ ਸੀਸ ਜਿਹੜਾ ਭਾਈ ਜੈਤੇ ਨੇ ਸੰਭਾਲਿਆ ਤੇ ਤਾੜ ਜਿਹੜਾ ਮਤਲਬ ਉਹਦੇ ਵੱਲੋਂ ਸੰਭਾਲਿਆ ਗਿਆ ਬਾਅਦ ਵਿੱਚ। ਹੁਣ ਇਹ ਜਿਹੜੀਆਂ ਗੱਲਾਂ ਸੰਭਾਲਿਆ ਗਿਆ, ਪਰ ਇਹਨਾਂ ਗੱਲਾਂ ਨੂੰ ਸੰਭਾਲਣ ਦੀ ਲੋੜ ਇਸ ਕਰਕੇ ਪੈਂਦੀ ਹੈ ਕਿ ਇਹ ਗੱਲ ਜਿਹੜੀ ਹੈ ਇਹ ਨਾ ਸੰਭਾਲੋ ਤੇ ਵਿੰਸ ਜਾਂਦੀ ਹੈ ਸਰੀਰ ਤੇ ਜਿਹੜਾ ਨਾ ਉਹ, ਇਸ ਕਰਕੇ ਵੀ ਜਿਹੜੀ ਅਸਲ ਗੱਲ ਹੈ ਉਹ ਜੋਤ ਹੈ। ਮਤਲਬ ਸਹਿਕਾਇਆ ਫਿਰ ਪਲੱਟੀ ਵਾਲੀ ਗੱਲ ਦੇ ਵਿੱਚ ਉਹ ਆ ਜਾਂਦੀ ਹੈ, ਮੈਂ ਉਹ ਲੰਬੇ ਜਿਹੇ ਥੋੜ੍ਹੇ ਜਿਹੇ ਨਹੀਂ ਜਾਂਦਾ ਉਹਦੇ 'ਚ, ਪਰ ਮੈਂ ਉਹ ਸਮਝ ਆਇਆ ਕਿ ਬਾਣੀ ਨੂੰ ਸੰਭਾਲਣ ਦੀ ਉਸ ਨਾਲ ਲੋੜ ਨਹੀਂ ਪਈ ਉਸ, ਕਿਉਂਕਿ ਔਰੰਗਜ਼ੇਬ ਦੀ ਸਿਆਸਤ ਨਾਲ ਜਦੋਂ ਸੱਚ ਟਕਰਾ ਰਿਹਾ ਸੀ ਜਾਂ ਧਰਮ ਟਕਰਾ ਰਿਹਾ ਸੀ ਤੇ ਉਹਦੇ ਵਿੱਚੋਂ ਸੰਭਾਲਿਆ ਤੇ ਸਰੀਰ ਤੇ ਅਸੀਂ ਸੰਭਾਲਿਆ, ਯਾਦਾਂ ਸੰਭਾਲੀਆਂ, ਉਹਦੀ ਪੂਰੀ ਤੋਂ ਪੂਰਾ ਸਾਡੇ ਕੋਲ ਹਿਸਟਰੀ ਆ, ਉਹਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਪਰ ਮੈਂ ਸਮਝ ਆਏ ਹਾਂ ਕਿ ਸਾਡੇ ਕੋਲ ਜਿਹੜੀ ਪਾਇਦਾਰ ਚੀਜ਼ ਹੋਈ ਜਿਹੜੀ ਵਿਲਾਸ਼ ਵੀ ਨਹੀਂ ਹੁੰਦੀ ਉਹ ਹੈ ਸਾਡੇ ਕੋਲ ਬਾਣੀ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਸਾਰੀਆਂ ਜਿਹੜੀਆਂ ਨੇ ਉਹ ਸਾਡੇ ਕੋਲ ਹੈਗੀ ਹੈ। ਇਹ ਮੈਂ ਇਹ ਸਮਝਦਾ ਕਿ ਜਿਵੇਂ ਦਰਸ਼ਨ ਤੇ ਬਾਣੀ ਗੁਰੂ ਸਾਹਿਬਾਂ ਦੀ ਜਿਵੇਂ ਉਸ ਵੇਲੇ ਸੀ ਉਵੇਂ ਹੀ ਹੋਣਾ, ਇਵੇਂ ਹੀ ਅੱਗੇ ਰਹਿਣੀ ਹੈ। ਜਿਵੇਂ ਉਹ ਪੰਜਾਬ 'ਚ ਲਾਗੂ ਹੁੰਦੀ ਹੈ ਉਵੇਂ ਹਿੰਦੁਸਤਾਨ 'ਚ ਲਾਗੂ ਹੁੰਦੀ ਸੀ, ਜਿਵੇਂ ਉਹ ਇਸ ਵੇਲੇ ਪੰਜਾਬ ਔਰ ਹਿੰਦੁਸਤਾਨ 'ਚ ਲਾਗੂ ਹੁੰਦੀ ਹੈ ਇਵੇਂ ਦੁਨੀਆਂ 'ਚ ਲਾਗੂ ਹੋ ਰਹੀ ਹੈ। ਜਦੋਂ ਅਸੀਂ ਮਲਟੀ ਕਲਚਰ ਚਲੇ ਗਏ ਹਾਂ, ਅਸੀਂ ਸਾਰੇ ਦੁਨੀਆਂ 'ਚ ਫੈਲ ਗਏ ਹਾਂ ਤੇ ਸਾਡਾ ਉਹਦਾ ਚੱਲ, ਖੈਰ ਉਹਦੀ ਅੱਗੇ ਗੱਲ ਹੈ ਵੀ ਉਹਦੇ ਵਿੱਚ ਕਿਹੜੇ ਕਿਹੜੇ ਸਾਧਨ ਨੇ ਜਿਹਨਾਂ ਰਾਹੀਂ ਅਸੀਂ ਉਹਨੂੰ ਪ੍ਰੋਟੈਕਟ ਕੀਤਾ ਹੋਇਆ। ਜਦੋਂ ਅਸੀਂ ਸਰੀਰ ਨੂੰ ਪ੍ਰੋਟੈਕਟ ਕਰਦੇ ਹਾਂ ਤੇ ਉਹਦੀ ਅਲੱਗ ਹਿਸਟਰੀ ਹੈ, ਜਦੋਂ ਅਸੀਂ ਬਾਣੀ ਨੂੰ ਪ੍ਰੋਟੈਕਟ ਕਰਦੇ ਹਾਂ ਤੇ ਉਹਦੀ ਅਲੱਗ ਹਿਸਟਰੀ ਹੈ।
ਬਾਣੀ ਨੂੰ ਪ੍ਰੋਟੈਕਟ ਕਰਨ ਦਾ ਸਾਡੇ ਕੋਲ ਇੰਸਟੀਟਿਊਸ਼ਨ ਗੁਰਦੁਆਰਾ ਹੈ ਔਰ ਗੁਰਦੁਆਰੇ ਦੇ ਰਾਹੀਂ ਪ੍ਰੋਟੈਕਟ ਕੀਤੀ ਹੈ ਗੁਰਦੁਆਰੇ ਦੇ ਨਾਲ ਜੁੜੀ ਹੋਈ ਸੰਗਤ ਹੈ ਹੁਣ ਇਹ ਦੇਖਣਾ ਇਹ ਪਏਗਾ ਕਿ ਬਾਣੀ ਗੁਰਦੁਆਰਾ ਤੇ ਸੰਗਤ ਇਹਨਾਂ ਵਿੱਚ ਕਿੰਨੀ ਕੁ ਮਾਤਰਾ ਵਿੱਚ ਇੱਕ ਸੁਰਤਾ ਹੈ ਤੇ ਕਿੰਨੀ ਕੁ ਮਾਤਰਾ ਵਿੱਚ ਉਹਦੇ ਵਿੱਚ ਗੈਪਸ ਆ ਗਏ ਨੇ ਜਿਹਨਾਂ ਨੂੰ ਫਿਲ ਕਰਨ ਦੀ ਲੋੜ ਹੈ ਤੇ ਉਹ ਅਸਲ ਵਿੱਚ ਇਹ ਐਨਾਲਿਸਿਸ ਜਿਹੜਾ ਅਕਾਦਮਿਸ਼ਨ ਨੇ ਕਰਨਾ ਹੁੰਦਾ ਹੈ ਮੈਂ ਸਮਝਦਾ ਕਿ ਜਿਹੜੀ ਗੱਲ ਜਿਹੜੀ ਖਰਾਬ ਹੋਈ ਹੈ ਜਿਹੜੀ ਸਾਨੂੰ ਨਹੀਂ ਸਮਝ ਆਉਂਦੀ ਉਹਦੇ ਜ਼ਿੰਮੇਵਾਰ ਮੈਂ ਹਾਂ ਮੇਰੇ ਤੋਂ ਬਾਅਦ ਇਹ ਮਤਲਬ ਸਰਬ ਹੋਣੇ ਜ਼ਿੰਮੇਵਾਰ ਹੋ ਜਾਣਗੇ ਅਸੀਂ ਕਿਉਂਕਿ ਅਸੀਂ ਉਹਨੂੰ ਫਾਰਮੂਲੇਟ ਨਹੀਂ ਕਰ ਪਾ ਰਹੇ ਜੇ ਫਾਰਮੂਲੇਟ ਕੀਤਾ ਹੈ ਤੇ ਅਸੀਂ ਉਹਨੂੰ ਆਮ ਬੰਦੇ ਤੱਕ ਲੈ ਕੇ ਨਹੀਂ ਜਾ ਸਕੇ ਹੁਣ ਇਹ ਹੈ ਕਿ ਜਦੋਂ ਕਰਮਜੀਤ ਸਿੰਘ ਵਰਗਾ ਬੰਦਾ ਇੱਥੇ ਬੈਠਾ ਹੈ ਮੈਨੂੰ ਚੰਗਾ ਲੱਗਿਆ ਵੈਸ਼ਨ ਸਾਹਿਬ ਦੇ ਬਾਰੇ ਚ ਮੈਨੂੰ ਉੱਥੋਂ ਅਮੈਰੀਕਨ ਸਿੱਖਾਂ ਨੇ ਪੁੱਛਿਆ ਨਿਊ ਮੈਕਸੀਕੋ ਤੋਂ ਕਿ ਤੁਸੀਂ ਕਰਮਜੀਤ ਸਿੰਘ ਉਹਨਾਂ ਨੂੰ ਜਾਣਦੇ ਹੋ ਓਪਨ ਯੂਨੀਵਰਸਿਟੀ ਵਾਲਿਆਂ ਨੂੰ ਮੈਂ ਕਿਹਾ ਜੀ ਜਾਣਦਾ ਮੈਂ ਕਹਿੰਦੇ ਜੀ ਉਹਨਾਂ ਦੀ ਸਾਡੇ ਨਾਲ ਗੱਲ ਹੋ ਰਹੀ ਸੀ ਮੈਂ ਕਿਹਾ ਉਹ ਭਾਈ ਓਪਨ ਯੂਨੀਵਰਸਿਟੀ ਤੁਹਾਡੇ ਵਾਸਤੇ ਹੀ ਹੈ ਤੁਸੀਂ ਹੁਣ ਸਿਆਣੇ ਬੰਦੇ ਹੋ ਤੇ ਤੁਸੀਂ ਆਪਣੇ ਕੋਰਸ ਫਰੇਮ ਕਰੋ ਕਰਮਜੀਤ ਸਿੰਘ ਨਾਲ ਇਨ ਟੱਚ ਰਹੋ ਔਰ ਇਹ ਦੇਖੋਗੇ ਇੰਟਰਨੈਸ਼ਨਲ ਲੈਵਲ ਤੇ ਅਸੀਂ ਸਿੱਖੀ ਦਾ ਮੈਸੇਜ ਜਿਹੜਾ ਹੈ ਗੁਰੂ ਦਾ ਮੈਸੇਜ ਜਿਹੜਾ ਹੈ ਬਾਣੀ ਦਾ ਮੈਸੇਜ ਜਿਹੜਾ ਹੈ ਉਹ ਕਿਵੇਂ ਡਾਈਸੈਮੀਨੇਟ ਕਰ ਸਕਦੇ ਹਾਂ ਲੋਕਾਂ ਤੱਕ ਕਿਵੇਂ ਲਿਜਾ ਸਕਦੇ ਹਾਂ ਤੁਸੀਂ ਇੱਕ ਮੈਂ ਤੁਹਾਡੇ ਅੱਜ ਐਵੇਂ ਗੱਲ ਚੱਲ ਪਈ ਤੇ ਮੈਂ ਇੱਥੇ ਕਮੈਂਟ ਕਰਨਾ ਚਾਹਣਾ ਕਿ ਮੈਂ ਜਦੋਂ ਉੱਥੇ ਪੜ੍ਹਾ ਰਿਹਾ ਸੀ ਉਹਨਾਂ ਨੂੰ ਤੇ ਉਹਨਾਂ ਨੂੰ ਦੇਖ ਕੇ ਤੇ ਉਹਨਾਂ ਨੇ ਮੇਰੀ ਅੱਜ ਵੀ ਵੈਸ਼ਨ ਸਾਹਿਬ ਰਜਿਸਟਰ ਸਾਹਿਬ ਇਹ ਮੇਰੀ ਰਾਏ ਹੈ ਇਹ ਕਿ ਐਸ ਕਮਿੰਗ ਜਨਰੇਸ਼ਨ ਆਫ ਦਾ ਪੰਜਾਬੀ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਜਿਹੋ ਜਿਹਾ ਟੀਚਰ ਚਾਹੀਦਾ ਉਹ ਕੇਵਲ ਉਹ ਅਮਰੀਕਨ ਸਿੱਖ ਰਹੇ ਉਹਨਾਂ ਨੂੰ ਆਪਣਾ ਵੀ ਪਤਾ ਹੈ ਮਤਲਬ ਉਸ ਰਸਤਾ ਵੀ ਪਤਾ ਹੈ ਤੇ ਉਹਨੂੰ ਬਾਣੀ ਦੇ ਨਾਲ ਉਹ ਇਉਂ ਜੁੜੇ ਹੋਏ ਨੇ ਜਿਵੇਂ ਭਾਈ ਵੀਰ ਸਿੰਘ ਦੇ ਪਾਤਰ ਨੇ ਨਾਵਲਾਂ ਵਿੱਚ ਜੇ ਤੁਹਾਡੇ ਕੋਈ ਲਿਟਰੇਚਰ ਪੜ੍ਹਦਾ ਤੇ ਉਹੋ ਜਿਹੇ ਨੇ ਉਹ ਮੈਂ ਉਹਨਾਂ ਨੂੰ ਪੜ੍ਹਾਉਂਦਾ ਤੇ ਬੜੇ ਨਿੱਘੇ ਨੇ ਬੜੇ ਪਿਆਰੇ ਨੇ ਬੜੇ ਚੇਤਨ ਨੇ ਉਹਨਾਂ ਦੇ ਮਤਲਬ ਮੇਰੀ ਇੱਕ ਸਟੂਡੈਂਟ ਹੈ ਇੱਕ ਓਂਕਾਰ ਕੌਰ ਉਹ ਮੇਰੇ ਨਾਲ ਗੱਲ ਕਰ ਰਹੀ ਸੀ ਡਾਕਟਰ ਕਰਮਜੀਤ ਚੱਲਿਆ ਨਹੀਂ ਹੋ ਇਹ ਅਲੱਗ ਬਾਤ ਹੈ ਮੇਰਾ ਮਤਲਬ ਇਹ ਹੈ ਕਿ ਤੁਹਾਡੀ ਗੱਲ ਜਿਹੜੀ ਹੈ ਉਹ ਚੱਲ ਰਹੀ ਹੈ ਅੱਗੇ ਅੱਜ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਅਮਰਜੀਤ ਉਹਨਾਂ ਦਾ ਜਿਹੜਾ ਪੇਪਰ ਹੈ ਉਹ ਚੁੱਕ ਕੇ ਸਾਨੂੰ ਇੱਕ ਸਿਨੋਪਸਿਸ ਦੇ ਰਿਹਾ ਸਾਰੇ ਜਿਹੜੇ ਸਾਨੂੰ ਲੋਕਾਂ ਤੱਕ ਲੈ ਕੇ ਜਾਣੇ ਚਾਹੀਦੇ ਨੇ ਨਹੀਂ ਤੇ ਸਾਨੂੰ ਕਿਸੇ ਨੇ ਉਹ ਅਸੀਂ ਕਿਸੇ ਨਾ ਕਿਸੇ ਤਰ੍ਹਾਂ ਦੇ ਬੈਰੀਅਰ 'ਚ ਪੈ ਰਹੇ ਹੁਣ ਤੁਸੀਂ ਕੀ ਲੈ ਕੇ ਜਾਣਾ ਚਾਹੀਦਾ ਸਾਨੂੰ ਲੈ ਕੇ ਜਾਣਾ ਚਾਹੀਦਾ ਹੈ ਇਹ ਕਿ ਨਫ਼ਰਤ ਨੂੰ ਪਿਆਰ ਵਿੱਚ ਬਦਲਣ ਦੀ ਜਿਹੜੀ ਟੈਕਨੋਲੋਜੀ ਹੈ ਮੈਂ ਉਹਨੂੰ ਰਿਲੀਜਨ ਵੀ ਨਹੀਂ ਕਹਿੰਦਾ ਮੈਂ ਉਹਨੂੰ ਟੈਕਨੋਲੋਜੀ ਕਹਿ ਰਿਹਾ ਟੈਕਨੋਲੋਜੀ ਤੇ ਅੱਗੇ ਅਸੀਂ ਉਹ ਦੇਖਾਂਗੇ ਨਾ ਵੀ ਟੈਕਨੋਲੋਜੀ ਵਿੱਚ ਨਾਮ ਸਿਮਰਨ ਕੀ ਕਰ ਰਿਹਾ ਹੈ ਸੰਗਤੀ ਸਿਸਟਮ ਕੀ ਕਰ ਰਿਹਾ ਹੈ ਕੀਰਤਨ ਕੀ ਕਰ ਰਿਹਾ ਹੈ ਇਤਿਹਾਸ ਕੀ ਕਰ ਰਿਹਾ ਹੈ ਢਾਡੀ ਕੀ ਕਰ ਰਿਹਾ ਉਹ ਸਾਡੀ ਟੈਕਨੋਲੋਜੀ ਦਾ ਹਿੱਸਾ ਹੋ ਜਾਣਗੇ ਅੱਗੋਂ ਪਰ ਸਾਡੇ ਕੋਲ ਦੁਨੀਆਂ ਨੂੰ ਦੇਣ ਵਾਸਤੇ ਇਹ ਫਾਰਮੂਲਾ ਹੈ ਜਿਵੇਂ ਅਸੀਂ ਕਹਿੰਦੇ ਹਾਂ ਕਿੰਨੀ ਵਾਰ ਆਉਂਦਾ ਇਹ ਵਾਰ ਵਾਰ ਗੱਲ ਆਉਂਦੀ ਹੈ ਕਿ ਫਲਾਣੇ ਵੱਡੇ ਬੰਦੇ ਨੇ ਇਹ ਕਿਹਾ ਕਿ ਮੈਂ ਤੇਰੇ ਨਾਲ ਸਹਿਮਤ ਨਹੀਂ ਪਰ ਤੇਰੀ ਰਾਏ ਵਾਸਤੇ ਮੈਂ ਆਪਣੇ ਆਖਰੀ ਸਾਹਾਂ ਤੱਕ ਲੜਾਂਗਾ ਉਹ ਭਾਈ ਆਖਰੀ ਸਾਹਾਂ ਤੱਕ ਤੂੰ ਤਾਂ ਲੜਨਾ ਹੈ ਇੱਥੇ ਤਾਂ ਜਾਣ ਹੀ ਦੇ ਦਿੱਤੀ ਇੱਥੇ ਤਾਂ ਮਤਲਬ ਸ਼ਹੀਦੀ ਪ੍ਰਾਪਤ ਕਰ ਲਈ ਸ਼ਹੀਦੀ ਦਾ ਜਿਹੜੀ ਸਾਰੀ ਆ ਉਹ ਕਰ ਲਈ ਇਸ ਕਰਕੇ ਅਸੀਂ ਦੁਨੀਆਂ ਨੂੰ ਇਹ ਜਦੋਂ ਦੱਸਾਂਗੇ ਕਿ ਪਿਆਰ ਨਫ਼ਰਤ ਨੂੰ ਪਿਆਰ ਵਿੱਚ ਬਦਲਣ ਦੀ ਟੈਕਨੋਲੋਜੀ ਸਿੱਖਾਂ ਕੋਲ ਹੈ ਤੇ ਉਹ ਪ੍ਰੈਕਟਿਸ ਵਿੱਚ ਹੈਗੀ ਹੈ ਮਲਟੀ ਕਲਚਰ ਵਿੱਚ ਜਿੰਨੀ ਆਸਾਨੀ ਨਾਲ ਸਿੱਖ ਐਡਜਸਟ ਹੋਇਆ ਕੋਈ ਕਮਿਊਨਿਟੀ ਨਹੀਂ ਹੋਈ ਮਲਟੀ ਕਲਚਰ ਵਿੱਚ ਜਦੋਂ ਜਾ ਕੇ ਜਿਵੇਂ ਆਪਣੇ ਪੈਰ ਪੰਜਾਬੀ ਨੇ ਲਾਏ ਨੇ ਸਿੱਖ ਨੇ ਲਾਏ ਨੇ ਇਹ ਮਤਲਬ ਕਿਸੇ ਨੇ ਨਹੀਂ ਹੋਰ ਨਹੀਂ ਉਸ ਨਾਲ ਲਾਏ ਮਤਲਬ ਇਹਦਾ ਮਤਲਬ ਇਹ ਹੋਇਆ ਕਿ ਸਾਡੇ ਲਹੂ ਵਿੱਚ ਬਹੁਤ ਜਿਹਨੂੰ ਮਤਲਬ ਵਿਰਾਸਤ ਕਹਿ ਰਿਹਾ ਸੀ ਮਤਲਬ ਸਰਵਜਿੰਦਰ ਉਹ ਅਸਲ ਵਿੱਚ ਅਸੀਂ ਜੇ ਨਾ ਵੀ ਜਾਣਦੇ ਸੀ ਤਾਂ ਵੀ ਸਾਡੇ ਲਹੂ ਵਿੱਚ ਹੈਗਾ ਜਿਹੜੇ ਬੰਦੇ ਬਹੁਤ ਘੱਟ ਜਾਣਦੇ ਨੇ ਉਹਨਾਂ ਨੂੰ ਕੋਈ ਉਹਨਾਂ ਨੂੰ ਓਨਾ ਹੀ ਪਤਾ ਜਿੰਨਾ ਮੈਨੂੰ ਪਤਾ ਜਿਹੜਾ ਮੈਂ ਚੇਤਾਨਾ ਕਿਉਂਕਿ ਮੈਨੂੰ ਉਹ ਡਿਫਰੈਂਟ ਕਿਸੇ ਹੁਣ ਇੱਥੇ ਜਿਹੜੀ ਗੱਲ ਮੈਂ ਬਹੁਤ ਲੰਬੇ ਲਹਿਰ 'ਚ ਨਹੀਂ ਲਿਜਾਣਾ ਚਾਹੁੰਦਾ ਕਿਉਂਕਿ ਮੈਂ ਸਮਝਦਾ ਕਿ ਟਾਈਮ ਕਾਫੀ ਹੋ ਗਿਆ ਤੇ ਇਹ 1:30 ਵਜੇ ਨੂੰ ਮੈਨੂੰ ਤਾਂ ਸਮਾਪਤ ਕਰ ਦੇਣਾ ਚਾਹੀਦਾ ਇਹ ਤੇ ਮੈਂ ਇਹਦੇ 'ਚ ਇਹ ਵੀ ਇਹ ਕਹਾਂਗਾ ਕਿ ਅਸੀਂ ਕਰਦੇ ਕੀ ਰਹੇ ਹਾਂ ਹੁਣ ਜੇ ਅੱਜ ਦੇ ਜ਼ਮਾਨੇ 'ਚ ਦੇਖਣਾ ਹੋਵੇ ਤੇ ਪੋਲੀਟੀਕਲ ਅਗਰੈਸ਼ਨ ਜਿਹੜਾ ਹੈ ਜਿਹੜੀਆਂ ਸਿਆਸੀ ਵਧੀਕੀਆਂ ਨੇ ਇਹਨੂੰ ਰਿਸਪੋਂਡ ਕਰਨ ਦਾ ਇੱਕ ਸਿੱਖ ਮੈਥਡੋਲੋਜੀ ਹੈਗੀ ਹੈ ਸਿੱਖ ਮੈਥਡੋਲੋਜੀ ਜਿਹੜੀ ਹੈ ਉਹਨੂੰ ਹੁਣ ਮਤਲਬ ਅੱਜ ਦੇ ਸਿਆਸਤ ਨੇ ਉਹਨੂੰ ਪਤਾ ਪਾਤਾ ਹੈ
ਵੀ ਜਿਹੜਾ ਮਤਲਬ ਦੇਖਦਾ ਅੱਖ ਬਦਲੇ ਅੱਖ ਨੱਕ ਬਦਲੇ ਕੰਨ ਲੱਤ ਬਦਲੇ ਲੱਤ ਉੱਥੇ ਮਤਲਬ ਪੈ ਗਏ ਅਸੀਂ ਉਹਦੇ ਵਿੱਚ ਉਹ ਮੈਂ ਉਹ ਨਹੀਂ ਕਹਿੰਦਾ ਮੈਂ ਕਹਿੰਦਾ ਵੀ ਸਾਡੇ ਕੋਲ ਇਹ ਗੱਲ ਹੈਗੀ ਹੈ ਕਿ ਜੇ ਅਸੀਂ ਆਪਣੇ ਮਤਲਬ ਆਪਣੇ ਆਪ ਤੇ ਸਵੈ ਤੇ ਚੱਲਣ ਦੀ ਮਤਲਬ ਸਾਡੇ ਕੋਲ ਸ਼ਕਤੀ ਜਿਹੜੀ ਹੈ ਉਹ ਪੈਦਾ ਕਰ ਲਈਏ ਤੇ ਕਿਹੋ ਜਿਹਾ ਹੋ ਸਕਦਾ ਇਹ ਇਕੱਲੇ ਨੀ ਦਸਮ ਨੌਵੇਂ ਪਾਤਸ਼ਾਹ ਹਜ਼ੂਰ ਦੀ ਸ਼ਹੀਦੀ ਹੋਈ ਹੁਣ ਉੱਥੇ ਜਿਹੜੇ ਬੰਦੇ ਨੇ ਜਿਹਨਾਂ ਦਾ ਸਰਬਜੀਤ ਸਿੰਘ ਜ਼ਿਕਰ ਕਰ ਰਿਹਾ ਸੀ ਮਤੀ ਦਾਲ ਸਤੀ ਦਾਲ ਦਿਆਲਾ ਔਰ ਈਵਨ ਮਤਲਬ ਮੈਂ ਕਹਾਂਗਾ ਕਿ ਰਗਨੇਟਾ ਗੁਰੂ ਕਾ ਬੇਟਾ ਇਹ ਸਾਰੇ ਜਿਹੜੇ ਬੰਦੇ ਨੇ ਔਰ ਚਾਰ ਸਵੇਰੇ ਜਿਹੜੇ ਬੈਠੇ ਨੇ ਤੁਸੀਂ ਉਹਨਾਂ ਦਾ ਇਹ ਦੇਖੋ ਕਿ ਉਹਨਾਂ ਦੇ ਵਿੱਚ ਵੀ ਉਹੀ ਜਜ਼ਬਾ ਹੈ ਉਹੀ ਗੱਲ ਹੈ ਹੁਣ ਇਹਦਾ ਮਤਲਬ ਇਹ ਹੋਇਆ ਕਿ ਮਤਲਬ ਸਾਡਾ ਤੇ ਵਿਸ਼ਵਾਸ ਦੇ ਤੌਰ ਤੇ ਅਸੀਂ ਜਦੋਂ ਪੜ੍ਹਦੇ ਰਹੇ ਹਾਂ ਮੈਂ ਮਤਲਬ ਸਾਨੂੰ ਟੀਚਰ ਸਾਡੇ ਸਾਹਿਬ ਸਿੰਘ ਵਰਗਾ ਪੜ੍ਹਾਉਂਦੇ ਰਹੇ ਨੇ ਤੇ ਉਹ ਸਮਝਦੇ ਨੇ ਕਿ ਵਿਸ਼ਵਾਸ ਜਿਹੜਾ ਇਹਦੀ ਬੜੀ ਵੱਡੀ ਤਾਕਤ ਹੁੰਦੀ ਹੈ ਜੇ ਇਹ ਕਿਤੇ ਰੂਟਡ ਹੋਵੇ ਜੇ ਵਿਸ਼ਵਾਸ ਜਿਹੜਾ ਨਹੀਂ ਤੇ ਮਤਲਬ ਜੇ ਵਿਸ਼ਵਾਸ ਜਿਹੜਾ ਨਾ ਰੂਟਡ ਨਾ ਹੋਵੇ ਤੇ ਉਹ ਮੈਂ ਸਿਆਸਤ ਬਣ ਜਾਏਗਾ ਤੇ ਉਹ ਅਗਵਾਲ ਹੋਣਾ ਨੇ ਬਹੁਤ ਕੁਝ ਕਿਹਾ ਹੈ ਕਿ ਰਹਿ ਜਾਏਗੀ ਚੰਗੇਜ਼ੀ ਉਹਦੇ ਵਿੱਚ ਇਹੋ ਜਿਹੀ ਗੱਲਾਂ ਵੀ ਕਹੀਆਂ ਹੋਈਆਂ ਨੇ ਇਸ ਕਰਕੇ ਜਦੋਂ ਜ਼ਿਕਰ ਚੱਲਦਾ ਹੈ ਨਾ ਨਾ ਮਤਲਬ ਅਸ਼ਵਿਨ ਹੋਣੀ ਗੱਲ ਕਰ ਰਹੇ ਸੀ ਤੇ ਉਹ ਗੱਲ ਕਰ ਰਹੇ ਸੀ ਮਤਲਬ ਉਹਦੇ ਵਿੱਚ ਕਿ ਆਪਣਾ ਸੰਸਾਰਿਕਤਾ ਜਿਹੜੀ ਹੈ ਉਹਦੇ ਵਿੱਚ ਉਹਨੇ ਕੀ ਦੇਣਾ ਭਾਈ ਸੰਸਾਰਿਕਤਾ ਨੂੰ ਨਾਲ ਲੈ ਕੇ ਤੁਰਨਾ ਹੀ ਤੇ ਸਿੱਖੀ ਸੀ ਗ੍ਰਿਸਤ ਪ੍ਰਧਾਨ ਤੇ ਇੱਥੇ ਹੀ ਸੀ ਭਜਨਾ ਤੇ ਹੈ ਹੀ ਨਹੀਂ ਤੁਸੀਂ ਜਿਹੋ ਜਿਹੀ ਵੀ ਸਿਚੁਏਸ਼ਨ 'ਚ ਆਉਣਾ ਅਸੀਂ ਦੇਖੋ ਮਤਲਬ ਪੰਜਾਬੀ ਜਿਹੜੇ ਨੇ ਉਹ ਉੱਭਰਦੇ ਕਿਵੇਂ ਨੇ ਸਾਡੇ ਨਾਲ 47 ਹੋਈ ਉਹਦੇ 'ਚੋਂ ਨਿਕਲੇ ਅਸੀਂ ਸਾਡੇ ਨਾਲ 84 ਹੋਈ ਉਹਦੇ 'ਚੋਂ ਨਿਕਲੇ ਅਸੀਂ ਸਾਡੇ ਨਾਲ ਘੱਲੂਘਾਰੇ ਹੋਏ ਉਹਦੇ 'ਚੋਂ ਨਿਕਲੇ ਅਸੀਂ ਕਾਹਦੇ ਸਿਰ 'ਤੇ ਨਿਕਲੇ ਉਹ ਮੈਂ ਉਹਦੇ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ ਕਿਉਂਕਿ ਉਹਦੇ ਨਾਲ ਅਸੀਂ ਗੱਲ ਜਿਹੜੀ ਆ ਉਹ ਲੰਬੀ ਹੋ ਜਾਏਗੀ ਮੈਂ ਸਮਝਦਾ ਹਾਂ ਕਿ ਜੇ ਇਹਨੂੰ ਜਿਹੜਾ ਕਿ ਸਾਰੇ ਧਰਮ ਜਿਹੜੇ ਨੇ ਉਹਨਾਂ 'ਚ ਧਰਮ ਯੁੱਧ ਦੀ ਗੱਲ ਆ ਰਹੀ ਹੈ ਜੇ ਇਹਨੂੰ ਧਰਮ ਯੁੱਧ ਵੀ ਕਹਿ ਲਈਏ ਤੇ ਉਹ ਧਰਮ ਯੁੱਧ ਦੀ ਡਾਇਰੈਕਸ਼ਨ ਜਿਹੜੀ ਹੈ ਉਹ ਰਾਈਟ ਫਰੋਮ ਗੁਰੂ ਨਾਨਕ ਅਪ ਟੂ ਗੁਰੂ ਗੋਬਿੰਦ ਸਿੰਘ ਚੇਂਜ ਕਰ ਦਿੱਤੀ ਗਈ ਸੀ ਉਹਦੇ ਵਿੱਚ ਇੱਕ ਨਵੀਂ ਡਾਇਰੈਕਸ਼ਨ ਦੇ ਦਿੱਤੀ ਗਈ ਸੀ ਉਹ ਡਾਇਰੈਕਸ਼ਨ ਜਿਹੜੀ ਨਵੀਂ ਹੈ ਅੱਜ ਅਸੀਂ ਇਹ ਕਹਿ ਸਕਦੇ ਹਾਂ ਕਿ ਇਹ ਸਵੈ ਯੁੱਧ ਹੈ ਧਰਮ ਯੁੱਧ ਸਵੈ ਯੁੱਧ ਹੈ ਜਿਸ ਮਾਤਰਾ ਵਿੱਚ ਤੁਸੀਂ ਤਕੜੇ ਹੋ ਉਸ ਮਾਤਰਾ ਵਿੱਚ ਹੀ ਤੁਹਾਡੀ ਮਤਲਬ ਅਸਰਸ਼ਨ ਹੋਏਗੀ ਜਿਸ ਮਾਤਰਾ ਵਿੱਚ ਹੀ ਤੁਸੀਂ ਮਤਲਬ ਤਾਕਤਵਰ ਹੋ ਉਸ ਮਾਤਰਾ ਵਿੱਚ ਹੀ ਅਗਲੇ ਨੂੰ ਤੁਸੀਂ ਇਨਫਲੂਐਂਸ ਕਰ ਸਕੋਗੇ ਇਹ ਜਿਹੜਾ ਆਤਮ ਯੁੱਧ ਹੈ ਇਹ ਸਵੈ ਯੁੱਧ ਹੈ ਜਿਹੜਾ ਇਹ ਦੇਖੋ ਬਾਣੀ ਵਿੱਚ ਹੈ ਨਾ ਕਹੋ ਨਾਨਕ ਬਿਨਾਂ ਆਪਾ ਚੀਨੇ ਮਿਟੇ ਨਾ ਭਰਮ ਕੀ ਸ਼ਾਹੀ ਹੁਣ ਇਹ ਜਿਹੜਾ ਭਰਮ ਕੀ ਸ਼ਾਹੀ ਇਹਦਾ ਮਤਲਬ ਇਹ ਹੈ ਕਿ ਧਰਮ ਦੇ ਰਾਹ ਵਿੱਚ ਸਿਆਸਤ ਨੇ ਤੇ ਬਾਅਦ ਵਿੱਚ ਆਉਣਾ ਉਸ ਤੋਂ ਬਾਅਦ ਤੁਹਾਡਾ ਸਵੈ ਜਿਹੜਾ ਹੈ ਉਹਦੇ ਉਹੀ ਤੁਹਾਡਾ ਵਿਚਾਲੇ ਆ ਜਾਂਦਾ ਹੈ ਉਹ ਭਰਮ ਦੀ ਸ਼ਾਹੀ ਜਿਹੜੀ ਹੈ ਇਹਨੂੰ ਮੈਂ ਮਤਲਬ ਕਹਿੰਦਾ ਹੁੰਦਾ ਮੈਂ ਉਹਦੇ ਵਾਸਤੇ ਲੈਂਗੁਏਜ ਇੱਕ ਫਾਰਮ ਕੀਤੀ ਹੋਈ ਹੈ ਆਪਣੇ ਆਪਣੀ ਸਹੂਲਤ ਵਾਸਤੇ ਕਿ ਅਗਿਆਨ ਕਲਪਤ ਬੰਧਨ ਵੈਸੇ ਭਾਈ ਕਾਨ ਸਿੰਘ ਲਾਭਾ ਨੇ ਕੀਤੀ ਸੀ ਪਹਿਲਾਂ ਮੈਂ ਉਹਨੂੰ ਥੋੜ੍ਹਾ ਜਿਹਾ ਚੇਂਜ ਚੂੰਜ ਕਰਕੇ ਆਪ ਬਣਾ ਲਿਆ ਅਗਿਆਨ ਕਲਪਤ ਬੰਧਨ ਤੇ ਭਰਮ ਮੂਲਕ ਕਰਮ ਧਰਮ ਨਹੀਂ ਹੋ ਸਕਦੇ ਹੁਣ ਇਹ ਅਗਿਆਨ ਕਲਪਤ ਬੰਧਨ ਜਿਹੜੇ ਨੇ ਉਹਨਾਂ ਤੋਂ ਕਿਵੇਂ ਖਹਿੜਾ ਛਡਾਉਣਾ ਹੈ ਇਹ ਬਾਣੀ ਨੇ ਸਮਝਾਇਆ ਔਰ ਉਹਦੇ ਵਾਸਤੇ ਜਿਹੜਾ ਅਮਰਜੀਤ ਗਰੇਵਾਲ ਹੁਣ ਕਹਿ ਰਹੇ ਸੀ ਸੰਵਾਦ ਉਹ ਸੰਵਾਦ ਕਿਛ ਸੁਣੀਏ ਕਿਛ ਕਹੀਏ ਵਾਲਾ ਜਿਹੜੀ ਗੱਲ ਹੈ ਜਾਂ ਮਤਲਬ ਕਿਸੇ ਨੂੰ ਬਗਾਨਾ ਨਹੀਂ ਸਮਝਣਾ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਹ ਉਹਦੇ ਨਾਲ ਹੀ ਜੁੜੀਆਂ ਹੋਈਆਂ ਨੇ ਸੰਵਾਦ ਨਾਲ ਹੀ ਜੁੜੀਆਂ ਹੋਈਆਂ ਨੇ ਤੇ ਸੰਵਾਦ ਦਾ ਮਤਲਬ ਸਰਬਜਿੰਦਰ ਨੇ ਬੜੀ ਦੂਰ ਤੱਕ ਗੱਲ ਕੀਤੀ ਤੇ ਸੰਵਾਦ ਤਾਂ ਏਡਾ ਵੱਡਾ ਹੈ ਅਰਜ ਕਿ ਕਿੱਥੇ ਮਤਲਬ ਫਰੀਦ ਕਿੱਥੇ ਮਤਲਬ ਭਗਤ ਤੇ ਕਿੱਥੇ ਗੁਰੂ ਸਾਹਿਬਾਨ ਉਹਨਾਂ ਵਿੱਚ ਇੱਕ ਸੰਵਾਦ ਜਿਹੜਾ ਹੈ ਉਹ ਸੰਵਾਦ ਦਾ ਜਿਹੜਾ ਗ੍ਰੰਥ ਹੈ ਸੰਵਾਦ ਦਾ ਜਿਹੜਾ ਟੈਕਸਟ ਹੈ ਸੰਵਾਦ ਦਾ ਜਿਹੜਾ ਮਤਲਬ ਸੋਰਸ ਹੈ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਹੋ ਗਿਆ ਸਾਡੇ ਕੋਲ ਇਸ ਵੇਲੇ ਹੈਗਾ ਅਸੀਂ ਉਹਨਾਂ ਸਾਰਿਆਂ ਨੂੰ ਮਤਲਬ ਸਾਨੂੰ ਜੇ ਉਹਨਾਂ ਨੂੰ ਦੇਖਾਂਗੇ ਤੇ ਜਿਹੜੇ ਸਮਿਆਂ ਵਿੱਚ ਬੰਦੇ ਜਿਹੜੇ ਨੇ ਇਸ ਤਰ੍ਹਾਂ ਸੋਚਦੇ ਹੀ ਨਹੀਂ ਸੀ ਉਹ ਤੇ ਆਪਣੇ ਆਪਣੇ ਧਰਮ ਦੀ ਗੱਲ ਹੀ ਵਾਂਗੂ ਸੋਚਦੇ ਸੀ ਉਹਨਾਂ ਦਿਨਾਂ ਵਿੱਚ ਵੀ ਇਸ ਕਿਸਮ ਦਾ ਇੱਕ ਮੈਥੋਡੋਲੋਜੀ ਸਾਹਮਣੇ ਆਈ ਸਿੱਖ ਧਰਮ ਦੇ ਨਾਂ ਤੇ ਜਿਹਨਾਂ ਨੇ ਇਹ ਦੂਰ ਤੱਕ ਲੈ ਕੇ ਗਈ ਤੇ ਇਹ ਅਸੀਂ ਮੈਂ ਸਮਝਦਾ ਕਿ ਜੇ ਅੱਜ ਵੀ ਧਰਮ ਦੇ ਖੇਤਰ ਵਿੱਚ ਅਸੀਂ ਮੈਨੂੰ ਨਹੀਂ ਪਤਾ ਵੀ ਧਰਮ ਦੀਆਂ ਜਿਹੜੀਆਂ ਸੰਸਥਾਵਾਂ ਨੇ ਉਹ ਕਰਦੀਆਂ ਨੇ ਕਿ ਨਹੀਂ ਕਰਦੀਆਂ ਮੈਨੂੰ ਆਪਣਾ ਮੈਨੂੰ ਪਤਾ ਮੈਂ ਅਸੀਂ ਉਹਨਾਂ ਨਾਲ ਵੀ ਝਗੜ ਰਹੇ ਹਾਂ ਆਪਣੇ ਸੰਸਥਾਵਾਂ ਨਾਲ ਵੀ ਕਿ ਤੁਸੀਂ ਪਰਮੁਲਕ ਕਰਮਾਂ ਨੂੰ ਨਿਗੇਟ ਕਰਨ ਵਾਸਤੇ ਕੀਤਾ ਕੀ ਤੁਸੀਂ ਅਗਿਆਨ ਕਲਪਤ ਬੰਧਨਾਂ ਦੇ ਵਿੱਚੋਂ ਬਾਹਰ ਨਿਕਲਣ ਵਾਸਤੇ ਕੀ ਕੀਤਾ ਦੱਸੋ ਤੇ ਸਹੀ ਨਾ ਤੇ ਸਾਡੇ ਕੋਲ ਉਹ ਸਾਰੀ ਪੂਰੀ ਦੀ ਪੂਰੀ ਪਰੰਪਰਾ ਪਈ ਹੈ ਸਾਡੇ ਕੋਲ ਸਿਧਾਂਤ ਵੀ ਪਿਆ ਹੈ ਅਮਲ ਵੀ ਪਿਆ ਹੈ ਇਤਿਹਾਸ ਵੀ ਪਿਆ ਹੈ ਹੁਣ ਅੱਜ ਜਦੋਂ ਅਸੀਂ 400 ਸਾਲਾਂ ਬਣਾ ਰਹੇ ਹਾਂ
ते मैनू ये गल जी है अच्छी लग रही है कि जिथे भी कोई है सिख वो अपने अपने ढंग मतलब अखा मीच के बना रहा है, अखा खोल के भी मना रहा है। तो मतलब असी समझ कि जी आप गल कर रहे हैं ये अखा खोल के बना रहे हैं। असं जे असी यो गल जी है मतलब अपनी कीर्तन दरबार में होएगी तो उसे असं अखा मीच के बना रहे हैं, तो उतों फिर वो गल जी है ना असल में जी है फॉर्मूलेशन जी है जो सिद्धांत है वह सर रजिंदर वाला सामने आ जाएगा। जो दो लफ्जों में उन्हें किया है कि संतुष्टि मॉडल लेना है कि यह तड़प मॉडल लेना है। हूँ यह नहीं भी संतुष्टि मॉडल होना ही नहीं यार, संतुष्टि मॉडल तो तड़प मॉडल, तड़प तो संतुष्टि वाल जाना है कि संतुष्टि दे नाल दे तड़प ने खत्म ही होना है, तड़प जी है रहना ही नहीं। हूँ यह तड़प मॉडल तो संतुष्टि मॉडल जो सरबजिंदर कह रहा है ये अच्छा से मैनू बहुत चंगा लग्या कि मेरे तो पहला सरबजिंदर ने उहदी मतलब एक डिटेल मतलब बनाया खाका उसे फॉर्मूलेट करता करम अमरजीत सिंह ने गरेवाल साहब ने। हुण इन्हां दो जन दे करन तो बाद मेरे को ले आ गई कि मैं हुण ये जे तुहानू दसना चाहां भी मैं की कहना चाहना तो मतलब मैं ये गल नाल अपनी मतलब कहांगा कि आस्था तो आस्था तक का सफर दे विच सकर्मकता जिहड़ी है एक्टिविज्म जिहड़ा है जिहड़ा वर्तमान है जिहड़ा तुहाडा कंटेंपरेरी है ओदे उहनूं मतलब इंट्रोड्यूस करना जिहड़ा है ये सिख धर्म की बड़ी कंट्रीब्यूशन सी। ते गुरु तेग बहादुर साहब ने अपने समकाल विच जिहो जिही सकर्मकता की लोड़ सी जिहो जिही एक्टिविज्म की लोड़ सी वह उन्होंने आप किया, हालांकि मतलब वह करवा भी सकते सीगे। हुण मतलब ये तो हुण मैं इस बैठ ते नहीं जाणा भी ये करवाउण विच ते करन विच की फर्क है। करवाउण नाल अवतारवाद हो जाएगा ते करन नाल गुरुवाद हो जाएगा। हुण अवतार ते गुरु विच जिहड़ा फर्क करांगे असीं इह तां सरबजिंदर वाला ने करना है, इन्हां नूं करना पवेगा कि अवतार जिहड़ा कोई माड़ा नहीं है पर अपने समकाल विच जिहो जिहा एक्टिविज़म वो पैदा कर रहा है वह एक्टिविज़म गुरु काल विच कीते हुए एक्टिविज़म नाल डिफरेंट है, क्योंकि उहदे विच अवतारवाद विच करामात जिहड़ी है रहनी है, मिथिहास रहना है और एक अंध भगत रहना है। उसे हम सियासत भी करते हैं सारी चीज, पर सिखिज्म आ गया नहीं है। गुरु तेग बहादुर ने जो करना है वो उन्होंने आप करना है। तो अज असी इतों संदेश वाहिगुरु साहब मैं समझा ये लैके जाइए कि यह समकाल जोड़ा है साढ़े को विरासत के तौर पर गुरु ग्रंथ साहब है, साढ़े को सब कुछ है, साडा इतिहास है, साड़ी शान है, शाना मता सारा कुछ है, पर उन्होंने जो करना है असी आप नहीं करा ते ओ एक गल जी तुरेगी नहीं। एक यही मिसाल छोटी जी मिसाल है, किसान मूवमेंट सिख मूवमेंट नहीं है, किसान मूवमेंट किसान मूवमेंट है, पर किसान मूवमेंट सिख एलीमेंट जोड़ा है वो ये उन्हें करता कि जो करना सी आप करना है, तो जो उन्होंने करना है आप करना है, तो आप करने वास्ते मतलब कोई झगड़ा नहीं करना, लड़ाई नहीं करनी, सगों अपने जोड़ा अधिकार है वो झूल जाना है, वो वास्ते जान दे देनी है, उसके वास्ते शहीद हो जाना है। तो इस गल इंटरनेशनल लैवल से कितना रिस्पोंड होया, इनू इस गल की जड़िया हुंगारा कितना मनिया। इस करके अज के दिन तो सिर्फ सानू सिर चुका के कहना चाहिए भी सच्चे पातशाह हजूर देखो ये अज नहीं अस कलू घर वेले तुम जी अरदास है साढ़े को रिकॉर्ड से जी आई हुई है वो है कि वे कलू घर जो कोई पग बन नहीं जो फटन नहीं होया कोई पग बन मरे जड़े वो तो अलग है ना कोई भी पग बन जो फटन नहीं होया पर जो वह रात को रिट्रीट कर रहे हैं तो जी अरदास कर रहे हैं वह कहते सच्चे पातशाह चार पैर दिन तेरे भाने में बतीत होया आई चार पैर रहन तेरे भाने में बतीत होवे। ये कॉन्फिडेंस जोड़ा है ये अंधविश्वास नहीं है, ये कॉन्फिडेंस जोड़ा है ये सिख एक्टिविज़म है, ये कॉन्फिडेंस जोड़ा है ये गुरु साहबान ने सिख एक्टिविज़म से पहरा दिता और सारे गुरु साहबान ने दिता। वह सरबजिंदर सिंह होनी भावें अकाल तख्त के हवाले ना कह रहे हो असी उन्हों अमृत छकाउन दे 1699 के हवाले ना कहीए जिमें भी मर्जी कहीए पर यह सिख एक्टिविज़म जोड़ा है उन्हें मरना नहीं, उन्हें सुस्त हो जाना है, उन्हें मतलब उन्हें मरना नहीं, उन्हें मतलब एक्सप्लायट हो जाना है। तो ये सिर्फ एक्सप्लायट नू मेरा एक मतलब प्रेजुडिस समझ लो, मेरा कुत्ता फस गया समझ लो, ये सियासत तो बचा रहे तो यू कोई घाटे नहीं।
ਤੇ ਜਦੋਂ ਸਿਆਸਤ ਦੇ ਟੈ ਚੜਦਾ ਹੈ ਫਿਰ ਆਪਣੇ ਵੱਲ ਨਹੀਂ ਝਾਕ ਸਕਦਾ, ਆਪਣੇ ਪੈਰਾਂ ਵੱਲ ਨਹੀਂ ਦੇਖਦਾ, ਜਦੋਂ ਅੱਗੇ ਨੂੰ ਦੇਖ ਕੇ ਭੱਜਦਾ ਹੈ ਤੇ ਉਦੋਂ ਕਈ ਵਾਰ ਠੇਡੇ ਠੂਡੇ ਖਾ ਕੇ ਲਿਖ ਪੈਂਦਾ। ਇਹ ਡਿੱਗਿਆਂ ਹੋਇਆਂ ਨੂੰ ਗੱਲ ਲਾਉਣ ਦਾ, ਕੰਠ ਲਾਉਣ ਦਾ, ਅੰਗ ਸੰਗ ਰੱਖਣ ਦਾ ਜਿਹੜਾ ਗੁਰੂ ਬਿਰਦ ਹੈ ਉਹ ਪਲਦਾ ਰਿਹਾ ਹੈ, ਪਲਦਾ ਰਹਿਣਾ ਹੈ। ਮੇਰੀ ਅਰਦਾਸ ਇਹ ਹੈ ਕਿ ਅਸੀਂ ਸਾਰੇ ਅੱਜ ਦਿਨ ਇਸ ਵੇਲੇ ਇਹ ਕਰੀਏ ਕਿ ਜੋ ਸਿੱਖ ਐਕਟੀਵਿਜ਼ਮ ਹੈ ਉਹਦੇ ਨਾਲ ਨਿਭਣ ਦੀ ਆਪਣੀ ਆਪਣੀ ਸਮਰੱਥਾ ਕੋਸ਼ਿਸ਼ ਕਰੀਏ। ਜੇ ਇਹ ਕਰਾਂਗੇ ਤੇ ਜਿਹੜਾ ਇੰਟਲੈਕਚੁਅਲ ਇੰਟਲੈਕਚੁਅਲ ਵੀ ਕਰੇ, ਜਿਹੜਾ ਕਿਸੇ ਫੀਲਡ ਜਾਂ ਫੀਲਡ 'ਚ ਕਰੇ, ਔਰ ਉਹਦੇ ਵਿੱਚ ਆਪਣੇ ਆਪਣੇ ਪ੍ਰੋਫੈਸ਼ਨ ਰਾਹੀਂ ਵੀ ਕੀਤੀ ਜਾ ਸਕਦੀ ਹੈ। ਹੁਣ ਮਤਲਬ ਵਾਈਸ ਚਾਂਸਲਰ ਸਾਹਿਬ ਰਜਿਸਟਰ ਸਾਹਿਬ ਕਰ ਹੀ ਰਹੇ ਨੇ ਨਾ, ਉਹਨਾਂ ਦਾ ਪ੍ਰੋਫੈਸ਼ਨ ਦੇ ਵਿੱਚ ਉਹਨਾਂ ਨੇ ਇਹ ਗੱਲ ਕੀਤੀ ਹੈ ਨਾ। ਇਹਦਾ ਮਤਲਬ ਅਸੀਂ ਜਿਹੜੀ ਸਰਵਜਿੰਦਰ ਕਹਿ ਰਿਹਾ ਕਿ ਵਿਰਾਸਤ ਨੂੰ ਨਹੀਂ ਧਿਆਨ 'ਚ ਰੱਖਾਂਗੇ ਤੇ ਮਤਲਬ ਤੁਹਾਡੀ ਦਾਸਤਾਨਾ ਹੋ ਗਈ, ਦਾਸਤਾਨਾ ਮੈਂ ਇਹੋ ਜਿਹੀ ਗੱਲ ਨਾ ਵੀ ਵਾਪਰੇ ਤਾਂ ਵੀ ਮਤਲਬ ਮਾਂ ਪਿਓ ਨੂੰ ਯਾਦ ਰੱਖਣਾ ਆਪਣੇ ਹੁਣ ਜ਼ਮਾਨੇ ਦੇ ਬਦਲ ਨਾਲ ਬਹੁਤ ਕੁਛ ਬਦਲਦਾ। ਪਰ ਉਹਦੇ ਵਿੱਚ ਜਿਹੜੇ ਮਤਲਬ ਅਮਰਜੀਤ ਗਰੇਵਾਲ ਨੂੰ ਪੁੱਛੋਗੇ ਕਿ ਉਹ ਮਸ਼ੀਨ ਬੰਦੇ ਦਾ ਫਰਕ ਰੱਖਿਆ, ਮੈਨੂੰ ਬੜੀ ਚੰਗਾ ਲੱਗਿਆ, ਮੈਂ ਤੁਹਾਡਾ ਇੱਕ ਇਹਦੇ ਨਾਲ ਮੁਕਾ ਦੇਣਾ ਇਹ ਲਾਸਟ ਫਿਕਰ ਆ ਮੇਰਾ ਕਿ ਅਮਰਜੀਤ ਗਰੇਵਾਲ ਦਾ ਇਹ ਮੈਨੂੰ ਸਮਝਾ ਰਿਹਾ ਸੀ ਉਹ ਵੀ ਦੇਖੋ ਜਿਹੜਾ ਬੰਦਾ ਹੈ ਇਹ ਤੇ ਸੋਚ ਕੇ ਗੱਲ ਕਰ ਸਕਦਾ ਹੈ ਕਿ ਉਹ ਡਰਾਈਵ ਕਰ ਰਹੇ ਆ ਤੇ ਅੱਗੇ ਕੋਈ ਬੱਚਾ ਆ ਗਿਆ ਤੇ ਉਹਨੇ ਉਹਨੂੰ ਬੱਚੇ ਨੂੰ ਪਹਿਲਾਂ ਬਚਾਉਣਾ ਕਿ ਆਪ ਬਚਣਾ ਹੈ। ਇਹ ਤੇ ਬੰਦਾ ਤੇ ਇਹ ਸੋਚੇਗਾ ਹੀ ਸੋਚੇਗਾ, ਪਰ ਮਸ਼ੀਨ ਜਿਹੜੀ ਹੈ ਉਹ ਨਹੀਂ ਸੋਚੇਗੀ, ਉਹਨੂੰ ਫੀਡ ਕਰ ਦਿੱਤਾ ਜਾਏਗਾ। ਇਹ ਮਸ਼ੀਨ ਯੁੱਗ ਹੈ, ਹੁਣ ਫੀਡ ਕਰ ਦਿੰਦੇ ਨੇ, ਸਿਆਸਤ ਵੀ ਫੀਡਿੰਗ ਦੀ ਚੱਲ ਰਹੀ ਹੈ ਇਸ ਵੇਲੇ। ਜਿਹੜਾ ਕਿਸੇ ਨੂੰ ਫੀਡ ਕਰ ਦਿੰਦਾ ਉਹਦੇ ਨਾਲ ਉਸ ਪਾਸੇ ਨੂੰ ਮਤਲਬ ਅੱਖਾਂ ਦੇ ਪੱਟੀ ਬੰਨੀ ਭੱਜਿਆ ਜਾਂਦਾ। ਇਸ ਕਰਕੇ ਮੇਰਾ ਇਹ ਸਿਰਫ ਇੰਨੀ ਕੁ ਹੈਗੀ ਆ ਤੁਹਾਡੇ ਨਾਲ ਸਾਰਿਆਂ ਨਾਲ, ਮਤਲਬ ਗੱਲਾਂ ਤਾਂ ਮੈਂ ਰਿਪੀਟ ਹੀ ਕਰਨੀਆਂ ਹੁੰਦੀਆਂ ਨੇ ਸਾਰਿਆਂ ਨੇ, ਮਤਲਬ ਮੈਂ ਉਹਨਾਂ ਵਾਲੀਆਂ ਮੁੰਡਿਆਂ ਵਾਲੀਆਂ ਨਹੀਂ ਕਰਨਾ ਚਾਹੁੰਦਾ, ਗਰੇਵਾਲ ਵੀ ਮੁੰਡਾ ਮੇਰੇ ਵਾਸਤੇ ਤੇ ਸਰਵਜਿੰਦਰ ਤੇ ਹੈ ਹੀ ਮੁੰਡਾ, ਤੇ ਇਸ ਕਰਕੇ ਮਤਲਬ ਕਰਮਜੀਤ ਸਿੰਘ ਹੋਣੀ ਵਾਈਸ਼ਨ ਸਾਹਿਬ ਜਮਾਂ ਹੀ ਮੁੰਡੇ ਨੇ। ਇਸ ਕਰਕੇ ਤੁਹਾਡੇ ਸਾਰਿਆਂ ਨੂੰ ਬੇਨਤੀ ਇਹ ਹੈ ਕਿ ਅਸੀਂ ਆਪਣੇ ਆਪ ਨੂੰ ਇਹ ਜ਼ਿੰਮੇਵਾਰੀ ਸਾਡੀ ਇਹ ਹੈ ਕਿ ਸਿੱਖ ਇਜ਼ਮ ਗੁਰੂ ਦਾ ਸੰਦੇਸ਼ ਜਿਵੇਂ ਅਮਰਜੀਤ ਇੰਟਲੈਕਚੁਅਲਸ ਨੂੰ ਸਮਝਾ ਰਿਹਾ ਹੈ, ਜਿਹਦੇ ਵਿੱਚੋਂ ਜਿਹੜਾ ਆਮ ਬੰਦੇ ਨੂੰ ਸਮਝਾ ਸਕਦਾ ਹੈ, ਸੰਗਤ ਨੂੰ ਸਮਝਾ ਸਕਦਾ ਹੈ, ਉਹ ਕੋਸ਼ਿਸ਼ ਕਰ ਤੇ ਸਿੱਖ ਐਕਟੀਵਿਜ਼ਮ ਜਿਸ ਮਾਤਰਾ ਵਿੱਚ ਐਕਟੀਵੇਟ ਹੋ ਜਾਏਗਾ ਮਾਤਰਾ ਵਿੱਚ ਅਸੀਂ ਗੁਰੂ ਸੰਦੇਸ਼ ਨੂੰ ਲੋਕਾਂ ਤੱਕ ਲੈ ਕੇ ਜਾਣ ਦੇ ਸਮਰੱਥ ਹੋ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਥੈਂਕ ਯੂ ਵੈਰੀ ਮਚ, ਤੁਸੀਂ ਬੜੇ ਅੱਛੇ ਔਰ ਸਪਸ਼ਟ। ਠੀਕ ਹੈ ਠੀਕ ਹੈ, ਬਿਲਕੁਲ ਆਪਣੇ ਮੈਂ ਕਿਹਾ ਬਹੁਤ ਅੱਛੇ ਜਿਹੜੇ ਬੜੇ ਸਪਸ਼ਟ ਜਿਹੜੇ ਸ਼ਬਦ ਹੈ ਨਾ ਉਹਨਾਂ ਦੇ ਨਾਲ ਆਪਣੇ ਹਸਤਾਕਸ਼ਰ ਜਿਹੜੇ ਕੀਤੇ ਹੈ ਔਰ ਇੱਕ ਸੰਦੇਸ਼ ਜੋ ਅਸੀਂ ਸਮਝਦੇ ਹਾਂ ਕਿ ਅੱਜ ਤੁਸੀਂ ਇਸ ਪਲੇਟਫਾਰਮ ਤੋਂ ਸਿਰਫ ਜਿਹੜੇ ਸਾਡੇ ਸਰੋਤਾ ਉਹਨਾਂ ਤੱਕ ਨਹੀਂ, ਪੂਰੇ ਵਰਲਡ 'ਚ ਇਹ ਮੈਸੇਜ ਜ਼ਰੂਰ ਅੱਜ ਪਹੁੰਚੇਗਾ ਕਿ ਹਰ ਵਿਅਕਤੀ ਨੂੰ ਜਿਹੜੇ ਲੈਵਲ 'ਤੇ ਉਹ ਹੈ ਉਹ ਗੁਰੂ ਦਾ ਜੋ ਸੰਦੇਸ਼ ਹੈ ਉਸਨੂੰ ਅਪਣਾ ਕੇ ਇੱਕ ਤਰ੍ਹਾਂ ਦੀ ਜਿਹੜੀ ਐਗਜੀਕਿਊਸ਼ਨ ਹੈ ਉਹ ਆਪਣੇ ਆਪ ਕਰਕੇ ਦਿਖਾਵੇ ਤੇ ਤਾਂ ਹੀ ਸਿੱਖਿਜ਼ਮ ਦੀ ਗੱਲ ਕੀਤੀ ਜਾ ਸਕਦੀ ਹੈ, ਤਾਂ ਹੀ ਜਿਹੜਾ ਸਿੱਖਿਜ਼ਮ ਜੋ ਹੋਲੈਸਟਿਕ ਇੱਕ ਜੋ ਵਿਜ਼ਨ ਹੈ ਔਰ ਜੋ ਕਿ ਇੱਕ ਬਹੁਤ ਅੱਛਾ ਵੱਡਾ ਇੱਕ ਰੋਲ ਜੋ ਹੈ ਉਹ ਦੇ ਸਕਦਾ ਜਾਂ ਉਹ ਇਵੋਲਵ ਕਰ ਸਕਦਾ ਆਪਣੀ ਇੱਕ ਆਈਡੀਓਲੋਜੀ ਦੇ ਵਿੱਚ, ਜਿਹੜੀਆਂ ਕਿ ਅੱਜ ਸਾਨੂੰ ਲੱਗਦਾ ਕਿ ਬੜੀਆਂ ਇਮਰਜਿੰਗ ਜੋ ਗਲੋਬਲ ਸਿਵਿਲਾਈਜੇਸ਼ਨ ਹੈ ਤੇ ਉਹਨੂੰ ਇੱਕ ਅੱਛੀ ਇੰਸਟੀਟਿਊਸ਼ਨਲ ਇੱਕ ਵਧੀਆ ਸ਼ੇਪ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਤੁਸੀਂ ਬਹੁਤ ਅੱਛੇ ਢੰਗ ਦੇ ਨਾਲ ਸਾਡੇ ਨਾਲ ਆਪਣਾ ਇੱਕ ਵਿਜ਼ਨ ਡਾਕੂਮੈਂਟ ਜਿਹਨੂੰ ਅਸੀਂ ਕਹਿ ਸਕਦੇ ਹਾਂ ਤੁਸੀਂ ਸ਼ੇਅਰ ਕੀਤਾ ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਟਾਈਮ ਕੱਢਿਆ ਔਰ ਸਾਨੂੰ ਸਾਰਿਆਂ ਨੂੰ ਇਸ ਤਰੀਕੇ ਨਾਲ ਨਵਾਜਿਆ ਹੈ। ਤੇ ਹੁਣ ਮੈਂ ਲਾਸਟ ਵਿੱਚ ਜਿੰਨੇ ਵੀ ਸਾਰੇ ਸਾਡੇ ਸਰੋਤਾ ਵਾ, ਜਿੰਨੇ ਵੀ ਸਾਡੇ ਫੈਕਲਟੀ ਮੈਂਬਰਸ ਹੈ ਔਰ ਸਪੈਸ਼ਲੀ ਜਿਹੜੇ ਸਾਡੇ ਰਿਸੋਰਸ ਪਰਸਨ ਹੈ, ਮੈਂ ਜਗਤ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਵੱਲੋਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਸੁਖਾਵੇਂ ਇਸ ਇਨਵਾਇਰਮੈਂਟ ਦੇ ਵਿੱਚ ਡਾਕਟਰ ਅਸ਼ਵਨੀ ਭੱਲਾ ਤੋਂ ਲੈ ਕੇ ਔਰ ਪ੍ਰੋਫੈਸਰ ਸਰਵਜਿੰਦਰ ਸਿੰਘ ਹੁਣਾਂ ਨੇ ਔਰ ਉਸ ਤੋਂ ਉਪਰੰਤ ਡਾਕਟਰ ਅਮਰਜੀਤ ਸਿੰਘ ਗਰੇਵਾਲ ਨੇ ਔਰ ਫਿਰ ਬਾਅਦ ਵਿੱਚ ਸਾਡੇ ਮੁੱਖ ਮਹਿਮਾਨ ਡਾਕਟਰ ਬਲਕਾਰ ਸਿੰਘ ਜੀ ਨੇ ਜਿਸ ਗੱਲ ਦੇ ਉੱਪਰ ਇੱਕ ਇਹ ਕਹਿ ਸਕਦੇ ਹਾਂ ਕਿ ਇੱਕ ਮੈਸੇਜ ਦਿੱਤਾ ਪੂਰੇ ਸਮਾਜ ਨੂੰ, ਪੂਰੀ ਸੁਸਾਇਟੀ ਨੂੰ ਕਿ ਸਾਨੂੰ ਉਸ ਤਰੀਕੇ ਦੇ ਨਾਲ
चलन की लोड़ है जिन्हें एक वधिया समाज की संरचना जिहड़ी है वह की जा सके। तो मैं उम्मीद करदा कि असी सारे जो तुसी अज कहा वा उन्हों अपने जीवन च जरूर अपनाउण की कोशिश करांगे। तो मैं पंजाब स्टेट ओपन यूनिवर्सिटी वालों ताडा सारयां दा ही अपने दिलों हर एक व्यक्ति वालों वीसी साहब वालों सारयां दा धन्नवाद करदा। और विशेष करके मैं अपने ऑनरेबल वाइस चांसलर प्रोफेसर करमजीत सिंह वालों भी सारयां दा धन्नवाद करदा। और मैं अपनी फैकल्टी वालों और अपने वालों भी वीसी साहब का धन्नवाद करदा कि सानू सारयां ने सारयां नू उन्हां ने एक मौका दिता तुहानू सारयां दे नाल मिलण दा। ते इसलिए और दूसरा मैं यह भी उम्मीद करदा कि जदों भी अगे कदी मौका आएगा तो तुसीं जरूर सानू टाइम दोगे ताकि असी अच्छा कोई काम जिहड़ा वा वधिया उह कर सकीए। एक बार फिर तो ताडे सारयां दा बहुत बहुत धन्नवाद। डॉक्टर अश्विनी हाँ जी हाँ जी शुड आई क्लोज द मीटिंग डीसी साहब ने अपना पूछ लेने जी मतलब कुछ हाँ जी वाइस चांसलर साहब तुहाडा बहुत बहुत शुक्रिया तुसी सानू मौका दिता इस प्लेटफॉर्म दे उत्ते काम करन दा अगे भी सानू दिंदे रहोगे ते तुहाडे आखरी शब्दां नाल असी समाप्ति करांगे।